शेर पंजाब 600 AM ते निग्गा हार्दिक स्वागत है। मैं तुहाडा मेजबान हरजीत सिंह गिल। हरजीत सिंह गिल शो लैके तुहाडी सेवा दे विच हाजिर हैं। 30 नवंबर का दिन है, वरा 2020 का सोमवार है। एक बार फिर निग्गा हार्दिक स्वागत है। अज दे इस शो दे विच पहले हिस्से दे विच गलबात होएगी दिल्ली तो नवकिरण सिंह पत्ती देश पंजाब दे चरोखे चो गलबात करनगे कि की हो रहा है संघर्ष का। अज हुणे ही 2 मिनट पहला गलबात हुई सी। गुरु पातशाह का गुरपुरब बहुत उत्साह दे नाल मनाया जा रहा है। बॉडर ते टिकरी बॉडर ते सारे दीवे जगाए हुए ने, ट्रैक्टर ते ट्रालियां ते आले दुआले। ठीक है, नानकशाही कैलेंडर ते इह दिनां दी आस विच गलबात चलदी है, पर कोई गल नहीं। जिवें भी दिन तां हर रोज़ गुरु पातशाह दा, हर रोज़ उहनां नूं याद करना हुंदा है। कौम यह भी मुश्किल कदे नबेड़ लेगी, पहला हुण जिहड़े वड्डे काम ने उह हत्थ च आपां नूं रखणे पैणे ने। उहनां नाल गलबात होएगी। सतानक कुछ खबरां, एक गल तुहाडे नाल कुछ समां मैं करनी चाहुंदा पहले हिस्से दे विच वी कि असीं इत्थों की कर सकदे हां, की करना चाहीदा, किस तरह कोई मदद मायक सहायता उत्थों जिहड़ी उत्थे दी करनी चाहीदी है। जिवें पिछले दिनी मानसा दे नेड़े दे इक किसान जिहड़े गुरु दे वज़ीर वी ने वह शहीद होए ने, उस परिवार को, एक जख्मी होया PGI उस परिवार को, जां फिर कल केस कड़े कोई पैंदे आ ते उहनां दी जरूरत लई की कीता जावे, किस तरह कोई ऑर्गेनाइजेशन सैट किया जाए, पैसा धेला कुछ इकट्ठा किया जाए इत्थों, तो की किया जाए। इस ते गलबात होएगी आखिरी घंटे दे विच। गुरु नानक पातशाह का संदेश ते अज दीआं चुनौतियां, इस ते कुछ गलबात होएगी। 604-204-0600 604-204-0600। अज गलबात करांगे गुरु नानक दे सिख ते गुरु गोबिंद सिंह साहब दे सिख, ये गल्लां कित्थों आईयां, इहदे कारण की ने, यह निसलपणा जिहड़ा है उहदे पिछे वड्डा कारण है। एक गलबात करांगे अज वणखंडा ने टैंकियां, अज वणखंडा ने टैंकियां, कुल धरत नूं चढ़िया चा, अज मेघ धूसरे छट गए ते छत्र गया निंबला, अज सुत्ती मिट्टी जाग पई ते जाग पए दरिया, अज रक्कड़ां दी कोई हिक ते गया महक दा अखर वाह, अज सबो चश्मे बौलियां सब झरने रहे मस्ता, गए परबत गिरियां चोटियां ते हो गिठ गिठ होर उतां, अज बण विच हिरनी सू पई ते लिशकण लग पै घा, अज निखर आउणा खितियां ते चढ़ना चंद नवा, अज अड्डियां नचण लगियां ते नैण गए सुलफा, अज जटां जटूरे बोदड़े गए बिन तेलों थिंदिया, अज पवनी खुरियां मिश्रियां ते मिठत वधदी जा, अज रोइयां होके बौरियां लिया चोग सरायरा पा, अज धुप्पां ध्यान धरेंदियां पड़ वर्तमान गुटका, अज मौसम ने मिजराबड़े लै उंगलां दे विच पा, अज पौण श्रीं दी डालीए रही फलियां फलियां नूं छणका, पै अड्डियां चुक चुक वेख दे अज किकरां ते फरमा, कहिंदे वाट लमेरी मारदा इक साधू लंघ रिहा, जिहदे मणियां मथड़े सामणे गए सूरज भी कचिया, जिहदी पाणी बण गए आरसी की आरसियां दी था, जो ब्रह्म जनेऊ पहनदा सूत्र नूं दूर भगा, जो लल्ली उमरे चलिया पांधे नूं पड़ने पा, जो अथरा ही अलवेलड़ा जिहदे सीस पचंगी छां, वो बेदड़ियां दा छोकरा जो डाढा बेपरवाह, जो चुगदा रब कियां रोड़ियां जिहदा नानक नाम पिया, अज तुरिया सिदकी जोगड़ा चानण दा दीप जगा, उहदे उड़ने पैर छवीलड़े ते पिंजणियां नूं चा, कि आखां उहदे बाब तां मेरा तन जावे कंडिया, ते मन दी डूंगी धरत ते इक मोर जिहा नचदा, अज परम दलारी नानकी खुद मोढा थापड़िया, अज रब्बी साज रवाबड़ी चों शब्दां लैणे सा, हुण सब तरेड़ां लिपके सब टिब्बे देने वाह, अज भरे पंजाब दी वलगणों जो उठिया आप खुदा, मैं तेरे पैरी नानका कुल जीवन रख लिया, ते तेरे पैरों उड्डियां धूड़ां नूं चख लिया,
मैनू चौहों कूटी ही जापदा बस तेरा अक्स जिया एक रीज करे दिल नितरी ते लैंदा एक सुपना जिथे यशव मलेंदे सुचड़े ते कुरम बगे दरिया तेरी बुकल दे विच पातशाह मेरे निकल जावन सा मेरे तन दा चोला उड़ के जद रल जाए विच हवा ते हवा च उठे ते हवा च उठे गूंज वे नानक वाह नानक वाह नानक वाह नानक वाह। सारयां दा फिर एक बार धन्नवाद गुरु पातशाह जी दे आगमन पुरब दियां फिर सब नूं वधाईयां। जिवें मैं पहलां दस्सिया सी कि चलो ये हले कौम दे विच है कि 15-13 अप्रैल नूं गुरु पातशाह जी दा प्रकाश पुरब मनाया जांदा है नानकशाही कैलेंडर के मुताबिक, पर अज भी जिहड़े मना रहे ने कोई फर्क नहीं, साहिब दा हर रोज़ दा एक दिन है। ये चीज़ां बाद दियां भी आपां कर सकते हैं। नवकिन सिंह पत्ती दिल्ली दी सरहद ते बैठे है ते शुक्रवार तो बाद 2 दिनां बाद अज गलबात होएगी। 2 दिनां च की होया, जिंदगी किवें आ, किवें बाबे जिहड़े ने बैठे ने, कोई प्रशादे पका रहा, कोई गंढे वढ़ी जांदा, कमर गरेवाल मूनकाले गलजारी कबड्डी वाले प्लेयर नाल बैठा गंढे वढ़ी जांदा सी। सो यह गलबात होएगी, रूपमान करनगे नवकिन सिंह पत्ती। फिर कोशिश करांगे सुरजीत सिंह फूल उहनां दे नाल भी, क्रांतिकारी यूनियन दे जिहड़े प्रधान ने उहनां नाल भी गलबात करन दी कोशिश करांगे। उहनां दी खड़क क्यों रही है अगराहां दे नाल ते दीप सिद्धू दे नाल ते नाल लखे सधाणे नाल, इह गलबात करांगे। नवकिन सिंह पत्ती जी स्वागत, बहुत बहुत सति श्री अकाल। ਸ਼ੁਕਰੀਆ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸ਼ੇਰੇ ਪੰਜਾਬ ਰੇਡੀਓ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ ਸਤਿ ਸ੍ਰੀ ਅਕਾਲ। ਦੇਸ਼ ਪੰਜਾਬ ਦੇ ਚਰੋਖੇ ਚੋਂ ਸੈਗਮੈਂਟ ਇਨਵੈਸਟਾ ਪ੍ਰਾਈਮ ਰਿਐਲਟੀ ਦੇ ਸਰਦਾਰ ਸਿੰਦਰਪਾਲ ਸਿੰਘ ਬਰਾੜ ਤੁਹਾਡੇ ਤੱਕ ਪਹੁੰਚਦੀ ਕਰਦੇ ਨੇ। ਨਵਕਿਨ ਸਿੰਘ ਪੱਤੀ ਹੋਰਾਂ ਨੂੰ ਲੋਅਰ ਮੇਨਲੈਂਡ ਦੇ ਵਿੱਚ ਫਰੇਜ਼ਰ ਵੈਲੀ ਦੇ ਵਿੱਚ ਕਿਤੇ ਵੀ ਜਾਇਦਾਦ ਖਰੀਦਣੀ ਆ, ਵੇਚਣੀ ਆ, ਕੋਈ ਜਾਇਦਾਦ ਇਕੱਠੀ ਕਰਨੀ ਆ, ਡਿਵੈਲਪਮੈਂਟ ਦੀ ਕੋਈ ਸਾਈਟ, ਕੌਂਡੋਮੀਨੀਅਮਸ ਜਾਂ ਟਾਊਨ ਹਾਊਸ ਬਣਾਉਣੇ ਨੇ, ਲੋਟਾਂ ਲੈਣੀਆਂ ਨੇ, ਘਰ ਕੋਈ ਨਵਾਂ ਪੁਰਾਣਾ ਲੈਣਾ, ਤਾਂ 604-906-7413 ਸਰਦਾਰ ਸਤਿੰਦਰਪਾਲ ਸਿੰਘ ਬਰਾੜ ਇਨਵੈਸਟਾ ਪ੍ਰਾਈਮ ਰਿਐਲਟੀ 'ਤੇ 6049067413। 48 ਘੰਟਿਆਂ ਨੂੰ ਸਰਦਾਰ ਪੱਤੀ ਜੀ ਸੁਣਨ ਵਾਲਿਆਂ ਨੂੰ ਰੂਪਮਾਨ ਕਰਿਓ ਕਿ ਤੁਸੀਂ ਸ਼ੁੱਕਰਵਾਰ ਦੇ ਇਸ ਸਮੇਂ ਤੋਂ ਬਾਅਦ ਹੁਣ ਤੱਕ ਕੀ ਵੇਖਿਆ, ਕੀ ਬਦਲਾਅ, ਗੱਲ ਕਿੱਧਰ ਨੂੰ ਜਾ ਰਹੀ ਹੈ, ਹਾਸ਼ੀਏ ਤੇ ਗੱਲ ਖੜੀ ਹੈ, ਲਾਈਨਾਂ ਦੇ ਵਿੱਚ ਲਿਖਿਆ ਤੁਸੀਂ ਪੜ੍ਹਨ ਦੇ ਕਾਬਲ ਹੋ, ਕੀ ਰਿਹਾ ਹੁਣ? ਨਵਕਿਰਨ ਤੁਹਾਡੀ ਆਵਾਜ਼ ਨਹੀਂ ਜੀ ਆ ਰਹੀ, ਹਲੇ ਵੀ ਨਹੀਂ ਆ ਰਹੀ ਜੀ। ਗੱਲ ਹਾਂਜੀ, ਹੁਣ ਠੀਕ ਹੈ ਨਵਕਿਰਨ? ਇੱਕ ਵਾਰ ਫਿਰ ਕੋਸ਼ਿਸ਼ ਕਰਦੇ ਹਾਂ ਜੀ ਕੱਟ ਕੇ, ਕਿਉਂਕਿ ਉੱਥੇ ਮੁਸ਼ਕਲਾਂ ਨੇ, ਬਹੁਤ ਇਕੱਠੇ ਲੋਕ ਨੇ, ਕੋਈ ਸਿਸਟਮ ਦੇ ਵਿੱਚ ਗੜਬੜ ਹੋ ਜਾਂਦੀ ਹੈ। ਫਿਰ ਕੋਸ਼ਿਸ਼ ਕਰਦਾ ਇੱਕ ਵਾਰ ਕੱਟ ਕੇ ਦੁਬਾਰਾ ਨਵਕਿਰਨ ਉਹਨਾਂ ਨੂੰ ਆਵਾਜ਼ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਨਵਕਿਰਨ ਸਿੰਘ ਪੱਤੀ ਹੋਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਨਵਕਿਰਨ ਆਵਾਜ਼ ਕਲੀਅਰ ਆ ਹੁਣ ਜੀ? ਧੰਨਵਾਦ ਬਹੁਤ ਬਹੁਤ। ਮੈਂ ਗੱਲ ਕਰ ਰਿਹਾ ਸੀ ਵੀ ਪਿਛਲੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੀ ਗੱਲ ਕਰਦੇ ਹਾਂ, ਪਹਿਲਾਂ 48 ਘੰਟਿਆਂ ਦਾ ਸਫ਼ਰ ਦੱਸੋ ਸ਼ੁੱਕਰਵਾਰ ਤੋਂ ਬਾਅਦ ਆਪਾਂ ਹੁਣ ਗੱਲ ਕਰ ਰਹੇ ਹਾਂ ਵੀ ਕੀ ਹੋਇਆ, ਕੀ ਕੀਤਾ, ਸਵਾਰ ਕੇ ਦੱਸੋ ਸੁਣਨ ਵਾਲਿਆਂ ਨੂੰ, ਜਿਨ੍ਹਾਂ ਨੂੰ ਇਹ ਮਹਿਸੂਸ ਹੋ ਜਾਵੇ ਵੀ ਅਸੀਂ ਵੀ ਉੱਥੇ ਬੈਠੇ ਹਾਂ ਜੀ। ਗੱਲ ਸਾਹਿਬ ਦੇਖੋ, ਜਿਹੜਾ ਦਿੱਲੀ ਪੂਰੀ ਤਰ੍ਹਾਂ ਦੇ ਨਾਲ ਘੇਰੀ ਹੋਈ ਹੈ ਕਿਸਾਨਾਂ ਨੇ, ਨੱਕ 'ਚ ਦਮ ਕੀਤਾ ਹੋਇਆ ਨਰਿੰਦਰ ਮੋਦੀ ਦੀ ਸਰਕਾਰ ਦੇ, ਜਿਹੜੇ ਕਹਿੰਦੇ ਸੀ ਅਸੀਂ ਹਰਿਆਣੇ 'ਚ ਨਹੀਂ ਬਣ ਦਿੰਦੇ, ਅੱਜ ਉਹ ਦਿੱਲੀ 'ਚ ਤਰੀਆਂ ਵਿਛਾਉਣ ਨੂੰ ਤੁਰੇ ਫਿਰਦੇ ਨੇ। ਔਰ ਮੈਂ ਨੇੜਿਓਂ ਇਸ ਸੰਘਰਸ਼ ਨੂੰ ਦੇਖਿਆ ਕਿ ਇਹ ਸੰਘਰਸ਼ ਪੰਜਾਬ ਦੀ ਇੱਕ ਨਵੀਂ ਇਤਿਹਾਸਕ ਤਵਾਰੀਖ ਲਿਖ ਰਿਹਾ ਹੈ। ਇਹ ਸੰਘਰਸ਼ ਨੇ ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਬੋਲਬਾਲਾ ਬੰਦ ਕੀਤਾ, ਭਾਜਪਾ ਵਾਲਿਆਂ ਦਾ ਬਣਨਾ ਹੀ ਬੰਦ ਹੋ ਗਿਆ ਪਿੰਡ 'ਚ, ਜੇ ਭਾਜਪਾ ਜਨਤਾ ਪਾਰਟੀ ਦਾ ਕੋਈ ਆਗੂ ਗੱਡੀ 'ਤੇ ਲੰਘ ਜਾਂਦਾ ਹੈ, ਪਿੰਡਾਂ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਉਹ ਲੰਘ ਗਿਆ, ਉਹ ਮਗਰ ਪੈ ਜਾਂਦੇ ਨੇ, ਹੋ ਗਿਆ। ਤਾਂ ਇਹ ਹਾਲਤ ਭਾਰਤੀ ਜਨਤਾ ਪਾਰਟੀ ਦੀ ਬਣੀ ਹੋਈ, ਅਕਾਲੀ ਦਲ ਦੀ ਹਾਲਤ ਮਾੜੀ ਹੈ। ਗਿੱਲ ਸਾਹਿਬ, ਮੈਂ ਇਸ ਸੰਘਰਸ਼ ਦੇ ਵਿੱਚ ਦੇਖੋ
ਨੇੜਿਓਂ ਦੇਖ ਰਿਹਾ ਹੈਗਾ। ਔਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਵੀ ਦਿੱਲੀ ਪਹਿਲਾਂ ਤਾਂ ਉਹ ਕਰੋਨਾ ਕਰੋਨਾ ਕਰਨ ਲੱਗ ਕੇ ਜਦੋਂ ਉਹਨਾਂ ਨੂੰ ਕਿਹਾ ਕਿ ਭਾਜਪਾ ਦੀ ਬੀ ਟੀਮ ਦੇ ਤੌਰ ਤੇ ਬਿਹੇਵ ਕਰ ਰਹੇ ਨੇ, ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਿਹਾ ਮੈਂ ਜੀ ਆਇਆ ਕਹੂੰ ਪ੍ਰਬੰਧ ਕਰਾਂਗੇ। ਪਰ ਮੈਂ ਇੱਥੇ ਦੇਖ ਰਿਹਾ ਗਿਲ ਸਾਹਿਬ 48 ਘੰਟਿਆਂ ਦੇ ਵਿੱਚ ਕੋਈ ਟਾਇਲਟ ਦਾ ਪ੍ਰਬੰਧ ਨਹੀਂ ਹੋਇਆ, ਪੀਣ ਵਾਲੇ ਸਾਫ ਪਾਣੀ ਦਾ ਕੋਈ ਪ੍ਰਬੰਧ ਦਿੱਲੀ ਸਰਕਾਰ ਨੇ ਨਹੀਂ ਕੀਤਾ। ਹਰਿਆਣੇ ਦੇ ਆਮ ਲੋਕਾਂ ਨੇ ਬਹੁਤ ਪ੍ਰਬੰਧ ਕੀਤੇ ਨੇ, ਜਿੰਨਾ ਉਹ ਕਰ ਸਕਦੇ ਨੇ ਕੀਤੇ ਨੇ। ਟਾਇਲਟ ਲਈ ਜਿਹੜੇ ਪੈਟਰੋਲ ਪੰਪ ਖੋਲਤੇ, ਦੁਕਾਨਾਂ ਖੋਲਤੀਆਂ, ਉਹ ਕਹਿੰਦੇ ਸਾਡੇ ਘਰ ਵਰਤੋ, ਨੋ ਪ੍ਰੋਬਲਮ। ਪਰ ਸਰਕਾਰ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਦਿੱਲੀ ਦੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਥੋੜਾ ਜਿਹਾ ਉਹ ਲੰਗਰ ਲਿਆਉਂਦੇ ਨੇ, ਇੱਕ ਥਾਂ ਲਾਉਂਦੇ ਨੇ, ਔਰ ਨਾਲ ਦੀ ਨਾਲ ਮਨਜਿੰਦਰ ਸਿਰਸੇ ਵਰਗਾ ਉਹਨਾਂ ਦਾ ਆਗੂ ਆਉਂਦਾ ਔਰ ਨਾਲ ਦੀ ਨਾਲ ਮੀਡੀਆ ਚੈਨਲ ਆਉਂਦੇ ਨੇ, ਉਹਨੂੰ ਕਵਰ ਕਰਦੇ ਨੇ। ਪਰ 48 ਘੰਟਿਆਂ ਦੌਰਾਨ ਗਿਲ ਸਾਹਿਬ ਮੈਂ ਦੇਖ ਰਿਹਾ ਕਿ ਗੋਦੀ ਮੀਡੀਆ ਜਿਹੜਾ ਨਰਿੰਦਰ ਮੋਦੀ ਦਾ ਨੈਸ਼ਨਲ ਮੀਡੀਆ, ਉਹਦਾ ਜਿਉਣਾ ਦੁੱਬਰ ਕੀਤਾ ਹੋਇਆ। ਇੱਕ ਕੁੜੀ ਆਉਂਦੀ ਆ ਔਰ ਉਹ ਆ ਕੇ ਕਵਰ ਕਰਨ ਲੱਗਦੀ ਆ ਸਟੋਰੀ, ਤਾਂ ਨਾਲ ਦੀ ਨਾਲ ਮੁੰਡੇ ਆਉਂਦੇ ਨੇ ਆ ਕੇ ਨਾਰੇ ਮਾਰਨੇ ਸ਼ੁਰੂ ਕਰਦੇ ਨੇ। ਉਹ ਕਹਿੰਦੇ ਕੱਲ ਤੁਸੀਂ ਕਹਿੰਦੇ ਸੀ ਵੀ ਖਾਲਿਸਤਾਨੀ ਨੇ ਔਰ ਤੁਸੀਂ ਸਾਡੇ ਸੰਘਰਸ਼ ਨੂੰ ਜਿਹੜਾ ਉਹ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਨੂੰ ਇੱਥੇ ਨਹੀਂ ਬੋਲਣ ਦੇਵਾਂਗੇ। ਉਦੋਂ ਬਾਅਦ ਸਲੋਗਨ ਲੈ ਕੇ ਨਾਰਾ ਲਿਖਿਆ ਹੋਇਆ, ਕੁਛ ਨਹੀਂ ਬੋਲਦੇ ਮੁੰਡੇ ਕੁੜੀਆਂ ਆਉਂਦੇ ਨੇ, ਉਹ ਆ ਕੇ ਉਹਨਾਂ ਨੂੰ ਦਿਖਾਉਂਦੇ ਨੇ ਜਿਹਦੇ ਉੱਤੇ ਲਿਖਿਆ ਹੋਇਆ ਕਿ ਮੀਡੀਆ ਪਲੀਜ਼ ਸੱਚ ਬੋਲੋ, ਗੋਦੀ ਮੀਡੀਆ ਇੱਥੋਂ ਜਾਓ। ਇੱਕ ਤਾਂ ਟਰੈਕਟਰ ਤੇ ਲਿਖਾ ਲਿਆ ਗਿੱਲ ਸਾਹਿਬ, ਉਹ ਲਿਖਾ ਲਿਆ ਕਿਸਾਨ ਆਗੂ ਕਿ ਗੋਦੀ ਮੀਡੀਆ ਵਾਲੇ, ਝੂਠ ਬੋਲਣ ਵਾਲੇ ਮੀਡੀਆ ਵਾਲੇ ਮੇਰੇ ਟਰੈਕਟਰ ਕੋਲ ਦੀ ਨਾ ਲੰਘੋ। ਤਾਂ ਇਹ ਕਿਸਾਨਾਂ ਦੀ ਜਿਹੜੀ ਬੜੀ ਵਧੀਆ ਇੱਥੇ ਰੌਣਕ ਲੱਗੀ ਹੋਈ ਹੈ, ਕਿਸੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਪਕੌੜੇ ਕੱਟੇ ਨੇ, ਕਿਸੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉੱਤੇ ਜਲੇਬੀਆਂ ਕੱਟੀਆਂ ਨੇ, ਪਿੰਡਾਂ ਦੇ ਪਿੰਡ ਇਕੱਠੇ ਹੋ ਰਹੇ ਨੇ, ਰਿਸ਼ਤੇਦਾਰੀਆਂ ਕੱਢੀਆਂ ਜਾ ਰਹੀਆਂ ਇੱਕ ਦੂਜੇ ਦੇ ਨਾਲ, ਬੜਾ ਭਾਈਚਾਰਕ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ ਗਾ। ਔਰ ਮੁਸਲਮਾਨ ਭਾਈਚਾਰਾ ਫਰੂਟ ਬਣ ਰਿਹਾ ਗਿਲ ਸਾਹਿਬ, ਹਰ ਰੋਜ਼ ਗੱਡੀਆਂ ਦੀਆਂ ਗੱਡੀਆਂ ਭਰ ਕੇ ਮੁਸਲਿਮ ਭਾਈਚਾਰੇ ਦੀਆਂ ਜਿਹੜੀਆਂ ਉਹ ਆ ਰਹੀਆਂ ਨੇ। ਔਰ ਇਹ ਸੰਘਰਸ਼ ਦੇ ਦੌਰਾਨ ਇਹਨਾਂ ਨੇ ਜਿੱਥੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂ ਇੱਥੇ ਪਹੁੰਚ ਰਹੇ ਨੇ, ਆ ਕੇ ਵਿੱਚ ਚੱਕ ਬਹਿ ਜਾਂਦੇ ਨੇ ਔਰ ਵਿੱਚੋਂ ਤੁਰੇ ਜਾਂਦੇ ਨੇ। ਕੱਲ ਕਾਂਗਰਸ ਪਾਰਟੀ ਦਾ ਆਗੂ ਆਇਆ ਸੀਗਾ, ਜਿਹੜਾ ਮੈਂਬਰ ਪਾਰਲੀਮੈਂਟ ਹੈ ਅੰਮ੍ਰਿਤਸਰ ਸਾਹਿਬ ਤੋਂ ਔਜਲਾ, ਉਹਨੂੰ ਭਜਾਇਆ ਲੋਕਾਂ ਨੇ। ਰਵਨੀਤ ਪਿੱਟੂ ਆਵੜਿਆ, ਉਹਨੂੰ ਆਇਆ ਸੀ ਮੈਂ ਸਿਆਸੀ ਰੋਟੀਆਂ ਸੇਕਾਂ, ਭਜਾ ਤਾ ਕਿਸਾਨਾਂ ਨੇ, ਕਹਿੰਦੇ ਨਿਕਲ ਜਾ ਇੱਥੋਂ। ਔਰ ਬਹੁਤ ਸਾਰੇ ਆਗੂ ਅਕਾਲੀ ਦਲ ਦੇ ਵੀ ਔਰ ਕਾਂਗਰਸ ਦੇ ਵੀ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵੀ ਕਿਸਾਨਾਂ ਨੇ ਹੱਕੇ ਬੱਕੇ ਕਰਕੇ ਮੋੜੇ ਨੇ। ਇਹ ਇਸ ਕਿਸਾਨ ਐਜੂਟੇਸ਼ਨ ਦੀ ਜਿੱਤ ਹੈ ਔਰ ਜਿੱਤ ਦਰਜ ਕਰਦੀ ਹੋਈ ਇਹ ਕਿਸਾਨ ਐਜੂਟੇਸ਼ਨ ਆ ਜਿਹੜੀ ਵੱਧ ਰਹੀ ਹੈ ਕਿ ਸਿਰਫ ਕਿਸਾਨਾਂ ਦਾ ਸੰਘਰਸ਼ ਹੈ, ਇੱਥੇ ਸਿਆਸੀ ਰੋਟੀਆਂ ਨਾ ਦਿੱਤੀਆਂ ਜਾਣ। ਲੇਕਿਨ ਗਿੱਲ ਸਾਹਿਬ ਅੱਡਾਂ 'ਚ ਪਾਣੀ ਪਾ ਕੇ ਔਰ ਬਹੁਤ ਸਾਰੇ ਗਾਇਕ ਨੇ ਜਿਹੜੇ ਉਹ ਕਿਸਾਨਾਂ ਨੇ ਕੱਢ ਲਏ, ਉਹ ਆ ਕੇ ਬੋਲਣ ਲੱਗ ਗਏ। ਜਿਹੜੇ 15-15, 20-20 ਲੱਖ ਤੋਂ ਘੱਟ ਗੱਲਾਂ ਨਹੀਂ ਸੀ ਕਰਦੇ, ਉਹਨਾਂ ਨੂੰ ਆ ਕੇ ਦਿੱਲੀ ਦੇ ਵਿੱਚ ਬੋਲਣਾ ਪੈ ਰਿਹਾ। 11 ਕਿਲੋਮੀਟਰ ਲੰਬਾ ਕਾਫਲਾ ਜਿਹੜਾ ਉਹ ਹਰ ਬਾਰਡਰ ਦੇ ਉੱਤੇ ਲਗਭਗ ਬਣਿਆ ਹੋਇਆ, ਕਿਸੇ 'ਤੇ ਅੱਖ ਹੈ, ਕਿਸੇ 'ਤੇ ਦਾਸ ਹੈ, ਦੁਕਾਨ ਕਿਸੇ 'ਤੇ ਨਹੀਂ ਹੈ। ਤੁਰ ਕੇ ਆਉਣਾ ਪੈਂਦਾ ਜਾਂ ਮੋਟਰਸਾਈਕਲ 'ਤੇ ਆਉਣਾ ਪੈਂਦਾ, ਕਾਰਾਂ ਵੀ ਨਹੀਂ ਲੰਘਦੀਆਂ ਉੱਥੋਂ ਦੀ। ਕੱਲ੍ਹ ਮੈਂ ਦੇਖ ਰਿਹਾ ਸੀ ਗੱਲ ਸਾਹਿਬ, ਬੱਬੂ ਮਾਨ ਆਇਆ, ਪਹਿਲਾਂ ਤੁਹਾਡੇ ਕੈਨੇਡਾ ਬੈਠਾ ਸੀ, ਉਹ ਆਇਆ ਮੋਟਰਸਾਈਕਲ 'ਤੇ ਬਹਾ ਕੇ ਲਿਆਇਆ ਮੁੰਡੇ ਉਹਨੂੰ, 11 ਕਿਲੋਮੀਟਰ ਸ਼ਾਇਦ ਹੀ ਕਿਤੇ ਬੈਠਾ ਹੋਵੇ ਪਿਛਲੇ ਸਮੇਂ ਦੇ ਵਿੱਚ, ਔਰ ਉਹਨੂੰ ਆ ਕੇ ਬੋਲਣਾ ਪਿਆ। ਸਿੱਧੂ ਮੂਸੇਵਾਲਾ ਅੱਜ ਇੱਕ ਥਾਂ ਦੇ ਉੱਤੇ, ਕਿਉਂਕਿ ਇੱਕ ਬਾਰਡਰ ਦੇ ਉੱਤੇ ਉਹਨੂੰ ਬੋਲਣੇ ਪਹਿਲਾਂ ਹੀ ਮਨਾ ਕਰਤਾ ਔਰ ਦੂਸਰੇ ਬਾਰਡਰ ਦੇ ਉੱਤੇ ਜਾ ਕੇ ਉਹ ਬੋਲਿਆ ਆ। ਉਹ ਇਸ ਤੋਂ ਇਲਾਵਾ ਹੋਰ ਬੜੇ ਗਾਇਕ ਗਿੱਲ ਸਾਹਿਬ ਆ ਰਹੇ ਨੇ, ਕੁਛ ਗਾਇਕ ਤਾਂ ਪਹਿਲਾਂ ਹੀ ਚੰਗੀ ਗਾਇਕੀ ਕਰ ਰਹੇ ਨੇ, ਮੈਨੂੰ ਇੱਥੇ ਬਹੁਤ ਚੰਗੀ ਗਾਇਕੀ ਲੱਗ ਰਹੀ ਹੈ। ਸਟੂਡੈਂਟ ਫਾਰ ਸੋਸਾਇਟੀ ਚੰਡੀਗੜ੍ਹ ਦੀ ਪ੍ਰਧਾਨ ਜਿਹੜੀ ਸਾਬਕਾ ਰਹੀ ਹੈ ਕਨੂਪ੍ਰਿਆ, ਉਹ ਬੋਲ ਰਹੀ ਆ। ਹੋਰ ਬੜੇ ਉਹ ਡਫਲੀ ਦੇ ਉੱਤੇ ਗੀਤ ਵਜਾਉਂਦੇ ਨੇ, ਸੰਤਰਾ ਉਦਾਸ ਜੀ ਦੇ, ਜੈਮਲ ਪਟੇਲ, ਹੋਰ ਬੜੇ ਚੰਗੇ ਚੰਗੇ ਗੀਤ ਨੇ ਜਿਹੜੇ ਉਹ ਗਾਉਂਦੇ ਨੇ। 12 ਗਾਈਆਂ ਜਾ ਰਹੀਆਂ ਨੇ ਸਾਡੇ ਗੁਰੂਆਂ ਦੀਆਂ, ਸਾਡਾ ਇਤਿਹਾਸ ਦੱਸਿਆ ਜਾ ਰਿਹਾ। ਔਰ ਦੂਜੇ ਬੰਨੇ ਗਿੱਲ ਸਾਹਿਬ, ਉਹ ਗਾਇਕ ਜਿਹਨਾਂ ਨੇ ਜੱਟਾਂ ਨੂੰ ਮੈਂ ਕਹੂੰ ਬਦਨਾਮ ਕੀਤਾ, ਫੋਕਰ ਪੰਥੀ ਦੇ ਉੱਤੇ ਸਾਡੀ ਜਵਾਨੀ ਲਾਈ, ਅੱਜ ਉਹ ਫਿਰ ਇਹਨਾਂ ਕਿਸਾਨ ਸੰਘਰਸ਼ਾਂ ਦੇ ਵਿੱਚ ਆਉਣ ਲੱਗ ਗਏ, ਕਿਉਂਕਿ ਉਹਨਾਂ ਨੂੰ ਲੱਗਣ ਲੱਗ ਗਿਆ ਵੀ ਜੇ ਅਸੀਂ ਇੱਥੇ ਨਾ ਗਏ ਸਾਨੂੰ ਸੁਣਨਾ ਬੰਦ ਕਰ ਦੇਣਗੇ। ਮੈਂ ਕੱਲ ਰਿਕਾਰਡ ਵੀ ਕੀਤਾ, 2-3 ਨੌਜਵਾਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਕੀ ਸੁਣਦੇ ਸੀ? ਕਹਿੰਦੇ ਹੁਣ ਤੱਕ ਤਾਂ ਅਸੀਂ ਜੀ ਮੂਸੇ ਵਾਲਾ ਵੀ ਸੁਣਦੇ ਸੀ, ਅਸੀਂ ਤਾਂ ਐਵੇਂ ਟੋਚਨ ਪਾਉਂਦੇ ਰਹੇ, ਉਹ ਨਾਟਕਿਆਂ ਲੈ ਕੇ ਤਾਂ ਇੱਥੇ ਆਇਆ ਨੀ। ਕਹਿੰਦੇ ਉਹ ਜਦੋਂ ਅਸੀਂ ਪੱਥਰ ਚੱਕਣੇ ਸੀ ਉਦੋਂ ਤਾਂ ਉਹਦਾ ਨਾਟਕਿਆਂ ਦਿਸਿਆ ਨੀ, ਉਦੋਂ ਤਾਂ ਪੰਜਾਬ ਦੇ ਕਿਸਾਨਾਂ ਦਾ ਕਿਸੇ ਦਾ 35 ਗ੍ਰਾਂ, ਕਿਸੇ ਦਾ 25 ਗ੍ਰਾਂ, ਕਿਸੇ ਦਾ ਚਿੱਟਾ ਸਕੋਟ ਦਿਸਿਆ। ਔਰ ਇਹ ਜਿਹੜੀਆਂ ਉਹ, ਮੈਂ ਕਿਹਾ ਹੁਣ ਕੀ ਸੁਣੋਗੇ? ਕਹਿੰਦੇ ਅਸੀਂ ਹੁਣ ਸੁਣਾਂਗੇ ਸਾਫ਼ ਸੁਥਰੀ ਗਾਇਕੀ ਜਿਹੜੀ ਕਿਸਾਨੀ ਦੀ ਗੱਲ ਕਰੇ, ਮਜ਼ਦੂਰਾਂ ਦੀ ਗੱਲ ਕਰੇ, ਕਿਰਤ ਦੀ ਗੱਲ ਕਰੇ, ਲੁੱਟੀ ਜਾ ਰਹੀ ਜਮਾਤ ਦੀ ਗੱਲ ਕਰੇ, ਅਸੀਂ ਹੁਣ ਉਹ ਗਾਇਕੀ ਆ ਜਿਹੜੀ ਉਹ ਸੁਣਾਂਗੇ। ਸੋ ਇਹ ਇਸ ਕਿਸਾਨ ਸੰਘਰਸ਼ ਦੀ ਜਿਹੜੀ ਉਹ ਜਿੱਤ ਹੈ ਕਿ ਇਹ ਕਿਸਾਨ ਸੰਘਰਸ਼ ਜਿਹੜਾ ਲਗਾਤਾਰ ਜਿੱਤ ਵੱਲ ਵੱਧ ਰਿਹਾ, ਹੌਸਲੇ ਬੁਲੰਦ ਨੇ। ਮੀਡੀਆ ਨੈਸ਼ਨਲ ਕਵਰ ਨਹੀਂ ਕਰ ਰਿਹਾ, ਨਾ ਕਰੇ, ਸੋਸ਼ਲ ਮੀਡੀਆ ਕਵਰ ਕਰ ਰਿਹਾ। ਤੁਹਾਡਾ ਜਿਹੜਾ ਕੈਨੇਡਾ ਦਾ, ਅਮਰੀਕਾ ਦਾ, ਇੰਗਲੈਂਡ ਦਾ ਪ੍ਰਵਾਸੀ ਭਾਰਤੀ ਹੈ ਜਿਹੜੇ, ਉਹ ਯੋਗਦਾਨ ਪਾ ਰਹੇ ਨੇ। ਉਹ ਪ੍ਰਵਾਸੀ ਭਾਰਤੀ ਮੀਡੀਆ ਜਿਹੜਾ ਲਗਾਤਾਰ ਇਸ ਕਿਸਾਨ ਮੂਵਮੈਂਟ ਨੂੰ ਕਵਰ ਕਰ ਰਿਹਾ। ਇਹੀ ਇਸ ਕਿਸਾਨ ਮੂਵਮੈਂਟ ਦੀ ਜਿੱਤ ਹੈਗੀ ਕਿ ਨੈਸ਼ਨਲ ਮੀਡੀਆ ਕਵਰ ਕਰੇ ਨਾ ਕਰੇ, ਪਰ ਨਰਿੰਦਰ ਮੋਦੀ ਦੀ ਹਿੱਕ ਦੇ ਉੱਤੇ ਜਿਹੜਾ ਇਹ ਕਿਸਾਨ ਐਜੂਕੇਸ਼ਨ ਜਾ
ਜਿਹੜਾ ਕਹਿੰਦਾ ਹਰਿਆਣੇ ਚ ਨੀ ਬਣ ਦਿੰਦਾ। ਅੱਜ ਜੋ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸੋ ਕਾਲਡ ਐਕਟਰ ਜਿਹੜੀ ਉਹ ਐਂਟਰਟੇਨਮੈਂਟ ਦੇ ਵਿੱਚ ਰੁੱਝਿਆ ਹੋਇਆ, ਉਦੋਂ ਕੈਪਟਨ ਅਮਰਿੰਦਰ ਸਿੰਘ ਐਂਟਰਟੇਨਮੈਂਟ ਕਰ ਰਿਹਾ ਇੱਕ ਦੂਜੇ ਦੇ ਖਿਲਾਫ ਬਿਆਨ ਦੇ ਦੇ, ਪਰ ਕਿਸਾਨ ਐਜੂਕੇਸ਼ਨ ਹੈ ਜਿਹੜੀ ਉਹ ਇੱਕ ਨਵਾਂ ਇਤਿਹਾਸ ਇੱਕ ਨਵੀਂ ਤਵਾਰੀਖ ਲਿਖਦੀ ਹੋਈ ਅੱਗੇ ਵੱਧ ਰਹੀ ਹੈ। ਠੀਕ ਹੈ ਸਾਹਿਬ, ਪਤੀ ਸਾਹਿਬ ਇਹ ਦੱਸੋ ਕਿ ਹੁਣ ਜਿਹੜਾ ਰੇੜਕਾ ਸਰਜੀਤ ਸਿੰਘ ਫੂਲ ਦਾ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਆਪਾਂ ਲੈਣ ਦੀ, ਉਹ ਕਿਉਂ ਹੁਣ ਉਗਰਾਹਾਂ ਦੇ ਨਾਲ ਅਤੇ ਦੀਪ ਸਿੱਧੂ ਦੇ ਨਾਲ ਅਤੇ ਨਾਲ ਆਪਣੇ ਲੱਖੇ ਨਾਲ, ਇਹ ਰੌਲਾ ਕੀ ਹੈ ਉਹਨਾਂ ਦਾ? ਹੁਣ ਜੇ ਇਸ ਤਰ੍ਹਾਂ ਕਰਨ ਲੱਗ ਗਏ ਆਪਸ ਵਿੱਚ ਇੱਕ ਦੂਜੇ 'ਤੇ ਕਿੜਾਂ ਕੱਢਣ ਲੱਗ ਗਏ, ਫਿਰ ਇਹ ਸੰਘਰਸ਼ ਆਪਣਾ ਖਰਾਬ ਨਾ ਹੋ ਜਾਵੇ, ਇਹ ਕੀ ਗੱਲ ਹੈ? ਅਤੇ ਕੁਝ ਸਿਆਣੇ ਦਾਨਿਸ਼ਮੰਦ ਨੇ, ਸਰਾ ਬਲਵੀਰ ਸਿੰਘ ਰਾਜੇਵਾਲ ਨੇ ਉੱਥੇ, ਉਹਨਾਂ ਨੇ ਗੱਲਬਾਤ ਕਰਕੇ ਇਹਨੂੰ ਟਿਕਾਉਣ ਦਾ ਯਤਨ ਨਹੀਂ ਕੀਤਾ। ਸੁਰਜੀਤ ਸਿੰਘ ਫੂਲ ਕਿਉਂ ਨਾਬਰ ਹੋਇਆ ਬੈਠਾ? ਜੀ ਗੱਲ ਸਾਹਿਬ, ਕੋਸ਼ਿਸ਼ ਕਰਾਂਗੇ ਆਪਾਂ ਕਿ ਸੁਰਜੀਤ ਸਿੰਘ ਫੂਲ ਨਾਲ ਜੁੜਨ। ਉਂਝ ਸੁਰਜੀਤ ਸਿੰਘ ਫੂਲ ਆ ਜਿਹੜਾ ਉਹ ਇੱਕੋ ਇੱਕ ਕਿਸਾਨ ਆਗੂ, ਦੇਖੋ 31 ਕਿਸਾਨ ਜਥੇਬੰਦੀਆਂ ਨੇ, ਪਰ 31 ਚੋਂ ਪੰਜਾਬ ਦਾ ਇੱਕੋ ਕਿਸਾਨ ਆਗੂ ਹੈ ਜਿਹਦੇ ਤੇ UAPA ਲੱਗਿਆ। ਸਭ ਤੋਂ ਖਤਰਨਾਕ ਕਾਲਾ ਕਾਨੂੰਨ ਹੈ ਅਨਲਾਫੁਲ ਐਕਟੀਵਿਟੀ ਪ੍ਰਵੈਂਸ਼ਨਲ ਐਕਟ, ਔਰ ਜਿਹੜਾ ਬਹੁਤ ਘੱਟ ਲੋਕਾਂ ਦੇ ਉੱਤੇ ਪੰਜਾਬ ਦੇ ਵਿੱਚ ਲੱਗਿਆ, ਬੜਾ ਬਦਨਾਮ ਕਾਨੂੰਨ ਹੈ, ਉਹ ਸੁਰਜੀਤ ਸਿੰਘ ਫੂਲ ਦੇ ਉੱਤੇ ਲੱਗਿਆ। ਉਹਨੂੰ ਬੜਾ ਟੋਰਚਰ ਕੀਤਾ ਗਿਆ ਪਿਛਲੇ ਸਮੇਂ ਦੇ ਵਿੱਚ, 10 ਸਾਲ ਪਹਿਲਾਂ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ, ਬੜਾ ਟੋਰਚਰ ਕੀਤਾ, ਮਾਓਵਾਦੀ ਹੋਣ ਦੇ ਦੋਸ਼ਾਂ ਦੇ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਗਿਆ। ਔਰ ਲੱਖਾਂ ਸਧਾਣਾ ਦੇ ਨਾਲ ਪਿਛਲੇ ਸਮੇਂ ਤੋਂ ਇਹਨਾਂ ਦੀ ਕਾਫੀ ਨੇੜ, ਨਾਲ ਨਾਲ ਪਿੰਡ ਨੇ, ਲੱਖਾਂ ਸਧਾਣਾ ਦੇ ਆਮ ਤੌਰ ਦੇ ਉੱਤੇ ਧਰਨਿਆਂ ਦੇ ਵਿੱਚ ਬੋਲਣ ਜਾਂਦਾ ਹੈ, ਔਰ ਫੂਲ ਪਿੰਡ ਤੇ ਸਧਾਣਾ ਪਿੰਡ ਗਿੱਲ ਸਾਹਿਬ ਜਿਵੇਂ ਜੂਹਾਂ ਰਲਦੀਆਂ ਹੁੰਦੀਆਂ ਨੇ, ਨਾਲ ਨਾਲ ਰਲਦੇ ਨੇ। ਸੁਰਜੀਤ ਸਿੰਘ ਫੂਲ ਨੇ ਆਪਾਂ ਅੱਗੇ ਚੱਲ ਕੇ ਗੱਲਬਾਤ ਵੀ ਕਰਾਂਗੇ, ਮੈਨੂੰ ਲੱਗਦਾ ਉਹਨਾਂ ਦਾ ਉਹਨਾਂ ਨਾਲ ਲੱਗੇ ਨਾਲ ਕੋਈ ਵਿਵਾਦ ਹੈ ਜਿਹੜਾ ਉਹ ਸ਼ਾਇਦ ਨਹੀਂ ਹੋਣਾ, ਪਰ ਸੁਰਜੀਤ ਸਿੰਘ ਫੂਲ ਨੂੰ ਕੁਛ ਚੀਜ਼ਾਂ ਨੇ ਜਿਹੜੀਆਂ ਉਹ ਸ਼ੁਰੂ ਦੇ ਤੌਰ ਦੇ ਉੱਤੇ ਇੱਕ ਗਰਮ ਆਗੂ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ, ਔਰ ਜਿਹੜਾ ਅਗਰਾਹਾਂ ਗਰੁੱਪ ਹੈ ਇਹਦੇ ਉੱਤੇ ਇਹ ਸਵਾਲ ਖੜੇ ਹੋਏ ਸੀਗੇ ਖਨੌਰੀ ਤੋਂ, ਜਦੋਂ ਕਿਸਾਨ ਮੂਵਮੈਂਟ ਤੁਰੀ ਇਹਨਾਂ ਨੇ ਖਨੌਰੀ ਮੋਰਚਾ ਕੱਢ ਲਿਆ, 7 ਦਿਨ ਇੱਥੇ ਬੈਠਾਂਗੇ। ਜਦੋਂ ਨੌਜਵਾਨ ਅੱਗੇ ਚਲੇ ਗਏ ਤਾਂ ਜੋਗਿੰਦਰ ਸਿੰਘ ਰਾਹਾਂ ਨੇ ਉੱਥੋਂ ਕੁਛ ਬਿਆਨ ਦਿੱਤੇ, ਜਿਹੜੇ ਬਿਆਨ ਉਸ ਵਕਤ ਜਿਹੜੇ ਇਸ ਰੂਪ ਦੇ ਵਿੱਚ ਸੀਗੇ ਕਿ ਨੌਜਵਾਨਾਂ ਨੂੰ ਉਹ ਚੰਗੇ ਨੀ ਲੱਗੇ, ਔਰ ਕੁਛ ਨੌਜਵਾਨ ਉੱਥੋਂ ਬਗਾਵਤ ਵੀ ਕਰਕੇ, ਲੇਕਿਨ ਫਿਰ ਵੀ ਚੰਗੀ ਗੱਲ ਇਹ ਹੋਈ ਗੱਲ ਸਾਹਿਬ ਕਿ ਜੋਗਿੰਦਰ ਸਿੰਘ ਰਾਹਾਂ ਨੇ ਕਿਹਾ ਕਿ ਕੱਲ੍ਹ ਨੂੰ ਆਪਾਂ 11 ਵਜੇ ਜਿਹੜਾ ਇੱਥੋਂ ਉਹ ਦਿੱਲੀ ਨੂੰ ਕੂਚ ਕਰਾਂਗੇ। ਉਹ ਦਿੱਲੀ ਦੇ ਵਿੱਚ ਆਏ ਨੇ, 5 ਥਾਂ ਤੋਂ ਦਿੱਲੀ ਘੇਰੀ ਹੋਈ ਆ, ਦਿੱਲੀ ਤੇ ਹਿੱਕ ਤੇ ਆ ਜਿਹੜੇ ਪੰਜਾਬੀ ਕਿਸਾਨ, ਔਰ 5 ਥਾਵਾਂ ਤੋਂ 1 ਥਾਂ ਜਿਹੜੀ ਬਹਾਦਰਗੜ੍ਹ ਹੈ ਉੱਥੇ ਜੋਗਿੰਦਰ ਸਿੰਘ ਅਗਰਾਹਾਂ ਹੋਰਾਂ ਦੀ ਭਾਰਤੀ ਕਿਸਾਨ ਅਗਰਾਹਾਂ ਦੇ ਵੱਲੋਂ ਲਗਭਗ 1 ਲੱਖ ਦਾ ਕੱਟ ਮੈਨੂੰ ਲੱਗਦਾ ਵੱਧ ਵੀ ਹੋ ਸਕਦਾ, ਔਰ ਉਸ ਰੂਪ ਦੇ ਵਿੱਚ ਉਹ ਕਿਰਕਰਾਓ ਕੀਤਾ ਪਿਆ ਬਹਾਦਰਗੜ੍ਹ ਦੇ ਵਿੱਚ, ਔਰ 4 ਥਾਵਾਂ ਦੇ ਉੱਤੇ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਇੱਕ ਗਾਜ਼ੀਆਬਾਦ ਦੇ ਵਿੱਚ ਉੱਤਰ ਪ੍ਰਦੇਸ਼ ਦੇ ਕਿਸਾਨ ਆ ਚੜੇ, ਔਰ ਹੁਣ ਕਿਉਂ ਕਿਉਂ ਪਤਾ ਲੱਗਦਾ ਜਿਵੇਂ ਜਾਗ ਲੱਗਦਾ ਨਾ ਦੁੱਧ ਨੂੰ, ਹੁਣ ਅੱਜ ਹਿਮਾਚਲ ਪ੍ਰਦੇਸ਼ ਦੇ ਕਿਸਾਨਾਂ ਦਾ ਆ ਗਿਆ ਗਾ ਕਿ ਅਸੀਂ ਵੀ ਬਹੁਤ ਜਲਦ ਆ ਰਹੇ ਹਾਂ, ਇੱਕ ਕਹਿੰਦੇ ਮੋਰਚਾ ਅਸੀਂ ਵੀ ਸਾਂਭਾਂਗੇ। ਉਹ ਐਜੂਟੇਸ਼ਨ ਆ ਜਿਹੜੀ ਲਗਾਤਾਰ ਅੱਗੇ ਵੱਧ ਰਹੀ ਹੈ, ਪਰ ਕੁਛ ਜਿਹੜੇ ਕਨਫਲਿਕਟ ਨੇ ਉਹ ਹੁੰਦੇ ਨੇ, ਉਹਨਾਂ ਨੂੰ ਹੱਲ ਕਰਕੇ ਅੱਗੇ ਵਧਣਾ ਹੀ ਲੀਡਰਸ਼ਿਪ ਦੀ ਜਿਹੜੀ ਕੁਆਲਿਟੀ ਹੈ ਉਹ ਹੁੰਦੀ ਹੈ। ਆਸ ਵੀ ਦੇਖੀ ਹੈ ਕਿ ਜਿਹੜੀ ਲੀਡਰਸ਼ਿਪ ਪਾਰਟੀ ਕਿਸਾਨ ਜਥੇਬੰਦੀਆਂ ਦੀ ਉਹ ਲੀਡਰਸ਼ਿਪ ਦੇ ਵਿੱਚ ਕੁਆਲਿਟੀ ਹੈ ਕਿ ਉਹ ਇਹਨੂੰ ਫੋਲੋ ਕਰਕੇ ਅੱਗੇ ਵਧੇ। ਅੱਛਾ, ਤੇ ਅੱਜ ਦਾ ਜਿਹੜਾ ਵੱਡਾ ਦਿਨ, ਹੁਣੇ ਮੈਨੂੰ ਕਿਸੇ ਕੋਈ ਫੋਟੋ ਭੇਜੀ ਹੈ ਮਿੱਤਰਾਂ ਨੇ, ਇੱਕ ਗੋਭੀ ਦਾ ਵੱਡਾ ਇੱਕ ਟਰੱਕ ਲਾਹੀ ਤੁਰੇ ਜਾਂਦੇ ਹੈ, ਅਤੇ ਅੱਜ ਜਿਹੜਾ ਇਹ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਉਹ ਮਨਾਇਆ ਜਾ ਰਿਹਾ, ਇਹ ਕਿਸ ਤਰ੍ਹਾਂ ਹੁਣ ਮਨਾਇਆ ਜਾ ਰਿਹਾ? ਜੀ ਗੱਲ ਸਾਹਿਬ, ਦੇਖੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਜਿਹੜਾ 551ਵਾਂ, ਬੜੇ ਹੀ ਸ਼ਾਨਦਾਰ ਢੰਗ ਦੇ ਨਾਲ, ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਪੂਰੇ ਦੁਨੀਆਂ ਦੇ ਵਿੱਚ ਮੈਂ ਕਹੂੰਗਾ ਮਨਾਇਆ ਜਾ ਰਿਹਾ, ਪਾਕਿਸਤਾਨ ਦੇ ਵਿੱਚ ਵੀ ਮਨਾਇਆ ਜਾ ਰਿਹਾ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਖਰੀ ਸਮੇਂ ਖੇਤੀ ਕੀਤੀ। ਇਹ ਤਾਂ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਭਾਰਤ ਦੇ ਪਾਕਿਸਤਾਨ ਦੀਆਂ, ਉਹਨਾਂ ਦੇ ਆਪਸੀ ਕੜੱਪਣਾ ਜਾਂ ਵੈਰ ਵਿਰੋਧ ਨੇ ਜਿਹਦੇ ਕਰਕੇ ਲਾਂਘਾ ਨਹੀਂ ਖੁੱਲ ਸਕਿਆ। ਉਹ ਬੜੀ ਅਫਸੋਸ ਦੀ ਗੱਲ ਹੈ ਕਿ ਅੱਜ ਤੋਂ 1 ਸਾਲ ਪਹਿਲਾਂ ਜਿਸ ਲਾਂਘੇ ਦੀ ਨੀਂਹ ਰੱਖੀ ਗਈ ਸੀ, ਜਿਹੜਾ ਲਾਂਘਾ ਆ ਉਹ ਲੱਗਦਾ ਸੀ ਕਿ ਬਾਬੇ ਨਾਨਕ ਦੀ ਰੂਹ ਉੱਥੋਂ ਦੀ ਲੰਘਦੀ ਆ, ਔਰ ਉਹ ਲਾਂਘਾ ਜਿਹੜਾ ਉਹ ਅਫਗਾਨਿਸਤਾਨ ਤੱਕ ਜਾਊ। ਉਹ ਸਿਰਫ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ 550 ਸਾਲ ਆ ਉਹਨੂੰ ਸਮਰਪਿਤ ਇੱਕ ਲਾਂਘਾ ਨਾ ਰਹਿ ਕੇ ਪੰਜਾਬ ਦੀ ਆਰਥਿਕ ਤਬਦੀਲੀ ਦਾ, ਸਾਡੇ ਵਪਾਰ ਦਾ ਇੱਕ ਸਾਧਨ ਬਣੂਗਾ। ਪਰ ਅਫਸੋਸ ਹੈ ਗਿੱਲ ਸਾਹਿਬ ਕਿ 551ਵੇਂ ਪ੍ਰਕਾਸ਼ ਪੁਰਬ ਦੇ ਉੱਤੇ 1 ਸਾਲ ਬਾਅਦ ਹੀ ਉਹ ਲਾਂਘਾ ਅੱਜ ਨਹੀਂ ਖੁੱਲ ਸਕਿਆ, ਤੇ ਬਾਕੀ ਧਾਰਮਿਕ ਸਥਾਨ ਖੁੱਲੇ ਨੇ ਤਾਂ ਕੋਰੋਨਾ ਵਾਇਰਸ ਦਾ ਹੋਊਗਾ ਖੜਾ ਕਰਕੇ, ਜਿਹੜਾ ਕੇਜਰੀਵਾਲ ਵੀ ਖੜਾ ਕਰਦਾ ਸੀ ਜਿਹਨੂੰ ਕਿਸਾਨਾਂ ਨੇ ਤੋੜਿਆ, ਜਿਹੜਾ ਨਰਿੰਦਰ ਮੋਦੀ ਵੀ ਖੜਾ ਕਰਦਾ ਸੀ ਜਿਹਨੂੰ ਤੋੜਿਆ, ਉਹ ਹੋਊਗਾ ਖੜਾ ਕਰਕੇ ਸਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਨਹੀਂ ਜਾਣ ਦਿੱਤਾ। ਸਿਰਫ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਸ਼ਰਧਾਲੂ ਨੇ ਉਹ ਪਾਕਿਸਤਾਨ ਗਏ ਨੇ,
ਉੱਥੇ ਵੀ ਮਨਾਇਆ ਗਿਆ, ਭਾਰਤ ਦੇ ਵਿੱਚ ਵੀ ਮਨਾਇਆ ਗਿਆ, ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਜਿਹੜਾ ਉਹ ਮਨਾਇਆ ਗਿਆ। ਐਤਕੀ ਦਿੱਲੀ ਦਾ ਜਿਹੜਾ ਇਹ ਵੱਖ ਵੱਖ ਬਾਰਡਰ ਨੇ, ਦਿੱਲੀ ਜਿਸ ਚਾਰਾਂ ਪਾਸਿਆਂ ਤੋਂ ਘੇਰੀ ਹੋਈ ਆ, ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਕਿਸਾਨ ਐਜੂਕੇਸ਼ਨ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ। ਚਾਹੇ ਉਹ ਟਿੱਕਰੀ ਬਾਰਡਰ ਹੋਵੇ, ਚਾਹੇ ਉਹ ਕੁੰਡਲੀ ਬਾਰਡਰ ਹੋਵੇ, ਚਾਹੇ ਉਹ ਗਿੱਲ ਸਾਹਿਬ ਬਹਾਦਰਗੜ੍ਹ ਵਾਲਾ ਬਾਰਡਰ ਹੋਵੇ, ਹਰ ਥਾਂ ਦੇ ਉੱਤੇ ਕਿਸਾਨਾਂ ਨੇ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਲੰਗਰ ਲਾਏ ਨੇ, ਪਕੌੜਿਆਂ ਦੇ, ਜਲੇਬੀਆਂ ਦੇ, ਇਸ ਤੋਂ ਇਲਾਵਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸੰਗਤ ਤੇ ਪੰਗਤ ਦਾ ਜਿਹੜਾ ਲੰਗਰ ਉਹ ਹਰ ਥਾਂ ਦੇ ਉੱਤੇ ਚੱਲਿਆ ਗਾ। ਦੀਵੇ ਵਾਲੇ ਗਏ ਨੇ, ਮੋਮਬੱਤੀਆਂ ਲਾਈਆਂ, ਟਰੈਕਟਰਾਂ ਦੇ ਉੱਤੇ ਦੀਪਮਾਲਾ ਕੀਤੀ ਗਈ ਹੈ, ਕਿਉਂ ਪੂਰਾ ਸਜਿਆ ਗਾ ਜਿਹੜਾ ਇਹ ਮੈਦਾਨ ਆ ਜਿਹੜਾ ਚਾਰੇ ਪਾਸੇ ਚਾਰੇ ਬਾਰਡਰਾਂ ਦੇ ਉੱਤੇ, ਜਿਵੇਂ ਗਿੱਲ ਸਾਹਿਬ ਆਪਣੇ ਪੰਜਾਬ ਦੇ ਵਿੱਚ ਵੀ ਉਵੇਂ ਘਰ ਨਹੀਂ ਸਾਜਦੇ ਜਿਵੇਂ ਇਹ ਬਾਰਡਰ ਸਜੇ ਹੋਏ ਨੇ। ਔਰ ਇੱਥੋਂ ਹੂਕ ਸਿੱਧੀ ਜਾਂਦੀ ਹੈ ਕਿ ਬਾਬੇ ਨਾਨਕ ਦੇ ਵਾਰਸ ਨੇ, ਜਿਹਨੇ ਅੱਜ ਤੋਂ 500 ਸਾਲ ਪਹਿਲਾਂ ਕਿਹਾ ਸੀ, 550 ਸਾਲ ਪਹਿਲਾਂ, ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਏ ਨਾ ਬੈਠੇ ਸੁੱਤੇ, ਤੇ ਉਸੇ ਬਾਬੇ ਨਾਨਕ ਦੀ ਰੂਹ ਲੈ ਕੇ ਆਏ ਨੇ, ਜਿਹਨੇ ਇੱਥੀ ਮਾਰ ਪਈ ਕੁਰਲਾਏ ਤੈਂਕੀ ਦਰਦ ਨਾ ਆਇਆ ਕਿਹਾ ਸੀ। ਔਰ ਜਿਹੜਾ ਔਰਤਾਂ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਨੇ, ਬਾਬੇ ਨਾਨਕ ਨੇ ਉਦੋਂ ਕਿਹਾ ਸੀ ਕਿ ਸੋ ਕਿਉਂ ਮੰਦਾ ਆਖੇ ਜਿੱਤ ਜੰਮੇ ਰਾਜਾਨ। ਔਰ ਇਹ ਜਿਹੜਾ ਸੰਕਲਪ ਹੈ ਬਾਬੇ ਨਾਨਕ ਦਾ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਰੂਪ, ਉਦੋਂ ਬਾਅਦ ਭਗਤ ਸਿੰਘ, ਕਰਤਾਰ ਸਰਾਭਾ, ਊਧਮ ਸਿੰਘ ਦੇ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਔਰ ਜਿਹੜਾ ਸੰਕਲਪ ਇੱਕ ਜਿਹੜਾ ਜਾਵਰ ਦੇ ਖਿਲਾਫ ਲੜਨ ਦਾ, ਜਾਵਰ ਨੂੰ ਬਾਬਰ ਕਹਿਣ ਦਾ ਸੰਕਲਪ, ਉਹਨੂੰ ਲੈ ਕੇ ਕਿਸਾਨ ਚੱਲ ਰਹੇ ਨੇ। ਮੈਨੂੰ ਤਾਂ ਲੱਗਦਾ ਕਿ ਸਾਰੇ ਕਿਸਾਨ ਬਾਬੇ ਨਾਨਕ ਦੇ ਵਾਰਸ ਨੇ, ਔਰ ਤਾਂ ਹੀ 551 ਸਾਲ ਇਹ ਸੰਘਰਸ਼ਾਂ ਦੇ ਮੈਦਾਨ 'ਚ ਉਹਨਾਂ ਨੂੰ ਹੋਰ ਜੋਸ਼ ਖਰੋਸ਼ ਆ ਜਿਹੜਾ ਉਹ ਬਖਸ਼ੂਗਾ ਜੀ। ਅੱਛਾ, ਜਿਹੜੀਆਂ ਹੋਰ ਸਿੱਖ ਜਥੇਬੰਦੀਆਂ ਨੇ, ਚਿੱਟੇ ਪੈਰਾਂ ਤੋਂ ਲੈ ਕੇ ਸਿਰ ਤੱਕ ਚਿੱਟੇ ਚਿੱਟੇ ਹੀ ਜਰਾਬਾਂ, ਗੱਲਾਂ ਬਾਤਾਂ, ਇੱਕ ਬੈਠਾ ਤੜਕੇ ਲਾਈ ਜਾਂਦਾ ਡੇਰੇ 'ਚ, ਅਤੇ ਹੋਰ ਜਿਹੜੇ ਨਿਹੰਗ ਸਿੰਘ ਨੇ, ਸਿੱਖ ਜਥੇਬੰਦੀਆਂ ਜਿੰਨੀਆਂ ਨੇ ਬਹੁਤ ਨੇ, ਠਾਠਾਂ ਵਾਲੇ ਨੇ, ਡੇਰਿਆਂ ਵਾਲੇ ਨੇ, ਜੇ ਤੁਸੀਂ ਸੰਗਤ 'ਚ ਵੇਖਦੇ ਹੋ, ਕਿਉਂਕਿ ਹੁਣ ਉਹਨਾਂ ਨੂੰ ਆਪਾਂ ਮਾਰਜਨ ਨਹੀਂ ਰੱਖ ਸਕਦੇ ਵੀ ਜੀ ਮਾਲਵਾ ਵੱਧਦਾ, ਦੁਆਬਾ ਵੱਧਦਾ ਹੈ, ਅਤੇ ਜਿਹੜਾ ਮਾਝਾ ਵੱਧਦਾ ਹੈ। ਜ਼ਿਆਦਾਤਰ ਜਦ ਬੋਲੀ ਸੁਣਦੇ ਹਾਂ, ਸੰਗਰੂਰ ਬਰਨਾਲੇ ਦੀ ਬਹੁਤ ਜ਼ਿਆਦਾ ਬੋਲੀ ਸੁਣੀ ਦੀ ਹੈ, ਉਹ ਚਲੋ ਜਿਹੜੇ ਕੋਈ ਗੱਲ ਕਰਨ ਲੱਗਦੇ ਨੇ ਉਹ, ਇਹ ਸਾਰਾ ਪੰਜਾਬ ਬੈਠਾ। ਸਿੱਖ ਜਥੇਬੰਦੀਆਂ ਜਿਹੜੀਆਂ ਉਹ ਕਿੰਨੀਆਂ ਕਾਈਆਂ, ਅਤੇ ਜੇ ਉਹਨਾਂ ਦਾ ਪਤਾ ਲੱਗਦਾ, ਅਤੇ ਨੰਬਰ 2, ਬੈਠ ਗਏ ਆ ਗਏ, 4 ਦਿਨ ਹੋ ਗਏ, ਹੁਣ ਆਪਾਂ ਬੈਠਣ ਤਾਂ ਉੱਥੇ ਆਏ ਹਾਂ, ਸੰਘਰਸ਼ 'ਚ ਆਏ ਹਾਂ, ਇਹ ਹੁਣ ਸੰਘਰਸ਼ ਦਾ ਤੁਸੀਂ ਕੀ ਵੇਖਦੇ ਹੋ ਕਿ ਗੱਲ ਤੁਰੂ, 3 ਤਰੀਕ ਨੂੰ ਤੁਰੂ, ਕੀ ਤੁਰੂ, ਕਿੰਨੇ ਕੁ ਦਿਨ ਲੱਗਣਗੇ, ਇਹ ਦੋਨੇ ਗੱਲਾਂ ਦੱਸੋ ਜੀ। ਗੱਲ ਸਾਹਿਬ ਦੇਖੋ, ਇੱਕ ਤਾਂ ਜਿਹੜਾ ਸਿੱਖ ਜਥੇਬੰਦੀਆਂ ਵਾਲਾ, ਕੁਛ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹ ਐਜੂਕੇਸ਼ਨ ਦੇ ਨਾਲ ਨਾਲ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਸਿਮਰਨ ਸਿੰਘ ਮਾਨ ਹੋਰਾਂ ਦੀ ਪਾਰਟੀ ਹੈ, ਪਹਿਲੇ ਦਿਨ ਤੋਂ ਉਹ ਇਸ ਕਿਸਾਨ ਐਜੂਕੇਸ਼ਨ 'ਚ ਕੁੱਦੀ ਹੋਈ ਹੈ। ਦਲ ਖਾਲਸਾ ਹੈ, ਉਹ ਪਹਿਲੇ ਦਿਨ 'ਚ ਇਸ ਕਿਸਾਨ ਐਜੂਕੇਸ਼ਨ 'ਚ ਕੁੱਦੇ ਹੋਏ ਨੇ। ਔਰ ਜਿਸ ਦਿਨ 26 ਨਵੰਬਰ ਨੂੰ ਪੰਜਾਬ 'ਚੋਂ ਕਾਫਲੇ ਤੁਰੇ ਸੀ, ਉਹ ਨਾਲ ਤੁਰੇ ਨੇ। ਦਲ ਖਾਲਸਾ ਨੇ ਕਿਹਾ ਅਸੀਂ ਨਾਲ ਜਾਵਾਂਗੇ। ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ, ਜਿਹੜੀਆਂ ਸਿੱਖ ਪਾਰਟੀਆਂ ਨੇ, ਜਿਹੜੀਆਂ ਸਿੱਖ ਸੰਘਰਸ਼ ਕਰ ਰਹੀਆਂ ਨੇ, ਉਹ ਐਜੂਕੇਸ਼ਨ ਦੇ ਨਾਲ ਨੇ, ਉਹ ਅੱਗੇ ਨਹੀਂ ਆ ਰਹੀਆਂ, ਪਰ ਮੈਂ ਦੇਖ ਰਿਹਾ ਕਿ ਉਹ ਕਿਸਾਨ ਸੰਘਰਸ਼ ਦੇ ਵਿੱਚ ਬੈਠੀਆਂ ਨੇ। ਅਜਮੇਰ ਸਿੰਘ ਹੋਰਾਂ ਨੂੰ ਵੀ ਮੈਂ ਦੇਖਿਆ ਇਸ ਐਜੂਕੇਸ਼ਨ ਦੇ ਵਿੱਚ, ਹੋਰ ਬਹੁਤ ਸਾਰੇ ਆਗੂ ਨੇ ਜਿਹਨਾਂ ਨੂੰ ਮੈਂ ਇਸ ਐਜੂਕੇਸ਼ਨ ਦੇ ਵਿੱਚ ਦੇਖ ਰਿਹਾ। ਪਰ ਕੁਛ ਲੋਕ ਇਸ ਐਜੂਕੇਸ਼ਨ ਦੇ ਵਿੱਚੋਂ ਗੈਰ ਹਾਜ਼ਰ ਨੇ। ਇੱਕ ਤਾਂ ਜਿਹਨੂੰ ਗੁਰੂ ਦੀਆਂ ਲਾੜੀਆਂ ਫੌਜਾਂ ਕਿਹਾ ਜਾਂਦਾ, ਨਿਹੰਗ ਸਿੰਘ, ਜਿਹਨਾਂ ਦੇ ਉੱਤੇ ਬੜਾ ਮਾਣ ਪੰਜਾਬੀਆਂ ਨੂੰ ਸੀ, ਉਹ ਇਸ ਐਜੂਕੇਸ਼ਨ ਦੇ ਵਿੱਚ ਕਿਤੇ ਦਿਖਾਈ ਨਹੀਂ ਦਿੰਦੇ। ਉਹ ਅੱਜ ਲੱਗਦਾ ਗਿੱਲ ਸਾਹਿਬ ਕਿ ਜਿਹੜਾ ਸੰਘਰਸ਼ਾਂ ਦਾ ਪਿੜ ਹੈ, ਉਹਦੇ ਵਿੱਚੋਂ ਉਹਨਾਂ ਦਾ ਪੈਰ ਆ ਜਿਹੜਾ ਉਹ ਪਿੱਛੇ ਹਟ ਚੁੱਕਿਆ, ਉਹ ਨਹੀਂ ਦਿਸਦੇ। ਦੂਸਰਾ ਇਹ ਕਿ ਜਿਹੜੇ ਕੁਛ, ਚਾਹੇ ਉਹ ਟਕਸਾਲ ਵਾਲੇ ਨੇ, ਚਾਹੇ ਉਹ ਢੱਡੀਆਂ ਵਾਲਾ ਬਾਬਾ ਜਾਂ ਹੋਰ ਨੇ, ਜਿਹੜੇ ਉਹ ਇਸ ਐਜੂਕੇਸ਼ਨ ਦੇ ਵਿੱਚ ਮੈਨੂੰ ਕਿਤੇ ਨਹੀਂ ਦਿਖਾਈ ਦਿੰਦੇ, ਨਾ ਧੁੰਮਾਂ ਦਿੰਦਾ ਦਿਖਾਈ, ਨਾ ਢੱਡੀਆਂ ਵਾਲਾ ਬਾਬਾ, ਨਾ ਹੋਰ। ਔਰ ਉਹਨਾਂ ਦੇ ਜਿਹੜੇ ਪੈਰੋਕਾਰ ਨੇ ਉਹ ਵੀ ਘੱਟ ਨਜ਼ਰ ਜਿਹੜੇ ਉਹ ਆ ਰਹੇ ਨੇ। ਪੈਰੋਕਾਰ ਹੋ ਸਕਦਾ ਹੋਣ ਇਸ ਐਜੂਕੇਸ਼ਨ ਦੇ ਵਿੱਚ, ਕਿਉਂਕਿ ਕੋਈ ਵੀ ਕਿਸੇ ਵਿਅਕਤੀ ਦਾ ਪੈਰੋਕਾਰ ਹੋ ਸਕਦਾ ਗਾ, ਤਾਂ ਉਹ ਹੋ ਸਕਦਾ, ਪਰ ਉਹ ਆਪ ਮੈਨੂੰ ਇਸ ਐਜੂਕੇਸ਼ਨ ਦੇ ਵਿੱਚ ਜਿਹੜੇ ਉਹ ਨਜ਼ਰ ਨਹੀਂ ਆ ਰਹੇ। ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ, ਜੇ ਗਾਇਕ ਆ ਸਕਦੇ ਨੇ ਤਾਂ ਬਾਬਿਆਂ ਨੂੰ ਵੀ ਆਉਣਾ ਚਾਹੀਦਾ ਸੀ, ਉਹ ਇਸ ਐਜੂਕੇਸ਼ਨ ਦੇ ਵਿੱਚ ਨਹੀਂ ਆ। ਪਰ ਇਸ ਐਜੂਕੇਸ਼ਨ ਦੇ ਵਿੱਚ ਪੰਜਾਬ ਦਾ ਇੱਕ ਗੁਲਦਸਤਾ ਹੈ ਗਿੱਲ ਸਾਹਿਬ। ਇਸ ਗੁਲਦਸਤੇ ਦੇ ਵਿੱਚ ਮੁਸਲਮਾਨ ਭਾਈਚਾਰਾ ਬੜਾ ਖੁਸ਼ ਹੋ ਰਿਹਾ। ਦਿੱਲੀ ਦੀਆਂ ਸੜਕਾਂ ਦੇ ਉੱਤੇ, ਦਿੱਲੀ ਦੇ ਆਸ ਪਾਸ, ਅੱਜ ਸ਼ਹੀਨ ਬਾਗ ਦੇ ਵਿੱਚੋਂ ਜਿਹੜੀ ਇੱਕ ਐਜੂਕੇਟਰ ਕੁੜੀ, ਉਹ ਵੀ ਸਟੇਜ ਤੋਂ ਬੋਲ ਰਹੀ ਸੀ, ਬੜਾ ਸੋਹਣਾ ਬੋਲ ਰਹੀ ਸੀ। ਜਿਹੜੇ ਸਾਡੇ ਵਿਦਿਆਰਥੀ ਨੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦੇ ਨੇ, ਚਾਹੇ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਨੇ, ਉਹ ਇਸ ਐਜੂਕੇਸ਼ਨ ਦੇ ਵਿੱਚ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹੋਏ ਨੇ। ਇਸ ਗੁਲਦਸਤੇ ਦੇ ਵਿੱਚ ਹਰ ਬੰਦਗੀ ਸਾਨੂੰ ਨਜ਼ਰ ਆ ਰਹੀ ਹੈ। ਇਸ ਗੁਲਦਸਤੇ ਦੇ ਵਿੱਚ
15 16 ਸਾਲਾਂ ਦੇ ਮੁੰਡਿਆਂ ਤੋਂ ਲੈ ਕੇ 90 90 ਸਾਲਾਂ ਤੱਕ ਦੇ ਬਾਪੂ ਸਾਡੀਆਂ ਕੁੜੀਆਂ ਧੀਆਂ ਭੈਣਾਂ ਤੋਂ ਲੈ ਕੇ ਸਾਡੀਆਂ ਬੇਬਿਆਂ ਦਾਦੀਆਂ ਤੱਕ ਜਿਹੜੀਆਂ ਇਸ ਐਜੂਟੇਸ਼ਨ ਦੇ ਵਿੱਚ ਉਹ ਵੀ ਸਿੱਖ ਵੀ ਨੇ ਇਸ ਐਜੂਟੇਸ਼ਨ ਦੇ ਵਿੱਚ, ਇਸ ਐਜੂਟੇਸ਼ਨ ਦੇ ਵਿੱਚ ਜਾਟ ਵੀ ਨੇ, ਹਰਿਆਣਵੀ, ਔਰ ਇਸ ਐਜੂਟੇਸ਼ਨ ਦੇ ਵਿੱਚ ਮੁਸਲਮ ਵੀ ਨੇ, ਜਿਹਨਾਂ ਨੇ ਜਿਹੜੇ ਤਾਂ ਬਹੁਤ ਆਸਾਂ ਲਈ ਬੈਠੇ ਨੇ ਵੀ ਆ ਗਏ ਸਰਦਾਰ, ਉਹ ਐਂ ਕਹਿੰਦੇ ਨੇ ਗਿੱਲ ਸਾਹਿਬ ਸਰਦਾਰ ਜੀ ਆਪ ਆਏ ਹੈ ਨਾ ਦਿੱਲੀ ਮੈਂ, ਬੜਾ ਅੱਛਾ ਹੋਊਗਾ, ਔਰ ਫਲ ਫਰੂਟ ਬਣਦੇ ਨੇ, ਉਹ ਕਹਿੰਦੇ ਨੇ ਇਹਨੇ ਸਾਨੂੰ ਬੜਾ ਤਪਾਇਆ, ਹਮੇ ਕਹਿੰਦੇ ਆਪ ਹੀ ਆਏਗੇ, ਆਪ ਹੀ ਇਹ ਰੂਪ ਆਏਗਾ, ਔਰ ਇਹ ਜਿਹੜਾ ਉਹਨਾਂ ਦਾ ਕਹਿਣਾ ਕਿ ਮੈਨੂੰ ਗੁਰੂ ਤੇਗ ਬਹਾਦਰ ਜੀ ਉਹ ਯਾਦ ਗਿੱਲ ਸਾਹਿਬ ਦਵਾਉਂਦਾ ਕਿ ਅੱਜ ਵੀ ਆਸ ਆ ਜਿਹੜੀ ਉਹ ਪੀੜਤਾਂ ਨੂੰ ਜਿਹੜੀ ਉਹ ਲੱਗਦੀ ਹੈ ਕਿ ਸਰਦਾਰ ਆਉਣਗੇ ਤੇ ਆ ਕੇ ਸਾਡਾ ਮਸਲਾ ਹੱਲ ਆ ਜਿਹੜਾ ਉਹ ਕਰਨਗੇ, ਸੋ ਇਹ ਆਸ ਜਿਹੜੀ ਇਸ ਐਜੂਟੇਸ਼ਨ ਦੇ ਵਿੱਚੋਂ ਨਜ਼ਰ ਆ ਰਹੀ ਹੈ। ਦੂਜੀ ਜਿਹੜੀ ਗੱਲ ਸਾਹਿਬ ਤੁਸੀਂ ਗੱਲ ਕੀਤੀ ਹੈ, ਦੇਖੋ ਇਹ ਹੈ ਕਿ ਜਿਹੜੀ ਕੇਂਦਰ ਦੀ ਹਕੂਮਤ ਹੈ ਹਿੱਲੀ ਦਾ ਧੁਰ ਅੰਦਰ ਤੱਕ ਪਈ ਹੈ, ਤੇ ਪੰਜਾਬ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਉਹ ਜਾ ਕੇ ਗੋਡੀ ਬਹਿੰਦੇ ਨੇ, ਕਿਤੇ ਨਰਿੰਦਰ ਮੋਦੀ ਦੇ ਬਹਿੰਦੇ ਨੇ, ਕਿਤੇ ਉਹ ਅਮਿਤ ਸ਼ਾਹ ਦੇ ਬਹਿੰਦੇ ਨੇ, ਕਿਤੇ ਉਹ ਜੇਪੀ ਨੱਡੇ ਦੇ ਬਹਿੰਦੇ ਨੇ, ਜਿਆਣੀ ਹੋ ਗਿਆ, ਸੁਰਜੀਤ ਗਰੇਵਾਲ ਹੋ ਗਿਆ, ਜਾ ਕੇ ਗੋਡੇ ਫੜ ਲੈਂਦੇ ਨੇ, ਉਹ ਕਹਿੰਦੇ ਜੀ ਸਾਡਾ ਤਾਂ ਪੰਜਾਬ 'ਚ ਬਣਨਾ ਤੋਂ ਉੱਪਰ ਕੀਤਾ ਪਿਆ, ਮਸਲਾ ਹੱਲ ਕਰੋ। ਪਹਿਲਾਂ ਤਾਂ ਇਹੀ ਕਹਿੰਦੇ, ਹੁਣ ਖੱਟਰ ਵੀ ਕਹਿਣ ਲੱਗ ਗਿਆ, ਉਹ ਖੱਟਰ ਕਹਿੰਦਾ ਜੀ ਹਰਿਆਣੇ ਦੇ ਵਿੱਚ ਕਹਿੰਦਾ ਮੈਨੂੰ ਲੱਗਦਾ ਕਹਿੰਦਾ ਤੁਸੀਂ ਬਣਨਾ ਤੋਂ ਉੱਪਰ ਕਰੋਗੇ, ਪੰਜਾਬ ਵਾਲੇ ਆ ਗਏ ਇੱਥੇ, ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਦਾ ਤਾਂ ਇਹਨਾਂ ਨੇ ਅਸਤੀਫਾ ਦਵਾਤਾ ਉਹਦੇ ਬਾਰ 'ਚ ਬਹਿ ਕੇ, ਆ ਚਟਾਲਿਆਂ ਨੂੰ ਨਾ ਮੇਰੇ ਨਾਲ ਤੋੜ ਦੇਣ, ਹੋਰ ਕਿਤੇ ਮੇਰੀ ਸਰਕਾਰ ਛੱਡ ਦੇਣ। ਸੋ ਇਹ ਜਿਹੜਾ ਮਤਲਬ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਉਹ ਬੜੇ ਬਖਲਾਏ ਹੋਏ ਨੇ, ਚਾਹੇ ਉਹ ਪੰਜਾਬ ਵਾਲੇ ਨੇ ਚਾਹੇ ਹਰਿਆਣੇ ਵਾਲੇ ਨੇ। ਆਰ ਐਸ ਐਸ ਦਾ ਗੜ ਹੈ ਗਿੱਲ ਸਾਹਿਬ ਨਾਗਪੁਰ, ਨਾਗਪੁਰ ਤੋਂ ਜਿਹੜਾ ਮੈਂਬਰ ਪਾਰਲੀਮੈਂਟ ਹੈ ਇਹਨਾਂ ਦਾ ਇੰਡੀਆ ਦਾ ਸਹਿਯੋਗੀ ਹੈ, ਅੱਜ ਉਹਦਾ ਬਿਆਨ ਆ ਗਿਆ, ਜੜਾਂ ਹਿੱਲ ਗਈਆਂ ਇਹਨਾਂ ਦੀਆਂ ਨਾਗਪੁਰ ਤੱਕ ਦੀਆਂ, ਤੋਂ ਪਤਾ ਲੱਗਦਾ ਕਿ ਆਰ ਐਸ ਐਸ ਬੀਜੇਪੀ ਦੀਆਂ ਨਾਗਪੁਰ ਜਿਹੜੀਆਂ ਜੜਾਂ ਨੇ ਉਹ ਹਿੱਲ ਚੁੱਕੀਆਂ ਨੇ। ਨਾਗਪੁਰ ਤੋਂ ਜਿਹੜਾ ਮੈਂਬਰ ਪਾਰਲੀਮੈਂਟ ਹੈ ਇਹਨਾਂ ਦਾ ਸਹਿਯੋਗੀ ਐਨਡੀਏ 'ਚ, ਉਹ ਕਹਿੰਦਾ ਬਿੱਲ ਵਾਪਸ ਲਓ, ਨਹੀਂ ਮੈਂ ਸੋਚੂਗਾ ਤੁਹਾਡੇ ਬਾਰੇ। ਇਹ ਜਿਹੜੀ ਐਜੂਟੇਸ਼ਨ ਹੈ ਪੰਜਾਬ 'ਚ, ਬਹੁਤ ਸਾਰੇ ਆਗੂ ਅਸਤੀਫਾ ਦੇ ਗਏ, ਇੱਕ ਅੱਜ ਹਰਿਆਣੇ ਦਾ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਿਆ ਹੋਇਆ ਆਗੂ ਅਸਤੀਫਾ ਦੇ ਗਿਆ, ਪਰ ਉੱਪਰ ਬਾਦਸ਼ਾਹ ਦੀ ਨੀਤੀ ਚੱਲ ਰਹੀ ਹੈ। ਇੱਕ ਬੰਨੇ ਤਾਂ ਅਮਿਤ ਸ਼ਾਹ ਫੋਨ ਕਰ ਰਿਹਾ, ਅੱਜ ਉਹਦਾ ਬੂਟਾ ਸਿੰਘ ਗੁਰਜੀਗਲ ਨੂੰ ਫੋਨ ਆਇਆ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ, ਬਿਨਾਂ ਸ਼ਰਤ ਗੱਲਬਾਤ ਲਈ ਤਿਆਰ ਹਾਂ, ਅਸੀਂ ਕੱਲ੍ਹ ਨੂੰ ਹੀ ਕਰ ਲੈਂਦੇ ਹਾਂ ਕਹਿੰਦਾ। ਇੱਕ ਬੰਨੇ ਤਾਂ ਉਹ ਬਿਆਨ ਦੇ ਰਹੇ ਨੇ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ, ਗੱਲਬਾਤ ਲਈ ਤਿਆਰ ਹਾਂ, ਆਓ ਸਾਡੇ ਨਾਲ ਗੱਲਬਾਤ ਕਰੋ। ਦੂਜੇ ਬੰਨੇ ਅੱਜ ਨਰਿੰਦਰ ਮੋਦੀ ਉਹ ਗਿੱਲ ਸਾਹਿਬ ਬੋਲ ਰਿਹਾ ਸੀ, ਉਹ ਖੇਤੀ ਕਾਨੂੰਨਾਂ ਦੇ ਫਾਇਦੇ ਫੇਰ ਗਿਣਾ ਰਿਹਾ। ਇੱਕ ਬੰਨੇ ਤਾਂ ਤੇਰੇ ਜਿਹੜੇ ਪੰਜਾਬ ਤੇ ਭਾਜਪਾ ਵਾਲੇ ਆਗੂ ਨੇ ਉਹ ਭੱਜੇ ਤੁਰੇ ਫਿਰਦੇ ਨੇ, ਉਹ ਕਿਸਾਨਾਂ ਦੇ ਮਗਰ ਮਗਰ ਫਿਰਦੇ ਨੇ, ਉਹ ਜਾ ਕੇ ਤੇਰੇ ਗੋਡੀ ਬਹਿੰਦੇ ਨੇ, ਸਾਡਾ ਪੰਜਾਬ 'ਚ ਇਹਨਾਂ ਨੇ ਬਣਨਾ ਤੋਂ ਉੱਪਰ ਕੀਤਾ ਪਿਆ। ਤੁਸੀਂ 117 ਸੀਟਾਂ ਪੰਜਾਬ ਦੀਆਂ ਜਿੱਤਣ ਦੀ ਗੱਲ ਕਰਦੇ, 117 ਮੈਂਬਰਸ਼ਿਪ ਨਹੀਂ ਹੋਣੀ ਚਾਹੀਦੀ, ਹਾਲਤ ਹੋਈ ਪਈ ਹੈ, ਉਹ ਤਾਂ ਇਹ ਕਹਿ ਰਹੇ ਨੇ। ਔਰ ਉੱਤੋਂ ਅਮਿਤ ਸ਼ਾਹ ਕਹਿ ਰਿਹਾ ਵੀ ਆਓ ਗੱਲਬਾਤ ਕਰੀਏ, ਪਹਿਲਾਂ ਉਹ ਕਹਿੰਦਾ ਸੀ ਪਹਿਲਾਂ ਬਰਾੜੀ ਮੈਦਾਨ 'ਚ ਜਾਓ ਸਾਰੇ ਫੇਰ ਕਰਾਂਗੇ, ਸ਼ਰਤਾਂ ਲਾਉਂਦਾ ਸੀ, ਉਹ ਬਿਨਾਂ ਸ਼ਰਤ ਗੱਲਬਾਤ ਲਈ, ਲੇਕਿਨ ਨਰਿੰਦਰ ਮੋਦੀ ਉੱਤੋਂ ਕਾਨੂੰਨਾਂ ਦੇ ਫਾਇਦੇ ਗਿਣਾ ਰਿਹਾ। ਇਹ ਸਾਰਾ ਕੁਛ ਇਸ ਗੱਲ ਨੂੰ ਪ੍ਰਗਟ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਵਲ ਛਲ ਦੀ ਨੀਤੀ ਚੱਲ ਰਹੀ ਹੈ। ਪਰ ਕਿਸਾਨਾਂ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਦੇ 'ਚ ਸਪਸ਼ਟ ਕਰਤਾ ਵੀ ਜਿਹੜੇ ਪਹਿਲਾਂ ਇਹ ਕਹਿੰਦੇ ਸੀ ਪਾਬੰਦੀਆਂ ਇਹ ਲਾਉਂਦੇ, ਹੁਣ ਅਸੀਂ ਲਾਉਂਦੇ ਹਾਂ ਕਿ ਨਿਰੰਕਾਰੀ ਮੈਦਾਨ ਜਿਹੜਾ ਉਹ ਬਰਾੜੀ ਮੈਦਾਨ ਹੈ ਉਹਦੇ 'ਚ ਜਿਹੜੇ ਸਾਡੇ ਬੰਦੇ ਕੁਛ ਪਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਲਿਆਓ, ਫੇਰ ਗੱਲ ਕਰਾਂਗੇ, ਨਹੀਂ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ, ਅਸੀਂ ਤਾਂ ਦਿੱਲੀ ਦੀਆਂ ਸੜਕਾਂ 'ਤੇ ਬੈਠਾਂਗੇ, ਜੇ ਗੱਲ ਕਰਨੀ ਹੈ ਕਰੋ, ਨਹੀਂ ਕਰਨੀ ਨਾ ਕਰੋ, ਇਹ ਹੁਣ ਤੁਹਾਡੇ 'ਤੇ ਆ। ਨੱਕ 'ਚ ਦਮ ਅਸੀਂ ਕਰਤਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਲਿੰਕ ਰੋਡ ਰਹਿ ਗਈ ਉਹ ਵੀ ਨਹੀਂ ਛੱਡਣੀ ਅਸੀਂ। ਸੋ ਐਜੀਟੇਸ਼ਨ ਜਿੱਤ ਵਾਲੇ ਪਾਸੇ ਨੂੰ ਵੱਧ ਰਹੀ ਆ, ਸਰਕਾਰ ਦੇ ਨੱਕ 'ਚ ਦਮ ਆਇਆ ਪਿਆ, ਸਰਕਾਰ ਬੁਖਲਾਈ ਹੋਈ ਹੈ, ਲੇਕਿਨ ਫਿਰ ਵੀ ਨਰਿੰਦਰ ਮੋਦੀ ਦੇ ਗੱਲ 'ਚ ਜੇ ਕਿੱਲਾ ਹੈਗਾ ਉਹਨੂੰ ਕਿਸਾਨ ਛੇਤੀ ਹੋਈ ਥੋੜੇ ਦਿਨਾਂ 'ਚ ਹੀ ਕੱਢ ਦੇਣਗੇ। ਠੀਕ, ਜੌਨੀ ਬਾਬਾ ਪਹੁੰਚ ਗਿਆ, ਧੁੰਦਾ ਵੀ ਵੇਖਿਆ ਗਿਆ ਉੱਥੇ, ਜੌਨੀ ਬਾਬਾ ਨੰਬਰ ਲੈ ਗਿਆ। ਅੱਛਾ, ਅਖੀਰ ਦੇ ਵਿੱਚ ਪਾਕਿਸਤਾਨ ਦੇ ਵਿੱਚ ਬੱਸ ਅਤੇ ਵੈਨ ਦੀ ਇੱਕ ਟੱਕਰ ਹੋਈ ਹੈ ਜੀ, ਇਹਦੇ ਬਾਰੇ ਵੀ ਦੱਸ ਕੇ ਜਾਓ, ਬੜੀ ਦੁਖਦਾਈ ਖਬਰ ਹੈ ਜੀ। ਗੱਲ ਸਾਹਿਬ, ਬੜਾ ਮੰਦਭਾਗੀ ਖਬਰ ਹੋਈ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 551ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਆਸ ਉਮੀਦ ਇਹੀ ਸੀ ਕਿ ਭਾਰਤ ਤੇ ਪਾਕਿਸਤਾਨ ਜਿਹੜੇ ਦੋਨੇ ਇਕੱਠੇ ਜੰਮੇ ਜਾਏ ਨੇ, ਉੱਥੋਂ ਚੰਗੀਆਂ ਗੱਲਾਂ ਆਉਣਗੀਆਂ, ਚੰਗੀਆਂ ਖਬਰਾਂ ਆਉਣਗੀਆਂ। ਸਾਡੇ ਪਾਕਿਸਤਾਨੀ ਭਰਾ ਨੇ ਜਿਹੜੇ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਨੇ, ਸਾਡੇ ਪੰਜਾਬੀਆਂ ਨੂੰ, ਸਿੱਖਾਂ ਨੂੰ ਉਹਨਾਂ ਨੇ ਸੱਦਿਆ, ਲੇਕਿਨ ਉੱਥੋਂ ਅੱਜ ਇੱਕ ਮੰਦਭਾਗੀ ਖਬਰ ਹੈ ਜਿਹੜੀ ਉਹ ਆਈ ਹੈ, ਬਹੁਤ ਹੀ ਮੰਦਭਾਗੀ ਖਬਰ, ਇਹਨੂੰ ਮੈਂ ਕਹੂੰਗਾ ਕਿ ਉੱਥੇ ਅੱਜ ਇੱਕ ਹਾਦਸਾ ਹੋਇਆ ਗਾ, ਔਰ ਉਸ ਹਾਦਸੇ ਦੇ ਵਿੱਚ ਬੱਸ ਤੇ ਵੈਨ ਦੀ ਟੱਕਰ ਪੰਜਾਬ ਸੂਬੇ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੋਈ ਹੈ। ਉਹਦੇ 'ਚ 13 ਪੰਜਾਬੀਆਂ ਦੀ, ਪਾਕਿਸਤਾਨੀ ਮੂਲਦਿਆਂ ਦੀ, ਜਿਹੜੇ ਪਾਕਿਸਤਾਨ ਦੇ ਰਹਿਣ ਵਾਲੇ ਨੇ, ਉਹਨਾਂ ਦੀ ਮੌਤ ਹੋਈ ਹੈ, 17 ਜਣੇ ਜ਼ਖਮੀ ਨੇ, ਕੁਛ ਉਹਨਾਂ 'ਚ ਬੱਚੇ ਵੀ ਨੇ। ਕੋਈ ਬਹੁਤ ਹੀ ਮੰਦਭਾਗੀ ਘਟਨਾ ਅੱਜ ਦੇ ਦਿਨ ਦੇ ਉੱਤੇ, ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਦੇ ਦਿਨ ਦੇ ਉੱਤੇ ਕਹੀ ਜਾ ਸਕਦੀ ਹੈ ਪਾਕਿਸਤਾਨ ਦੇ ਵਿੱਚ।
ਧੰਨਵਾਦ ਬਹੁਤ ਬਹੁਤ ਅਤੇ ਕੋਸ਼ਿਸ਼ ਕਰਦਾ ਤੁਹਾਡੇ ਤੋਂ ਬਾਅਦ ਤੁਸੀਂ ਵੀ ਦੇਖਿਓ ਨੇੜੇ ਹੋਣਗੇ ਤੁਹਾਡੇ ਸੁਰਜੀਤ ਸਿੰਘ ਫੂਲ ਹੋਰਾਂ ਨਾਲ ਗੱਲਬਾਤ ਕਰਾਂਗਾ ਕਿ ਉਹਨਾਂ ਦੇ ਮਨ ਦੇ ਜਿਹੜੇ ਰੋਸੇ ਨੇ ਉਹ ਕੀ ਨੇ ਸੰਘਰਸ਼ ਕਿੱਧਰ ਨੂੰ ਜਾ ਰਿਹਾ ਵੱਡਾ ਜਿਹੜਾ ਗੋਲ ਹੈ ਉਹ ਕੀ ਹੋਣਾ ਚਾਹੀਦਾ ਆਪਸ ਵਿੱਚ ਸੰਘਰਸ਼ਕਾਰੀ ਤਾਂ ਆਪਸ ਵਿੱਚ ਬੈਠ ਕੇ ਗੱਲਬਾਤ ਫਿਰ ਵੀ ਕਰ ਸਕਦੇ ਆ ਮੈਂ ਹੁਣੇ ਕੋਸ਼ਿਸ਼ ਕਰਾਂਗਾ ਅਤੇ ਤੁਹਾਨੂੰ ਵੀ ਦੱਸਾਂਗਾ ਨਾਲ ਜੇ ਨਾ ਗੱਲ ਬਣੀ ਤਾਂ ਤੁਸੀਂ ਵੀ ਉਹਨਾਂ ਦੇ ਨਾਲ ਗੱਲ ਕਰਿਓ ਧੰਨਵਾਦ ਅਤੇ ਆਪਣਾ ਖਿਆਲ ਰੱਖਿਓ ਗੁਰੂ ਪਾਤਸ਼ਾਹ ਕਿਰਪਾ ਕਰੇ ਅਤੇ ਚੜ੍ਹਦੀ ਕਲਾ 'ਚ ਰਹਿਣਾ ਸ਼ੁਕਰੀਆ ਗਿੱਲ ਸਾਹਿਬ ਤੁਹਾਡਾ ਅਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਸਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰ ਰਹੇ ਸੀ ਦਿੱਲੀਓਂ ਸੁਰਜੀਤ ਸਿੰਘ ਫੂਲ ਹੋਰਾਂ ਨੂੰ ਮੈਂ ਪ੍ਰੋਗਰਾਮ ਆਪਣੇ ਖਬਰਾਂ ਤੋਂ ਬਾਅਦ ਲਵਾਂਗਾ ਕਿਉਂਕਿ ਸਮਾਂ ਘੱਟ ਹੈ ਵੀਕਐਂਡ 'ਤੇ ਤੁਸੀਂ ਭਾਰਤ ਦੇ ਤਸਵੀ ਮੀਡੀਆ ਦਾ ਹਾਲ ਵੇਖਿਆ ਬਰਖਾ ਦੱਤ ਕਿਵੇਂ ਝੰਗਿਆੜਾ ਮਾਰਦੀ ਸੀ ਦੀਪ ਸਿੱਧੂ ਨਾਲ ਗੱਲ ਕਰਦੀ ਚਿਹਰਾ ਉਹਦਾ ਸ਼ਕਲ ਗੱਲ ਜਿਹੜੀ ਚੱਲ ਰਹੀ ਹੈ ਗੱਲ ਚੱਲ ਰਹੀ ਸੀ ਉੱਥੇ ਦੀ ਸੰਘਰਸ਼ ਦੀ ਗੱਲ ਕਰਦੇ ਕਰਦੇ ਜਾਂ ਧੱਕੇ ਕੀਤੇ ਦੀ ਗੱਲ ਦੀਪ ਸਿੱਧੂ ਨੇ ਕਹਿ ਦਿੱਤੀ ਕਿ ਇਹ ਸਟੇਟ ਟੈਰੋਰਿਜ਼ਮ ਆ ਬਰਖਾ ਦੱਤ ਟੱਪਣ ਲੱਗ ਗਈ ਸੀਟ ਤੋਂ ਬੈਠੀ ਹਾਲਾਂਕਿ ਉਸਨੂੰ ਪਤਾ ਹੈ ਕਿ ਸਟੇਟ ਟੈਰੋਰਿਜ਼ਮ ਕੀ ਹੈ ਪਰ ਖੂਨ ਦੇ ਵਿੱਚ ਜਿਹੜੀ ਗਦਾਰੀ ਦੀ ਇੱਕ ਦਾਸਤ ਹੈ ਜਿਵੇਂ ਮਾਸ਼ਾ ਪ੍ਰੈਸ ਨੇ ਜਲੰਧਰ ਵਾਲਿਆਂ ਨੇ ਕੀਤੀ ਉਹ ਕਿੱਥੇ ਜਾਂਦੀ ਹੈ ਨਾੜਾਂ 'ਚੋਂ ਦੋਨੇ ਘਰ ਵਾਲੇ ਪਹਿਲਾਂ ਅਮੀਰ ਅਤੇ ਹੋਣ ਵਾਲਾ ਦੋਨੇ ਕਸ਼ਮੀਰੀ ਨੇ ਦੋਨੇ ਮੁਸਲਮਾਨ ਨੇ ਅਤੇ ਦੋਨਾਂ ਨੂੰ ਪਤਾ ਹੈ ਕਿ ਜ਼ੁਲਮ ਕੀ ਹੁੰਦਾ ਗੱਲ ਕਰਦੀ ਅਖੀਰ ਸੰਤ ਜਰਨੈਲ ਸਿੰਘ ਪਿੰਡਰਾਂ ਵਾਲਿਆਂ 'ਤੇ ਲਿਆ ਕੇ ਖੜ ਗਈ ਕਿਉਂਕਿ ਹੋਰ ਹੈ ਹੀ ਕੁਛ ਨਹੀਂ ਅਖੀਰ ਦੇ ਵਿੱਚ ਜਦ ਕੌਮ ਨੂੰ ਜਦ ਮਤਲਬ ਕੋਈ ਚੀਜ਼ ਲਾ ਕੇ ਜਾਂ ਅੱਤਵਾਦੀ ਕਹਿ ਕੇ ਵੱਖਵਾਦੀ ਕਹਿ ਕੇ ਪਰਾਂ ਕਰਨਾ ਤਾਂ ਫਿਰ ਉਹ ਇਹ ਕਰਦੇ ਆ ਜਿਸ ਤਰ੍ਹਾਂ ਉਹਨੇ ਕੀਤਾ ਉਦੋਂ ਅੱਗੇ ਨਹੀਂ ਵਧੀ ਜਦ ਦੀਪ ਸਿੱਧੂ ਨੇ ਸਟੇਟ ਟੈਰੋਰਿਜ਼ਮ ਦੀ ਗੱਲ ਕੀਤੀ ਉਹਨੂੰ ਮੁੜ ਮੁੜ ਕੇ ਹਿਲਾਉਣ ਲੱਗ ਗਈ ਵੀ ਤੈਨੂੰ ਪਤਾ ਤੂੰ ਕੀ ਕਹਿ ਰਿਹਾ ਉਹ ਕਹਿੰਦਾ ਮੈਨੂੰ ਪਤਾ ਹੈ ਕੀ ਕਹਿ ਰਿਹਾ ਮੈਨੂੰ ਪਤਾ ਕਾਰਨ ਇਹ ਆ ਵਕੀਲ ਹੈ ਬਲੈਤ ਤੋਂ ਪੜ੍ਹਿਆ ਹੋਇਆ ਮੁੰਡਾ ਅਤੇ ਉਹਨੂੰ ਪਤਾ ਮੈਂ ਕੀ ਕਹਿ ਰਿਹਾ ਬਰਖਾ ਦੱਤ ਦਾ ਜਲੂਸ ਤੁਸੀਂ ਵੇਖਿਆ ਫੇਸਬੁੱਕ 'ਤੇ ਵੀ ਮੈਂ ਸ਼ੇਅਰ ਕੀਤਾ ਸੀ ਕਿ ਕੀ ਕਹਿ ਰਹੀ ਹੈ ਇਹ ਜਿਹੜਾ ਨਾ ਇਹ ਗਿਰਗਟ ਜਿਹੜੇ ਚਿਹਰਾ ਮੋਹਰਾ ਬਦਲਦੇ ਨੇ ਨਾ ਤੁਹਾਡੇ ਲਈ ਇੱਥੇ ਵੀ ਜ਼ਿੰਦਗੀ ਲੰਘ ਗਈ ਹੁਣ ਤਾਂ ਜਾਂਗੀ ਜਿਹੜਾ ਲਾਲ ਹੈ ਜਮਾਂ ਹੀ ਬਦਰੰਗ ਹੋਇਆ ਪਿਆ ਹੁਣ ਤਾਂ ਲਾਉਣ ਦੀ ਵੀ ਲੋੜ ਨਹੀਂ ਕਿਸਾਨਾਂ 'ਤੇ ਵਰੀਆਂ ਡਾਂਗਾਂ ਜਿਹੜੀਆਂ ਨੇ ਉਹਦੇ 'ਚ ਢੁੱਡੀਕਿਆਂ ਵਾਲਾ ਲਾਲਾ ਦਿਖਦਾ ਹਾਲਾਂਕਿ ਜਿਹੜਾ ਲਾਲੇ ਦੀ ਡਾਂਗ ਨਾਲ ਮੌਤ ਨਹੀਂ ਹੋਈ ਇਹ ਪਤਾ ਹੈ ਲੋਕਾਂ ਨੂੰ ਕਿ ਉਹਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ ਅਤੇ ਹੁਣ ਇਹ ਲਾ ਲਓ 84 ਤੋਂ ਬਾਅਦ ਜੰਮਿਆਂ ਹੋਇਆਂ ਨੂੰ ਜਿਹੜਾ ਕੁਛ ਪੜ੍ਹਾਤਾ ਉੱਥੇ ਦੇ ਮੀਡੀਏ ਨੇ ਉਹ ਲਾ ਲਓ ਪਰ ਬਰਖਾ ਦੱਤ ਵਰਗੀ ਅਖੌਤੀ ਪੱਤਰਕਾਰ ਜਿਹਨੂੰ ਖੁਦ ਪੜ੍ਹਨਾ ਚਾਹੀਦਾ ਵੀ ਸਟੇਟ ਟੈਰੋਰਿਜ਼ਮ ਕੀ ਸੀ ਟੈਰੋਰਿਸਟ ਕੌਣ ਸੀ ਇੱਕ ਵੀ FIR ਸੰਤ ਜਰਨੈਲ ਸਿੰਘ ਜੀ ਦੇ ਖਿਲਾਫ ਨਹੀਂ ਹੈ ਇੱਕ ਵੀ ਹੁਣ ਤੁਸੀਂ ਕਹਿਣਾ ਹੈ ਉਹਨੂੰ ਤਾਂ ਕਹਿ ਨਹੀਂ ਸਕਦੇ ਸਾਰੀ ਗੱਲਬਾਤ ਇਹ ਬਦਲ ਕੇ ਉਹ ਗੱਲ ਕਿੱਥੇ ਲੈ ਗਈ ਸੰਤ ਜਰਨੈਲ ਸਿੰਘ ਜੀ 'ਤੇ ਦੀਪ ਸਿੱਧੂ ਆਪਣੀ ਗੱਲ 'ਤੇ ਅੜਿਆ ਰਿਹਾ ਅੰਗਰੇਜ਼ੀ ਤੋਂ ਬਹੁਤ ਪਹਿਲੀ ਚੌਖੀ ਹੋ ਗਈ ਉਹ ਕਹਿੰਦੀ ਸਟੀਰੀਓਟਾਈਪ ਹੈ ਤੂੰ ਅੰਗਰੇਜ਼ੀ ਬੋਲ ਰਿਹਾ ਇੱਥੇ ਹਿੰਦੀ ਪੰਜਾਬੀ ਬੰਦੇ ਆਲੇ ਦੁਆਲੇ ਬੈਠੇ ਅਤੇ ਤੂੰ ਅੰਗਰੇਜ਼ੀ ਦੇ ਵਿੱਚ ਇੰਟਰੋਡਕਸ਼ਨ ਦੇ ਰਹੀ ਕਿਉਂਕਿ ਮੜਾਸੇ ਵਾਲਾ ਫਿੱਟ ਨਹੀਂ ਸੀ ਆਉਂਦਾ ਵੀ ਮੇਰੇ ਕਿਲ ਕਿਵੇਂ ਹੋਈ ਇਹ ਮੜਾਸੇ ਵਾਲਾ ਕਿਵੇਂ ਬੋਲਣ ਲੱਗਿਆ ਹੋਇਆ ਅੰਗਰੇਜ਼ੀ ਕਿਵੇਂ ਗੱਲਬਾਤ ਕਰ ਰਿਹਾ ਸੋ ਇਹ ਜਿਹੜਾ ਉੱਥੇ ਦਾ ਇੱਕ ਰੂਪ ਉਹਦੇ ਸਾਹਮਣੇ ਨਿਕਲਿਆ ਆ ਅਤੇ ਬਾਕੀ ਇੱਥੇ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ ਇੱਥੇ ਵਾਲਿਆਂ ਨੇ ਕਿਵੇਂ ਬਦਲਣਾ ਕਦੇ ਉਹ ਖੱਬੇ ਪੱਖੀ ਕਦੇ ਖਾਲਿਸਤਾਨੀ ਕਦੇ ਝੋਟਾ ਮਾਰਦੇ ਆ ਅਤੇ ਝੋਟਾ ਚੋਂਦੇ ਵੀ ਆਪ ਹੀ ਹੈ ਜਾ ਕੇ ਦਿੱਲੀ ਸੋ ਇਹ ਜਿਹੜਾ ਇਹਨਾਂ 'ਤੇ ਨਿਗਾਹ ਰੱਖਣ ਦੀ ਲੋੜ ਹੈ ਸੰਦੀਪ ਜੀ ਇੱਕ ਮਿੰਟ ਆ ਮੇਰੇ ਕੋਲ ਖਬਰਾਂ ਤੋਂ ਪਹਿਲਾਂ ਹਾਂਜੀ ਲਾਈਨ ਨੰਬਰ 1 ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਉਹ ਬਾਰ ਬਾਰ ਮੈਂ ਉਧਰੋਂ 30 ਮਿੰਟ ਦੀ ਇੰਟਰਵਿਊ ਸੁਣੀ ਉਹ ਬਾਰ ਬਾਰ ਇੱਕੋ ਹੀ ਗੱਲ 'ਚ ਉਹਨੂੰ ਆ ਰਹੀ ਸੀ ਕਿਸਾਨ ਦੀ ਤਾਂ ਉਹਨੇ ਗੱਲ ਹੀ ਨਹੀਂ ਕੀਤੀ ਔਰ ਪਹਿਲਾਂ ਉਹਦਾ ਸਟਾਰਟਿੰਗ ਸੀਗਾ ਨੀ ਮੈਂ ਤਾਂ ਚਾਹੁੰਦੀ ਸੀ ਮੈਂ ਤਾਂ ਸੋਚਦੀ ਸੀ ਵੀ ਕੋਈ ਹਿੰਦੀ ਪੰਜਾਬੀ ਬੋਲੂ ਤੂੰ ਤਾਂ ਅੰਗਰੇਜ਼ੀ ਬੋਲਦਾ ਮਤਲਬ ਇਹ ਉਹਨੂੰ ਤੁਸੀਂ ਦੇਖੋ ਟਵੀਟ 'ਚ ਫਿੱਟੇ ਮੂੰਹ ਲਾਲਤ ਪਈ ਆ ਉਹਨੂੰ ਬਿਲਕੁਲ ਫਿੱਟੇ ਮੂੰਹ ਲਾਲਤ ਪਈ ਆ ਸੋਰੀ ਮੈਂ ਵਰਡ ਯੂਜ਼ ਕਰਦਾ ਹੋਰ ਵੀ ਕਈਆਂ ਨੇ ਬਕਵਾਸ ਕੀਤਾ ਬਟ ਉਹ ਸਾਰਿਆਂ ਨੂੰ ਫਿੱਟੇ ਮੂੰਹ ਲਾਲਤ ਪਈ ਆ ਮੁਕੇਸ਼ ਖੰਨਾ ਨੇ ਵੀ ਬਕਵਾਸ ਕੀਤਾ ਸੀ ਉਹਨੂੰ ਵੀ ਫਿੱਟੇ ਮੂੰਹ ਲਾਲਤ ਪਈ ਆ ਦੋ ਤਿੰਨ ਜਿਹੜੇ ਨੇ ਇਹ ਤਕਰੀਬਨ ਜਿੰਨੇ ਵੀ ਨੇ ਔਰ ਆਪਾਂ ਜੇ ਦੇਖੀਏ ਸੋਸ਼ਲ ਮੀਡੀਆ ਜਾਂ ਕਿਤੇ ਹੋਰ
ਨੈਗੇਟਿਵ ਕਮੈਂਟਸ ਬਹੁਤ ਘੱਟ ਨੇ, ਸਾਰੇ ਤਕਰੀਬਨ ਪੋਜ਼ਿਟਿਵ ਹੱਕ ਚ ਨੇ ਜਿਹੜੇ ਸਹੀ ਗੱਲਬਾਤ ਕਰਦੇ ਆ, ਕਿਉਂਕਿ ਜਾਗਦੇ ਜ਼ਮੀਰ ਵਾਲੇ ਲੋਕ ਹੈਗੇ, ਇਹਨਾਂ ਨੇ ਤਾਂ ਕੌਨਸ਼ੀਅਸਨੈਸ ਮਰੀ ਪਈ ਆ ਅੰਦਰੋਂ ਜੇ ਤੁਸੀਂ ਓਵਰਆਲ ਦੇਖੋ। ਧੰਨਵਾਦ ਜੀ, ਧੰਨਵਾਦ ਜੀ, ਥੈਂਕ ਯੂ। ਇੱਥੇ ਵੀ ਨਿਗਾਹ ਰੱਖਣ ਦੀ ਲੋੜ ਹੈ, ਇੱਥੇ ਵੀ ਰਲ ਗੱਡ ਹੋਏਗਾ, ਇੱਥੇ ਵੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਕ ਧਾਰਨਾ 'ਚ ਲੰਘੀ ਆ, ਉਹ ਤੁਹਾਡਾ ਨਾਂ ਨੂੰ ਤਾਂ ਲੈ ਲੈਂਦੇ ਆ 84 ਦੇ ਵੇਲੇ, ਨਵੰਬਰ ਦੇ ਵੇਲੇ ਕਿਸਾਨ ਅਤੇ ਵਰੀ ਡਾਂਗ ਨੂੰ ਉਹ ਢੁੱਡੀਆਂ ਢੁੱਡੀਕੇ ਵਾਲੇ ਲਾਲੇ ਦੇ ਨਾਲ ਮਿਲਾ ਰਹੇ ਨੇ, ਇੱਥੇ ਵੀ ਨਿਗਾਹ ਰੱਖਣ ਦੀ ਲੋੜ ਹੈ। ਸਾਰਿਆਂ ਦਾ ਇੱਕ ਵਾਰ ਫਿਰ ਧੰਨਵਾਦ ਹੈ, ਹਰਜੀਤ ਸਿੰਘ ਗਿੱਲ ਸ਼ੋਅ ਦੇ ਵਿੱਚ ਤੁਸੀਂ ਸ਼ਾਮਿਲ ਹੋ। ਨਵਕਿਰਨ ਸਿੰਘ ਪੱਤੀ ਹੋਰਾਂ ਦੇ ਨਾਲ ਦਿੱਲੀਓਂ ਗੱਲਬਾਤ ਕੀਤੀ ਸੀ। ਹੁਣ ਭਾਰਤੀ ਜਿਹੜੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਉਸ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਫੂਲ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਸੰਘਰਸ਼ ਦੀ, ਅਤੇ ਮਹਾਨ ਹੈ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਕੀ ਹੋਏਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਟਾਫ ਫੂਲ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਫੂਲ ਸਾਹਿਬ, 2 ਮਹੀਨਿਆਂ ਤੋਂ ਲੈ ਕੇ ਹੁਣ ਦਿੱਲੀ ਘੇਰਨ ਤੱਕ ਦਾ ਜਿਹੜਾ ਸਫ਼ਰ ਹੈ, ਜੇ ਉਸ ਨੂੰ ਰੂਪਮਾਨ ਕਰਨਾ ਹੋਵੇ ਸੁਣਨ ਵਾਲੇ ਬਾਹਰ ਪ੍ਰਦੇਸੀ ਖਾਲਸਾ ਲਈ, ਤੇ ਤੁਸੀਂ ਉਸ ਨੂੰ ਕਿਵੇਂ ਦੱਸ ਸਕਦੇ ਹੋ ਜੀ? ਜਿਹੜਾ 2 ਮਹੀਨਿਆਂ ਤੋਂ ਪੰਜਾਬ ਤੇ ਦੂਜੇ ਸੂਬੇ ਚੱਲਿਆ, ਪੰਜਾਬ ਦੇ ਵਿੱਚ ਵਾਲੀ ਸ਼ਕਲ ਤੋਂ ਚੱਲਿਆ, ਰੇਲਾਂ ਦਾ ਘਰਾਓ, ਟੋਲ ਜਿਹੜੇ ਕਾਰਪੋਰੇਟ ਘਰਾ ਲਵੇ, ਟੋਲ ਪਲਾਜੇ ਦਾ ਮਾਲ ਜਿਹੜੇ ਉਹਨਾਂ ਦਾ ਘਰਾਓ ਦੇ ਰੂਪ ਚ। ਤੇ ਹੁਣ ਜੋ ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ ਸਾਰੇ ਸੂਬਿਆਂ ਦੀਆਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਗਠਿਤ ਕੀਤਾ ਗਿਆ, ਉਸ ਦਾ ਸੱਦਾ ਸੀਗਾ ਵੀ 26 ਤਰੀਕ ਨੂੰ ਦਿੱਲੀ ਕੱਲ ਕੂਚ ਕਰੋ ਤੇ 27 ਤਰੀਕ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚੋ, ਜੇ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚਣ ਨਹੀਂ ਦਿੰਦੇ ਉਹ ਆਪਣੀਆਂ ਰੋਕਾਂ ਲਾਉਂਦੇ ਨੇ, ਫਿਰ ਰੋਕਾਂ ਵਿੱਚ ਕੋਈ ਤੋੜ ਦੀ ਲੋੜ ਨੀ, ਫਿਰ ਕਿਸੇ ਸਾਰੀਆਂ ਜੋ ਦਿੱਲੀ ਨੂੰ ਮੇਨ ਮਾਰਗ ਆ ਰਹੇ ਨੇ ਉਹਨਾਂ ਨੂੰ ਜਾਮ ਕਰੋ, ਦਿੱਲੀ ਨੂੰ ਘੇਰੋ। ਇਹ ਕਾਲ ਸੀਗੀ, ਇਸ ਕਾਲ ਤਹਿਤ ਬਿਲਕੁਲ ਜਿਵੇਂ ਕਾਲ ਸੀਗੀ ਉਵੇਂ ਉਵੇਂ ਅੱਗੇ ਵਧਿਆ ਗਿਆ। ਬਹੁਤੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਦਰਾਡੇ ਵਾਲੇ ਸਰਹੱਦ ਵਾਲੇ ਜ਼ਿਲ੍ਹੇ ਸੀਗੇ, ਜਿਵੇਂ ਮਾਝੇ ਦੇ ਜ਼ਿਲ੍ਹੇ ਆ, ਦੁਆਬੇ ਵਾਲੇ ਆ, ਉਹਨਾਂ ਨੂੰ 24 ਤਰੀਕ ਨੂੰ ਮਾਰਚ ਹੋ ਗਿਆ ਸੀਗਾ, ਤੇ ਬਾਕੀ ਜ਼ਿਲ੍ਹਿਆਂ ਵਿੱਚ ਮਿਲਣੇ ਰਾਸਤਾ ਤੋੜਦੇ ਹੋਏ ਹਰਿਆਣਾ ਸਰਕਾਰ ਦੀਆਂ ਬਿਲਕੁਲ ਦਿੱਲੀ ਦੀ ਸਰਹੱਦ ਤੇ ਫੌਜਾਂ, ਕਿਸਾਨ ਫੌਜਾਂ ਦਿੱਲੀ ਦੀ ਸਰਹੱਦ ਤੇ 27 ਤਰੀਕ ਨੂੰ ਸਵੇਰੇ ਪਹੁੰਚ ਗਿਆ ਸੀ। ਜੀ ਜੀ, ਉਸ ਤੋਂ ਬਾਅਦ ਦਾ ਰੂਟ ਵਿਡੇ ਚ ਆਈ ਚੁੱਕਿਆ, ਸਰਕਾਰ ਨੇ ਰੋਕਾਂ ਲਾਈਆਂ, ਅਸੀਂ ਕਹਿਤਾ ਵੀ ਕੋਈ ਰੋਕਾਂ ਤੋੜਨੀਆਂ ਨੀ, ਤੇ ਹੁਣ ਉਹ ਸਾਨੂੰ ਸਾਡਾ ਹੱਕ ਨੀ ਜਿਹੜਾ ਡੈਮੋਕਰੇਟਿਕ ਰਾਈਟ ਆ ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਕਿਸਾਨਾਂ ਦੇ ਪੁੱਤਰਾਂ ਤੇ, ਇਹ ਵੀ ਸਾਡਾ ਖੋਹਦਾ ਤਾ, ਅਸੀਂ ਫਿਰ ਆਪਣਾ ਸ਼ਾਂਤਮਈ ਦਿੱਲੀ ਨੂੰ ਘੇਰਾਂ ਗਏ, ਤੇ ਦਿੱਲੀ ਦੇ 5 ਦਿਨ ਆ ਜੀ ਸਾਡੀ ਘੇਰੀ ਹੋਈ ਹੈ। ਜੀ ਜੀ, ਭਾਈ ਸਾਹਿਬ ਹੁਣ ਇਹ ਦੱਸੋ ਵੀ ਤੁਸੀਂ ਮੁੱਖ ਸੇਵਾਦਾਰ ਦੇ ਤੌਰ 'ਤੇ ਕੰਮ ਕਰ ਰਹੇ ਹੋ, ਇੱਕ ਯੂਨੀਅਨ ਦੇ ਤਜ਼ਰਬਾ ਸਾਰੀ ਜ਼ਿੰਦਗੀ ਦਾ ਘੋਲਾਂ 'ਚ ਰਹੇ ਹੋ, ਨਬਜ਼ ਕੀ ਕਹਿੰਦੀ ਹੈ? ਮੋਦੀ ਅਮਿਤ ਸ਼ਾਹ ਢੀਠਾਂ ਦੇ ਢੀਠ ਨੇ, ਮੁੜੂਗਾ ਨਿਮੂਗਾ ਜਾਂ ਨਹੀਂ ਨਿਮਦਾ, ਕੀ ਲੱਗਦਾ? ਦੇਖੋ ਜੀ, ਜਿਹੜੇ ਹੋਰ ਚੱਕਰ ਦਾ ਉਹਨਾਂ ਦੇ ਬਿਆਨ ਹੈ, ਸਭ ਤੋਂ ਲੇਟੈਸਟ ਸੱਜਣਾ ਅੱਜ ਦਾ ਬਿਆਨ ਹੈ ਜੋ ਮੋਦੀ ਨੇ ਜੋ ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਹੁੰਦੇ ਆ, ਉਸ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਝੂਠ ਮਾਰਿਆ ਵੀ ਜਿਹੜਾ ਨਵੀਨ ਹੈ ਨਵੇਂ 3 ਕੁੱਟ ਖੇਤੀ ਕਾਨੂੰਨ, ਇਹਨਾਂ ਦਾ ਕਿਸਾਨਾਂ ਨੂੰ ਬਹੁਤ ਲਾਭ ਹੋ ਰਿਹਾ ਜਦੋਂ ਤੋਂ ਇਹ ਲਾਗੂ ਹੋਏ ਨੇ, ਸਾਰੇ ਕਿਸਾਨ ਖੁਸ਼ ਹੈ। ਅਸੀਂ ਸਮਝਦੇ ਹਾਂ ਵੀ ਜੇ ਬਿਲਕੁਲ ਉਹਨਾਂ ਦਾ ਗਲੋਬਲ ਜੇ ਹੋਇਆ, ਜਰਮਨੀ ਦਾ ਇੱਕ ਮੰਤਰੀ ਜਦੋਂ ਹਿਟਲਰ ਖਾਨਾ ਸ਼ਾਹ ਸੀਗਾ ਉਹਦਾ ਮੁਖੀ ਸੀਗਾ, ਉਹ ਮੰਤਰੀ ਗਲੋਬਲ ਨੂੰ ਝੂਠਾਂ ਦੇ ਤੌਰ ਤੇ ਮਸ਼ਹੂਰ ਹੈ ਵੀ ਜੇ 100 ਵਾਰ ਕਿਸੇ ਨੂੰ ਤੁਸੀਂ ਝੂਠ ਨੂੰ ਦੁਹਰਾ ਦਿਓ ਤਾਂ ਉਹਦੀ ਪਾਵਰ ਇੱਕ ਸੱਚ ਨੂੰ ਢਕਣ ਜੋਗਰੀ ਹੋ ਜਾਂਦੀ ਹੈ। ਸੋ ਇਹਨਾਂ ਦੇ ਝੂਠ ਹੈ, 3 ਲੱਖ ਕਿਸਾਨ ਸੈਂਕੜੇ ਟਰੈਕਟਰ ਟਰਾਲੀਆਂ ਸਮੇਤ ਆਪਣਾ ਰਾਸ਼ਨ ਲੈ ਕੇ 4-4 ਮਹੀਨੇ ਦਾ ਰਾਸ਼ਨ ਲੈ ਕੇ ਪਹਿਲਾਂ ਨਹੀਂ ਸੁਣੇ, ਹੁਣ ਉਹ ਦਿੱਲੀ ਨੂੰ ਸਰਕਾਰ ਨੂੰ ਘੇਰਨ ਦੇ ਰਸਤੇ ਤੁਰ ਪਏ ਨੇ।
ਭਾਈ ਸਾਹਿਬ ਇਹਨਾਂ ਦੇ ਨਾਲ ਜਿਹੜੇ ਤੁਸੀਂ ਪੁੱਛੇ ਆ ਤੇ ਸਾਡੇ ਹਿਸਾਬ ਨਾਲ ਅਜੇ ਵੀ ਭਾਵੇਂ ਪਹਿਲਾਂ ਵਾਲਾ ਉਹਨਾਂ ਦਾ ਹੰਕਾਰ ਚਿੱਟਾ ਆ ਟਵੀਟ ਕਰਨਾ ਪੈ ਰਿਹਾ ਇਹਨਾਂ ਨੂੰ ਮੰਤਰੀਆਂ ਨੂੰ ਪੰਜਾਬੀ ਦੇ ਵਿੱਚ ਮੋਦੀ ਨੂੰ ਇਹਨੂੰ ਆਪਣੀ ਮਨ ਕੀ ਬਾਤ ਦੇ ਵਿੱਚ ਮੇਨ ਮੁੱਦਾ ਬਣਾਉਣਾ ਪੈ ਰਿਹਾ ਗ੍ਰਹਿ ਮੰਤਰੀ ਨੂੰ ਕੱਲ ਹਾਂਜੀ ਇਸ ਕਰਕੇ ਕੱਲ ਤੋਂ ਜੋ ਸੋਕ ਲੱਗਣਾ ਸ਼ੁਰੂ ਹੋਇਆ ਸਰਦਾਰੀਆਂ ਰਾਜੇ ਸ਼ਾਹੀਆਂ ਦਿੱਤੀਆਂ ਬਾਬੇ ਆਲੇ ਨੂੰ ਤੇ ਦਸਵੇਂ ਪਾਤਸ਼ਾਹ ਨੇ ਉਸ ਧਰਤ ਤੇ ਜਿਹੜਾ ਜ਼ਫਰਨਾਮੇ ਲਿਖੇ ਸੰਘਰਸ਼ ਸਿੱਖ ਸੰਘਰਸ਼ ਜਿਹੜਾ 78 ਤੋਂ 95 ਤੱਕ ਚੱਲਿਆ ਤੁਸੀਂ ਵੀ ਵੇਖਿਆ ਅਸੀਂ ਵੀ ਨੇੜਿਓਂ ਵੇਖਿਆ ਸੰਘਰਸ਼ ਦੇ ਵਿੱਚ ਅਲੱਗ ਅਲੱਗ ਜਥੇਬੰਦੀਆਂ ਦੇ ਅਲੱਗ ਅਲੱਗ ਸੋਚਣ ਦਾ ਢੰਗ ਹੁੰਦਾ ਹੈ ਫਰਕ ਵੀ ਰਹਿੰਦਾ ਪਰ ਮੁੱਦਾ ਜਿਹੜਾ ਹੈ ਉਹ ਇੱਕ ਹੁੰਦਾ ਇੱਥੇ ਬਾਹਰ ਇੱਕ ਗੱਲ ਦਾ ਬੜਾ ਇਹ ਰੌਲਾ ਪੈ ਰਿਹਾ ਹੈ ਕਿ ਸਰਦਾਰ ਫੂਲ ਲੱਖਾ ਸਿਧਾਣਾ ਅਤੇ ਦੀਪ ਸਿੱਧੂ ਦੇ ਖਿਲਾਫ ਨੇ ਇਹ ਗੱਲ ਸੱਚ ਹੈ ਪਹਿਲਾਂ ਤੁਸੀਂ ਗੁਰਦੁਆਰੇ ਦੀ ਗੱਲ ਕੀਤੀ ਆ ਅਸੀਂ ਤਾਂ ਨਾ ਜਿੱਦਾਂ ਤੁਰੇ ਆਪਾਂ ਸਾਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਕੀ ਸਮਾਨ ਲੈ ਕੇ ਤੁਰੇ ਆ ਅਸੀਂ ਸਾਡਾ ਜਵਾਬ ਸੀਗਾ ਵੀ ਸਭ ਤੋਂ ਪਹਿਲਾਂ ਸਾਨੂੰ ਅਮੀਰ ਵਿਰਸਾ ਸਾਡੇ ਕੋਲ ਮੁਗਲਾਂ ਦੇ ਖਿਲਾਫ਼ ਜਿਹੜਾ ਸਿੱਖ ਗੁਰੂਆਂ ਦਾ ਸ਼ਾਨਾ ਮੱਕਾ ਇਤਿਹਾਸ ਹੈ ਲੜਾਈ ਦਾ ਉਹ ਵਿਰਸਾ ਇਤਿਹਾਸ ਹੈ ਉਹ ਲੈ ਕੇ ਚੱਲੇ ਹਾਂ ਅਸੀਂ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਖਿਲਾਫ਼ ਸਾਡਾ ਸੰਘਰਸ਼ ਹੈ ਸਭ ਤੋਂ ਵੱਧ ਕੁਰਬਾਨੀਆਂ ਵਾਲਾ ਗਦਰੀ ਬਾਬਿਆਂ ਦਾ ਭਗਤ ਸਰਾਭਿਆਂ ਦਾ ਉਹ ਲੈ ਕੇ ਚੱਲੇ ਆ ਤੀਜੇ ਨੰਬਰ ਤੇ ਜਿਹੜਾ ਸਾਡੇ ਕੋਲ ਨੀਲਾ ਕੱਪੜਾ ਤੇ ਰਾਸ਼ਨ ਲੈ ਕੇ ਚੱਲੇ ਅਸੀਂ ਉਸ ਵਿਰਸੇ ਜਿਹੜਾ ਸਾਡਾ ਸ਼ਾਨਾ ਮੱਤਾ ਸਾਰੀ ਦੁਨੀਆਂ ਚ ਸਾਡਾ ਸਿਰ ਉੱਚਾ ਕਰਦਾ ਉਹ ਵਿਰਸੇ ਤੋਂ ਅਸੀਂ ਨਾਲ ਲੈ ਕੇ ਚੱਲੇ ਹਾਂ ਹੁਣ ਵੀ ਸਾਡੇ ਨਾਲ ਆ ਸਾਡੇ ਤੋਂ ਤੁਸੀਂ ਦੀਪ ਸਿੱਧੂ ਦੀ ਗੱਲ ਕਰਦੇ ਹੋ ਜੀ ਦੀਪ ਸਿੱਧੂ ਨਾਲ ਸਾਡਾ ਜਾਤੇ ਵਾਲਾ ਕੋਈ ਨੀ ਲੱਖਾ ਸੁਧਾਣਾ ਮੇਰਾ ਮਿੱਤਰ ਆ ਅਸੀਂ ਇਕੱਠੇ ਕੰਪੇਨਾਂ ਕੀਤੀਆਂ ਪੰਜਾਬੀ ਵਾਲੀ ਬੋਲੀ ਵਾਲੀ ਕੰਪੇਨ ਆ ਜਿਹੜੇ ਬੋਰਡ ਕਾਲੇ ਕਰਨ ਵਾਲੀ ਕੰਪੇਨ ਆ ਸਕੂਲਾਂ ਦੇ ਵਿੱਚ ਜਿਹੜੇ ਜਬਰੀ ਪੰਜਾਬੀ ਬੰਦ ਕਰਦੇ ਸੀਗੇ ਸਕੂਲਾਂ ਨੂੰ ਕਿਸਾਨ ਮੁੱਦਿਆਂ ਤੇ ਸੰਘਰਸ਼ ਹੈ ਸਾਡੇ ਨੇ ਸਭ ਤੋਂ ਜੇ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਇਹ ਕਿਸਾਨਾਂ ਦੀ ਮੌਤ ਦੇ ਵਰੰਤ ਹੈ ਜੇ ਕਾਨੂੰਨ ਰਹਿਣਗੇ ਤਾਂ ਕਿਸਾਨੀ ਨਹੀਂ ਰਹੂਗੀ ਇਹ ਸਭ ਟਿੱਕਰੀ ਨੂੰ ਅਸੀਂ ਸੋਚ ਹੈ ਨੀ ਸਾਡੀ ਕੋਈ ਪਰ ਅਸੀਂ ਉੱਥੇ ਆਪਣੇ ਆਪ ਨੂੰ ਗਰਾਊਂਡ ਕੀਤਾ ਹੋਇਆ ਵੀ ਉੱਥੇ ਪੋਲੀਟੀਕਲ ਏਜੰਡਾ ਨਹੀਂ ਲੈ ਕੇ ਆਵਾਂਗੇ ਦੀਪ ਸਿੱਧੂ ਨੂੰ ਦੇਖੋ ਜੀ ਉਹਨਾਂ ਨੇ ਅੱਡ ਜਦੋਂ ਤੋਂ ਅਸੀਂ ਸ਼ੁਰੂ ਕੀਤਾ 25 ਤਰੀਕ ਤੋਂ ਉਹਨਾਂ ਨੇ ਅੱਡ ਸ਼ੰਭੂ ਮੋਰਚਾ ਲੈ ਲਿਆ ਠੀਕ ਹੈ ਉਹਨਾਂ ਦਾ ਅਸੀਂ ਕਹਿੰਦੇ ਰਾਈਟ ਹੈ ਪਰ ਸਾਨੂੰ ਕੋਈ ਇਤਰਾਜ ਨਹੀਂ ਕੋਈ ਵੀ ਲਾਂਚ ਕਰ ਸਕਦੇ ਆ ਖਾਲਸਾ ਵਾਲਾ ਮੁੱਦਾ ਲਾਂਚ ਕਰ ਸਕਦੇ ਆ ਆਪਣਾ ਖੁਦ ਮੁਖਤਿਆਰੀ ਵਾਲਾ ਲਾਂਚ ਕਰ ਸਕਦੇ ਉਹਨਾਂ ਦਾ ਰਾਈਟ ਹੈ ਅਸੀਂ ਕੋਈ ਉਹਨਾਂ ਨੂੰ ਕਹਿ ਰਹੇ ਵੀ ਉਹਨਾਂ ਨੂੰ ਹਾਂ ਸਾਡਾ ਵੀ ਹੋ ਗਿਆ ਵੀ ਅਸੀਂ ਖੁਦ ਮੁਖਤਿਆਰੀ ਵਾਲੀ ਗੱਲ ਤੇ ਸਾਡੀ ਸਮਝ ਹੈ ਪਰ ਅਸੀਂ ਫੌਰੀ ਸਾਡਾ ਹੱਕ ਉਹਨਾਂ ਨੂੰ ਵਾਪਸ ਕਰਾਉਣ ਵਾਲੀ ਗੱਲ ਤੇ ਸੋ ਇਸ ਕਰਕੇ ਉਹਨਾਂ ਨੇ ਦੀਪ ਸਿੱਧੂ ਦੇ ਕੰਨੇ ਤੇ ਸਾਡਾ ਲੱਕ ਸੁਧਾਣੇ ਕਿਹੜਾ ਕੋਈ ਖਾਸ ਨੀ ਸਾਡਾ ਲੱਕ ਸੁਧਾਣੇ ਦਾ ਸਿਰਫ ਇਹ ਸੀਗਾ ਵੀ 500 ਕੱਲ ਵੀ ਗੱਲ ਹੈ ਮੈਂ ਦੂਸਰੇ ਸਿੱਖ ਇਤਿਹਾਸਕਾਰ ਸੁਖਦੇਵ ਸਿੰਘ ਹਟੋਕੇ ਜਿਹੜੇ ਆਪਣਾ ਵੀਰ ਸਿੰਘ ਹੈ ਜਿਹੜੇ ਵਧੀਆ ਗੀਤਕਾਰ ਆ ਜਿਹਨਾਂ ਨੇ ਰਣਜੀਤ ਬਾਵਾ ਦਾ ਜਿਹਨਾਂ ਨੇ ਗੀਤ ਗਾਇਆ ਸੀ ਸਾਨੂੰ ਮਾਣ ਹੈ ਵੀ ਉਹਨਾਂ ਨੇ ਸਾਡੀ ਲਾਜ ਰੱਖੀ ਹੈ ਰਣਜੀਤ ਬਾਵਾ ਝੋਕਿਆ ਸੀਗਾ ਪਰ ਵੀਰ ਸਿੰਘ ਨਹੀਂ ਝੁਕਿਆ ਪਰ ਅਸੀਂ ਸਾਡੇ ਤਿੰਨਾਂ ਦਾ ਗੱਲ ਹੋਈ ਹੈ ਸੁਖਪ੍ਰੀਤ ਸਿੰਘ ਉਦੋਂ ਨੇ ਸਾਡਾ ਸਨਮਾਨ ਕੀਤਾ ਵੀ ਬਿਲਕੁਲ ਛੋਟਾ ਛੋਟਾ ਸੰਘਰਸ਼ ਹੈ ਅਸੀਂ ਤੁਹਾਡੇ ਤੇ ਕੋਈ ਜਬਰੀ ਅਸੀਂ ਆਪਦੀ ਕੋਈ ਗੱਲ ਨਹੀਂ ਹੋ ਸਕਾਂਗੇ ਅਸੀਂ ਬੋਲਾਂਗੇ ਛੋਟਾ ਜੋ ਦਾਇਰਾ ਹੈਗਾ ਉਹਦੇ ਵਿੱਚ ਰਹਿ ਕੇ ਬੋਲਾਂਗੇ ਵੀਰ ਸਿੰਘ ਨੇ ਵੀ ਬੋਲਿਆ ਸਾਰਿਆਂ ਨੇ ਸਨਮਾਨ ਕੀਤਾ ਲੱਖਾ ਸਿੰਘ ਨੇ ਸਾਡਾ ਇੰਨੀ ਹੈਗਾ ਤੇ ਉਹਨੇ
पर फूल साहब ए एक सुनेहा जड़ा बहर जा रहा है उन्होंने करैक्ट करो वो ये जा रहा है कि दीप सिद्धू जड़ा सिख खासे के हिसाब के नाल वध अधिकारा की गल कर रहा है जिवें कल वो बरखा दत्त दे नाल भी झड़प हुई संत जरनैल सिंह खालसा नूं वह अतवादी कहती सी ते वो इस गल ते खड़ गया कहिंदा स्टेट टैररिज्म है ਇਹ ਤਾਂ ਨਹੀਂ ਸੁਨੇਹਾ ਜਾ ਰਿਹਾ ਵੀ ਤੁਸੀਂ ਜਿਹੜੀ ਸਿੱਖੀ ਖਾਸੇ ਤੋਂ ਜਾਂ ਸਿੱਖੀ ਸੰਘਰਸ਼ ਤੋਂ ਇੱਕ ਪਾਸੇ ਰਹਿਣਾ ਚਾਹੁੰਦੇ ਹੋ ਕਿਤੇ ਇਹ ਤਾਂ ਨਹੀਂ ਇਹਦਾ ਸੁਨੇਹਾ ਨਾ ਜੀ ਦੇਖੋ ਸਿੱਖ ਮਜਾਵਟੀ ਹੈ ਸਾਡੀ ਜਿਹੜੀ ਸਾਡੇ ਮੇਰੇ ਸੰਗਠਨ ਦੀ ਜਿਹੜੀ ਸਮਝ ਹੈ ਜੀ ਕਿਹਦੀ ਕ੍ਰਾਂਤੀ ਕਰੀ ਦੀ ਅਸੀਂ ਸਮਝਦੇ ਹਾਂ ਵੀ ਜਿਹੜੀ ਭਾਰਤ ਕੌਮਾਂ ਦਾ ਕੌਮੀਤਾਂ ਦਾ ਧਾਰਮਿਕ ਘੱਟ ਗਿਣਤੀਆਂ ਦਾ ਜੇ ਖਾਨਾ ਦੇਖੋ ਜੀ ਸਾਡੀ ਜਿਹੜੀ ਗੱਲ ਅਸੀਂ ਕਹਿੰਦੇ ਹਾਂ ਵੀ ਦੂਸਰੀਆਂ ਮੁਸਲਿਮ ਧਾਰਮਿਕ ਘੱਟ ਗਿਣਤੀਆਂ ਦੀ ਤਰ੍ਹਾਂ ਸਿੱਖ ਧਾਰਮਿਕ ਘੱਟ ਗਿਣਤੀ ਦੀ ਦਾਬੇ ਦਾ ਧੱਕੇ ਦਾ ਵਿਤਕਰੇ ਦਾ ਲਗਾਤਾਰ ਸ਼ਿਕਾਰ ਹੈ ਉਹਦਾ ਇਤਿਹਾਸ ਹੈ ਲੋਕ ਤੇ ਅਸੀਂ ਕਹਿੰਦੇ ਹਾਂ ਵੀ ਧਾਰਮਿਕ ਘੱਟ ਗਿਣਤੀਆਂ ਦੇ ਦਾਬੇ ਖਿਲਾਫ਼ ਲੜਨ ਦੀ ਵੀ ਲੋੜ ਹੈ ਪਰ ਉਹ ਇਹ ਜਿਹੜਾ ਸਾਡਾ ਫਰੰਟ ਹੈ ਇਸ ਫਰੰਟ ਤੋਂ ਨਹੀਂ ਲੜਾਈ ਲਈ ਉਹਦੇ ਖਾਤਰ ਵੱਖਰੇ ਫਰੰਟ ਦੀ ਲੋੜ ਹੈ ਆਜੇ ਤੇ ਵੱਖਰਾ ਫਰੰਟ ਉਹਨਾਂ ਮੰਗਾਂ ਤੇ ਲੜੂਗਾ ਅਸੀਂ ਅਸੀਂ ਜਿਹੜੇ ਸੋਚ ਵਾਲੇ ਹੈਗੇ ਅਸੀਂ ਉਹਦੇ ਸ਼ਾਮਿਲ ਹੋ ਜਾਵਾਂਗੇ ਇਸ ਕਰਕੇ ਇਹ ਜਿਹੜਾ ਹੈਗਾ ਫਰੰਟ ਬੜਾ ਹੋਇਆ ਜਾਂ ਕਹੋ ਸੰਯੁਕਤ ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ ਇਹ ਸਿਰਫ ਜਿਹੜੇ ਲਾ ਕਾਨੂੰਨ ਹੈ ਜਿਹੜੇ 58 ਵੀ ਸੌਂਦੇ ਜਿਹੜੇ ਤਾਂ ਜਿਹੜੇ ਉਹਨਾਂ ਨੇ ਕਾਨੂੰਨ ਪਾਸ ਕਰਕੇ ਖੇਤੀ ਖੇਤੀ ਕਿਸਾਨਾਂ ਵਿਰੋਧੀ ਕਾਨੂੰਨ ਖੇਤੀ ਨੂੰ ਖਤਮ ਕਰਨ ਵਾਲੇ ਕਾਨੂੰਨ ਦੋ ਆਰਡੀਨੈਂਸ ਕਾਨੂੰਨ ਨਹੀਂ ਬਣੇ ਇੱਕ ਬਿਜਲੀ ਵਾਲਾ ਜਿਹੜਾ ਹੁਣ ਤੱਕ ਐਕਟ ਚੱਲਦਾ ਸੀਗਾ ਸੂਬਿਆਂ ਨੂੰ ਅਧਿਕਾਰ ਸੀਗੇ ਬਿਜਲੀ ਸੰਬੰਧੀ ਕਾਨੂੰਨ ਬਣਾਉਣ ਦੇ ਉਹਨਾਂ ਦੇ ਪੈਦਾਵਾਰ ਦੇ ਉਹਨੂੰ ਬੰਦਣ ਦੇ ਉਹ ਸਾਰਾ ਕੰਪਨੀਆਂ ਨੂੰ ਅਧਿਕਾਰ ਦੇ ਤੇ ਸੂਬਿਆਂ ਤੋਂ ਅਧਿਕਾਰ ਖੋਲੇ ਇੱਕ ਜਿਹੜੇ ਇੰਟਲੈਕਚੁਅਲ ਹੈ ਭਾਵੇਂ ਸਿੱਖ ਇੰਟਲੈਕਚੁਅਲ ਹੈ ਭਾਵੇਂ ਕੋਈ ਹੋਰ ਉਹ ਸਰਕਾਰ ਦੇ ਨਾਲ ਸਹਿਮਤ ਨਹੀਂ ਕਹਿੰਦੇ ਅਸਹਿਮਤੀ ਦੀ ਆਵਾਜ਼ ਪ੍ਰਗਟ ਕਰਨ ਵਾਲੀ ਬੁੱਧੀਜੀਵੀ ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ ਸਾਡੀ ਮੰਗ ਹੈ ਇਸ ਅੱਖਾਂ ਦੇ ਵਿੱਚ ਤੇ ਉਹਨਾਂ ਨੇ ਜਿਹੜੇ ਲੋਕ ਧੱਕੇ ਇੰਟਲੈਕਚੁਅਲ ਹੈਗੇ ਆ ਲੋਕ ਖਤਰ ਬੋਲਦੇ ਆ ਆਪਣਾ ਉਹਨਾਂ ਤੇ ਜਿਹੜਾ ਬਰਨਾਖੋਰੀ ਦੇ ਤਹਿਤ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ ਚਾਹੀਦੇ ਨੇ ਪਰ ਫੂਲ ਸਾਹਿਬ ਜੇ ਰਾਜਨੀਤੀ ਚ ਆਪਾਂ ਸਥਿਰ ਨਹੀਂ ਹੋਵਾਂਗੇ ਫਿਰ ਪੱਕੇ ਤੌਰ ਤੇ ਇਹਨਾਂ ਦਾ ਹੱਲ ਕਿਵੇਂ ਹੋਊ ਰੋਪੜੀਆ ਜਿੰਦਾ ਤਾਂ ਰਾਜਨੀਤੀ ਚ ਲੱਗਣਾ ਨਾ ਆਪਾਂ ਸੰਘਰਸ਼ ਦੇ ਰਾਹ ਪਏ ਰਹਾਂਗੇ ਸਾਰੀ ਜ਼ਿੰਦਗੀ ਤੁਸੀਂ ਨਿੱਜੀ ਤੌਰ ਤੇ ਨਹੀਂ ਸੋਚਦੇ ਵੀ ਇਹਦਾ ਰਾਜਨੀਤਿਕ ਬਦਲਾ ਵੀ 2022 ਦੇ ਵਿੱਚ
ਤੁਸੀਂ ਵੀ ਇਸ ਦੇ ਵਿੱਚ ਹਿੱਸੇਦਾਰ ਬਣਨੇ ਚਾਹੀਦੇ ਹੋ? ਦੇਖੋ ਜੀ, ਅਸੀਂ ਰਾਜਨੀਤਿਕ ਬਦਲ ਚਾਹੁੰਦੇ, ਅਸੀਂ ਸਿਸਟਮ ਨੂੰ ਬਦਲਣਾ ਚਾਹੁੰਦੇ ਹਾਂ, ਨਾ ਕਿ ਅਸੀਂ ਇਕੱਲੀਆਂ ਸਰਕਾਰ ਤੋਂ ਬਦਲਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਸਰਕਾਰਾਂ ਤਾਂ 47 ਤੋਂ ਬਾਅਦ ਕਿੰਨੀਆਂ ਹੀ ਬਦਲ ਗਈਆਂ, ਪਰ ਸਿਸਟਮ ਨੀ ਬਦਲਿਆ। ਅਸਲ ਵਿੱਚ ਰਾਜ ਨੀ ਬਦਲਿਆ, ਰਾਜ ਉਹੀ ਜਿਹੜੀਆਂ ਤਾਕਤਾਂ ਦਾ 1947 ਤੋਂ ਪਹਿਲਾਂ ਰਾਜ ਸੀਗਾ, ਉਹ ਚਲ ਵੱਖਰੀ ਵਿਆਖਿਆ ਵੀ ਹੈਗੀ ਟਾਈਮ ਥੋੜਾ ਆਪਣੇ ਕੋਲੇ। ਰਾਜ ਨੀ ਬਦਲਿਆ, ਸਿਸਟਮ ਨੀ ਬਦਲਿਆ, ਸਿਰਫ ਸਰਕਾਰਾਂ ਬਦਲ ਗਈਆਂ ਨੇ। ਹਰ ਨਵੀਂ ਸਰਕਾਰ ਉਸੇ ਸਿਸਟਮ ਦੇ ਵਿੱਚ ਕੋਈ ਵੀ ਸਰਕਾਰ ਬਣ ਜਾਏ, ਜੇ ਮੈਂ ਤੁਹਾਨੂੰ ਕਹਿਣਾ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾ ਦਿਓ, ਜੇ ਮੈਂ ਜੋ ਉਹ ਮਲਟੀਨੈਸ਼ਨਲ ਕੰਪਨੀਆਂ ਨਾਲ ਸਮਝੌਤੇ ਕੀਤੇ ਆ, WTO ਵਰਗੇ ਸਮਝੌਤੇ ਕੀਤੇ ਆ, ਸਾਡੇ ਦੇਸ਼ ਦੇ ਆਰਥਿਕਤਾ ਨੂੰ, ਸਾਡੇ ਪਾਣੀਆਂ ਨੂੰ, ਸਾਡੇ ਕੁਦਰਤੀ ਸਾਧਨਾਂ ਨੂੰ ਲੁੱਟਣ ਦੀ ਖਾਤਰ, ਸਾਡੀ ਕਿਰਤ ਨੂੰ ਲੁੱਟਣ ਦੀ ਖਾਤਰ, ਜਿੰਨਾ ਚਿਰ ਉਹ ਸਮਝੌਤੇ ਸਮਝੇ ਤੁਸੀਂ ਬਾਹਰ ਨੀ ਆਉਂਦੇ, ਸਾਡਾ ਦੇਸ਼ ਬਾਹਰ ਨੀ ਆਉਂਦਾ, ਉਹਨਾਂ ਚਿਰ ਭਾਵੇਂ ਮੈਂ ਪ੍ਰਧਾਨ ਮੰਤਰੀ ਬਣ ਜਾ, ਉਹਦੇ ਵਿੱਚ ਕੋਈ ਬਦਲਾਅ ਨੀ ਹੋਊਗਾ ਲੋਕਾਂ ਦੀ ਹਾਲਤ। ਸਾਡੇ ਇਹ ਸੋਚ ਹੈ, ਇਸ ਕਰਕੇ ਨੇ ਵੱਡੇ ਵੱਡੀ ਤਬਦੀਲੀ ਦੀ ਲੋੜ ਹੈ ਸਿਸਟਮ ਦੇ ਵਿੱਚ। ਅਸੀਂ ਇਕੱਲਾ ਦੇਸ਼ ਦੇ ਵਿੱਚ ਧਾਰਮਿਕ ਬਹੁ ਗਿਣਤੀ ਆ ਉਹਦੇ ਗੁਲਾਮ ਆਇਆ ਸੀ, ਕੌਮਾਂਤਰੀ ਪੱਧਰ ਤੇ ਵੀ ਗੁਲਾਮ ਆਇਆ ਸੀ, ਇਹ ਜਿਹੜੀ ਕੌਮਾਂਤਰੀ ਗੁਲਾਮੀ ਆ ਭਾਵੇਂ ਦੇਸ਼ ਦੀ ਬਹੁ ਗਿਣਤੀ ਦੀ ਗੁਲਾਮੀ ਆ, ਉਹਨੂੰ ਕੱਟਣ ਦੀ ਖਾਤਰ ਵੱਡੀ ਪਾਰਟੀ ਦੀ ਲੋੜ ਹੈ, ਵੋਟਾਂ ਰਾਹੀਂ ਸਾਡਾ ਹੈਗਾ ਵੀ ਵੋਟਾਂ ਰਾਹੀਂ ਵੀ ਨਹੀਂ ਤਬਦੀਲੀ ਹੁੰਦੀ ਹੈ। ਸਰਦਾਰ ਕਪੂਰ ਸਿੰਘ ਹੋਣਾਂ ਦੀ ਗੱਲ ਯਾਦ ਆ ਗਈ, ਉਹਨੂੰ ਕਹਿੰਦੇ ਤੁਹਾਨੂੰ CM ਬਣਾ ਦਈਏ, ਉਹ ਕਹਿੰਦੇ CM ਦੀ ਤਾਂ ਪਾਵਰ ਮੇਅਰ ਵਰਗੀ ਵੀ ਨਹੀਂ, ਮੈਂ ਬਦਨਾਮੀ ਕਰਾਉਣੀ ਹੈ। ਇਹ ਗੱਲ ਤੁਹਾਡੀਆਂ ਗੱਲਾਂ ਅਤੇ ਦੀਪ ਸਿੱਧੂ ਦੀਆਂ ਲੱਖੇ ਸਿਧਾਣੇ ਦੀਆਂ ਗੱਲਾਂ 'ਚ ਮੈਨੂੰ ਕੋਈ ਬਾਹਲਾ ਫਰਕ ਤਾਂ ਨਹੀਂ ਲੱਗ ਰਿਹਾ, ਪਰ ਕਈ ਵਾਰ ਉਹਦਾ ਜਿਹੜਾ ਪੜਚੋਲਣ ਦਾ ਢੰਗ ਹੋ ਸਕਦਾ। ਅਖੀਰ ਦੇ ਵਿੱਚ ਇੱਕ ਬੇਨਤੀ, ਤੁਸੀਂ ਵੀ ਜਾਣਾ ਬਾਹਰ ਕਿਤੇ, ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਹੈ। ਬਾਹਰ ਜਿਹੜੀ ਇੱਕ ਗੱਲ ਚੱਲ ਰਹੀ ਹੈ, ਤੁਹਾਡੇ ਉਹ ਸੰਘਰਸ਼ ਦੇ ਨਾਲ ਦੀ ਇੱਕ ਜਥੇਬੰਦੀ ਦੇ ਪ੍ਰਧਾਨ ਨੇ ਅਗਰਾਹਾਂ ਆਉਣੀ ਜਦ ਕਿਸੇ ਮੀਡੀਆ ਨੂੰ ਮੁਖਾਤਬ ਹੁੰਦੇ ਨੇ, ਮੁੜ ਮੁੜ ਕੇ ਦੰਦੀਆਂ ਜਿਹੜੀਆਂ ਕੱਢਣੀਆਂ ਨੇ, ਉਹ ਸੁਨੇਹਾ ਨਹੀਂ ਵਧੀਆ ਜਾਂਦਾ। ਮਸਖਰੇ 'ਚ ਗੱਲ ਕਰਨੀ, 4-5 ਬੰਦੇ ਆਲੇ ਦੁਆਲੇ ਬਿਠਾ ਕੇ ਗੋਲ ਗੱਲ ਕਰਨੀ, ਪੱਤਰਕਾਰ ਦੀ ਗੱਲ ਕਰਦੇ ਕਰਦੇ ਕਹਿਣਾ ਹੁਣ ਆਹ ਮੁੰਡੇ ਨੂੰ ਪੁੱਛ ਲਓ, ਜਾਂ ਹੱਸੀ ਜਾਣਾ ਬਿਨਾਂ ਮਤਲਬ। ਤੁਹਾਨੂੰ ਮੈਂ ਬੇਨਤੀ ਕਰਦਾ, ਜਦ ਪੱਤਰਕਾਰਾਂ ਦੇ ਸਨਮੁਖ ਹੋਣਾ, ਤੁਸੀਂ 30-31 ਜਣੇ ਰਲ ਕੇ ਕੋਈ ਪਬਲਿਕ ਰਿਲੇਸ਼ਨ ਦਾ ਗਰੁੱਪ ਬਣਾਓ, 2 ਸਪੋਕਸ ਪਰਸਨ ਹੋਣ ਉਹ ਮੀਡੀਆ ਨਾਲ। ਜਿਵੇਂ ਹੁਣ ਮੈਂ ਕੱਲ੍ਹ ਵਾਲੀ ਤੁਹਾਡੀ ਜਦ ਮੀਡੀਆ ਨਾਲ ਤੁਸੀਂ ਮੁਖਾਤਬ ਹੋ ਰਹੇ ਸੀ, ਤੁਸੀਂ ਸ਼ੁਰੂ ਹੋਏ, ਉਸ ਤੋਂ ਬਾਅਦ ਡਾਕਟਰ ਦਰਸ਼ਨਪਾਲ ਆ ਗਏ, ਡਾਕਟਰ ਉਹਦੇ ਬਾਅਦ ਸਰ ਰਾਜੇਵਾਲ ਆ ਗਏ, ਇੱਕ ਬੰਦਾ ਹੀ ਬੋਲੇ, ਆਲੇ ਦੁਆਲੇ ਬੰਦੇ ਬੈਠੋ, ਆਪਣੀ ਭਾਸ਼ਾ 'ਚ ਬੋਲੋ, ਠੋਕ ਕੇ ਬੋਲੋ, ਹਿੰਦੀ ਉਹ ਸਭ ਸਮਝਦੇ ਨੇ, ਹਿੰਦੀ ਅਤੇ ਪੰਜਾਬੀ, ਆਪਣੀ ਭਾਸ਼ਾ ਦੇ ਵਿੱਚ ਬੋਲ ਕੇ ਜਿਹੜਾ ਸੁਨੇਹਾ ਦਿਓ। ਇਹ ਇੱਕ ਸਾਡੇ ਵੱਲੋਂ ਬਾਹਰ ਵੱਸਦੇ ਪਰਦੇਸੀ ਜਿੰਨੇ ਖਾਲਸਾ ਹੈ ਉਹਨਾਂ ਨੇ ਇਹ ਸੁਨੇਹਾ ਦਿੱਤਾ ਕਿ ਪਬਲਿਕ ਰਿਲੇਸ਼ਨ ਦਾ ਇੱਕ ਜਿਹੜਾ ਵਧੀਆ 2 ਜਾਂ 3 ਜਣੇ ਜਿਨ੍ਹਾਂ ਦੀ ਪਕੜ ਹੋਵੇ ਮਾਈਕ 'ਤੇ, ਉਹ ਜਿਹੜਾ ਉਹ ਇੱਕ ਜ਼ਰੂਰ ਬਣਾਓ। ਅਤੇ ਅਖੀਰ 'ਚ ਬਾਹਰ ਸੁਣਨ ਵਾਲਿਆਂ ਨੂੰ ਮੈਂ ਤੁਹਾਡਾ ਸੁਨੇਹਾ, ਅਤੇ ਇੱਕ ਸਾਡੇ ਮਨ ਦੇ ਵਿੱਚ ਹੈ ਕਿ ਬਾਬਾ ਧੰਨਾ ਸਿੰਘ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਦਾ ਜਿਹੜਾ ਖਿਆਲ ਰੱਖਣ ਲਈ ਆਰਥਿਕ ਤੌਰ 'ਤੇ ਬਾਹਰ ਬੈਠੇ ਅਸੀਂ ਕੀ ਕਰ ਸਕਦੇ ਹਾਂ, ਇਹ ਵੀ ਸੁਨੇਹਾ ਦੇ ਕੇ ਜਾਓ ਜੀ। ਜਿਹੜਾ ਸਾਡਾ ਸੁਨੇਹਾ ਜੀ, ਸਾਰੇ ਦੇਸ਼ ਵਿਦੇਸ਼ 'ਚ ਬੈਠੇ ਸਾਡੇ ਜਿਹੜੇ ਸਿੱਖ ਵੀਰ ਆ, ਪੰਜਾਬੀ ਵੀਰ ਆ, ਪੰਜਾਬ ਦੀ ਮਿੱਟੀ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਸਾਡਾ ਇਹੀ ਸੰਦੇਸ਼ ਹੈ, ਜਾਂ ਕਹਿ ਲਓ ਸਾਡੀ ਅਪੀਲ ਹੈ ਵੀ ਉਹ ਇਹ ਸੰਘਰਸ਼ ਇਕੱਲੇ ਲੋਕਾਂ ਦਾ ਸੰਘਰਸ਼ ਬਣ ਗਿਆ ਜੀ, ਹਾਂਜੀ, ਲੋਕਾਂ ਦਾ ਸੰਘਰਸ਼ ਬਣ ਗਿਆ। ਇਹਦੇ ਵਿੱਚ ਆਪਣੇ ਥਾਂ ਬੈਠੇ ਉਹ ਠੀਕ ਹੈ, ਉਹ ਇਹ ਨੀ ਆ ਸਕਦੇ ਇੰਡੀਆ 'ਚ ਦਿੱਲੀ 'ਚ ਆ ਕੇ ਸਾਡੇ ਨਾਲ ਬੈਠ ਜਾਣ, ਅਸੀਂ ਘੇਰਿਆ ਹੋਇਆ ਚਾਰੇ ਪਾਸਿਆਂ ਤੋਂ ਦਿੱਲੀ ਨੂੰ, ਸਾਨੂੰ ਪਤਾ ਵੀ ਦੇਖੋ ਮੈਂ ਦੇਖ ਜੀ ਤੁਹਾਡਾ ਚੈਨਲ ਰਾਹੀਂ ਮੈਂ ਤੁਹਾਨੂੰ ਜਿਹੜੇ ਤੁਸੀਂ ਚੈਨਲ ਨੂੰ ਚਲਾ ਰਹੇ ਹੋ, ਕਹਿੰਦਾ ਬਿਲਕੁਲ ਹਮਲੇ ਦੇ ਥੱਲੇ ਹੈ ਜਿਹੜੀ ਸੈਂਟਰ ਦੀ ਸਰਕਾਰ ਹੈ, ਅਸੀਂ ਸਮਝਦੇ ਹਾਂ ਫਾਸ਼ੀਵਾਦੀ ਸਰਕਾਰ ਹੈ, ਉਹ ਛੇਤੀ ਕਿਤੇ ਐ ਮੰਨ ਗਏ ਉਹਦੇ, ਜੇ ਕੋਈ ਡੈਮੋਕਰੇਟ ਸਰਕਾਰ ਉਹਦੇ ਮੰਨ ਗਏ ਵੀ ਜਿਹੜੇ ਚੈਨਲ ਜਿਹਨਾਂ ਦੇ ਕਾਨੂੰਨ ਕਿਸਾਨਾਂ ਦੇ ਖਾਤਰ ਕਾਨੂੰਨ ਬਣਾਇਆ, ਉਹ ਬੈਠੇ ਇੱਥੇ ਬਦਲ ਦੇ ਉਹਨੂੰ ਇਹ, ਕਿਉਂਕਿ ਉਹਨਾਂ ਨੇ ਤਾਂ ਆਪਦਾ ਧੱਕੇ ਨਾਲ ਲਾਗੂ ਕਰਨਾ ਨਾ, ਜਿਹੜੀਆਂ ਕੰਪਨੀਆਂ ਦੇ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਉਹਨਾਂ ਨੇ ਬਣਾਈਆਂ ਨੇ, ਉਹਨਾਂ ਨੂੰ ਹੰਕਾਰ ਆ ਵੀ ਸਾਡੇ ਕੋਲ ਫੌਜ ਆ, ਸਾਡੇ ਕੋਲ ਪੁਲਿਸ ਹੈ, ਕਿਸੇ ਦੁਨੀਆ ਦੀ ਵੱਡੀ ਫੌਜ ਆ ਸਾਡੇ ਕੋਲੇ, ਅੱਛਾ ਜੀ ਉਹ ਹੰਕਾਰ 'ਚ ਨੇ ਜਿਹੜਾ ਇੱਕ ਤਾਨਾ ਸ਼ਾਹ ਵਾਲਾ ਹੰਕਾਰ ਹੁੰਦਾ, ਤੇ ਸਾਨੂੰ ਲੱਗਦਾ ਵੀ ਉਹ ਸਾਡੇ ਤੇ ਛੇਤੀ ਕਿਤੇ ਉਹ ਸਾਡੇ ਨਹੀਂ ਮੰਨਣਗੇ, ਸਾਡੇ ਤੇ ਅਟੈਕ ਕਰਨਗੇ, ਸਾਡੇ ਤੇ ਹਮਲਾ ਕਰਨਗੇ, ਅਸੀਂ ਬਿਲਕੁਲ ਤਿਆਰ ਹੈ, ਪਰ ਹੁਣ ਜੇ ਉਹ ਹਮਲਾ ਕਰਨਗੇ ਤਾਂ ਇੱਕ ਵਿਰੋਧ ਦੇ ਢੇਰ ਨੂੰ ਫਿਰ ਜੀ ਅੱਗ ਲਾਉਣ ਵਾਲੀ ਗੱਲ ਹੋਊਗੀ, ਤੇ ਇਸ ਕਰਕੇ ਅਸੀਂ ਕੋਈ ਸਾਨੂੰ ਇਹਨਾਂ ਤੋਂ ਉਮੀਦ ਨੀ ਵੀ ਉਹ ਸਾਡੀਆਂ ਇਹ ਗੱਲਾਂ ਮੰਨ ਲੈਣਗੇ,
ਅਸੀਂ ਸ਼ਾਤਮਈ ਸਾਡੇ ਸਿੱਖਾਂ ਗੁਰੂਆਂ ਨੇ ਸਿਖਾਇਆ ਜਾਵਰ ਨੂੰ ਸਵਰ ਨਾਲ ਝੱਲਾ ਗਏ ਅਸੀਂ ਅਸੀਂ ਪਹਿਲਾਂ ਕੋਈ ਅਟੈਕ ਨੀ ਕਰਾਂਗੇ ਆਪਣੇ ਡਿਫੈਂਸ ਦੀ ਖਾਤਰ ਆਪਣੇ ਬਚਾਅ ਦੀ ਖਾਤਰ ਸਾਨੂੰ ਸਾਡੇ ਕੋਲ ਕੀ ਹੈ ਝੰਡਿਆ ਤੇ ਡੰਡੇ ਹੈ ਠੀਕ ਹੈ ਅਸੀਂ ਕੋਈ ਸਾਡੇ ਕੋਲ ਰਖਲ ਨੀ ਸਾਡੇ ਕੋਲ ਕੋਈ ਥੋਪ ਨੀ ਅਸੀਂ ਪਹਿਲੇ ਸਵਾਮੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪਹਿਲਾਂ ਸੰਦੇਸ਼ ਦਿੱਤਾ ਵੀ ਜਾਵਰ ਨੂੰ ਸਵਰ ਨਾਲ ਸੋ ਪਹਿਲਾਂ ਅਸੀਂ ਅਸੀਂ ਕਹਾਂਗੇ ਫਿਰ ਖੀਰ ਆਏ ਹੁੰਦੇ ਆ ਵੀ ਇੱਕ ਗੀਤ ਕਹਿੰਦੇ ਹੁੰਦੇ ਆ ਫਿਰ ਇੱਕ ਸਮੇਂ ਤੇ ਜਦੋਂ ਜਿਹੜਾ ਹੁਕਮਰਾਨ ਬੋਲਾ ਹੋ ਜਾਵੇ ਫਿਰ ਕਰਤਾਰਾ ਬੋਲਦੀਆਂ ਨੇ ਬੰਦੇ ਨੀ ਬੋਲਦੇ ਫਿਰ ਉਹਦੀ ਸਟੇਜ ਆ ਜਾਂਦੇ ਹੁੰਦੇ ਆ ਇਸ ਕਰਕੇ ਇਸਦਾ ਲੰਬੇ ਲੜਾਈ ਲਈ ਮਾਨਸਿਕਤਾ ਉੱਤੇ ਤਿਆਰ ਹੈ ਦੇਖੋ ਜੀ ਮੇਰੀ ਉਮਰ 60 ਸਾਲ ਦੀ ਹੋ ਗਈ 73 ਸਾਲ ਦੇ ਇੰਡੀਆ ਦੇ ਵਿੱਚ ਇਸ ਉਮਰ ਹੈ 10 ਕੁ ਸਾਲ ਅਸੀਂ ਰਹਿ ਗਏ ਅਸੀਂ ਹੋਰ ਇਤਬਾਰ ਕਰਨਾ ਕੀ ਹੈ ਸਾਡੇ ਸਰੀਰ ਇੱਥੇ ਲੱਗ ਜੂਗਾ ਅਸੀਂ ਤਿਆਰ ਹੈ ਸਾਡਾ ਕੋਈ ਫੌਰੀ ਮਹੱਤਵ ਨਹੀਂ ਸਾਡਾ ਕੋਈ ਪੋਲੀਟੀਕਲ MLA ਬਣਦਾ ਨਹੀਂ ਨਾ ਅਸੀਂ ਕੋਈ MP ਬਣਨਾ ਨਾ ਅਸੀਂ ਪੰਜਾਬ ਦੀਆਂ ਸੀਟਾਂ ਧਿਆਉਣਾ ਅਸੀਂ ਲੜਾਂਗੇ ਤੇ ਅਖੀਰ ਤੇ ਮੈਂ ਗੱਲ ਕਹੂੰਗਾ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਨ੍ਹਾਂ ਦੇ ਗੁਰੂਆਂ ਦੇ ਨਾਂ ਤੇ ਪੰਜਾਬ ਵੱਸਦਾ ਉਹਨਾਂ ਦਾ ਅੱਜ ਜਿਹੜੇ ਬਾਨੀ ਹੈ ਸਾਡੇ ਉਹਨਾਂ ਦਾ ਅੱਜ ਅਸੀਂ ਇੱਥੇ ਮੋਰਚੇ ਦੇ ਵਿੱਚ ਮਨਾਇਆ ਉਹਨਾਂ ਦਾ ਸਮਾਗਮ ਤੇ ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਹੈਗੀਆਂ ਰਾਜੇ ਸ਼ੇ ਮੁਕੱਦਮ ਕੁੱਤੇ ਉਹਨਾਂ ਨੂੰ ਅਸੀਂ ਉੱਥੇ ਦੱਸਿਆ ਤੇ ਅੱਜ ਦੇ ਵੀ ਜਿਹੜੇ ਹਾਕਮ ਹੈ ਜਿਹਨਾਂ ਨੂੰ ਗੁਰੂਆਂ ਨੇ ਉਦੋਂ ਕਿਹਾ ਸੀਗਾ ਅੱਜ ਦੇ ਹਾਕਮ ਦੇ ਰਾਜੇ ਸ਼ੇ ਮੁਕੱਦਮ ਕੁੱਤੇ ਹੈ ਅੱਜ ਦੇ ਹਾਕਮ ਦੇ ਮੌਜੂਦਾ ਨਵੇਂ ਮੁਗਲ ਹੈ ਉਸੇ ਭਾਵ ਦਾ ਨਾਲ ਸਾਨੂੰ ਲੜਨਾ ਪਊ ਜਿਹਨਾਂ ਨੇ ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰਗੋਬਿੰਦ ਸਿੰਘ ਜੀ ਲੜੇ ਨੇ ਜੀ ਤੇ ਅਸੀਂ ਉਹਨਾਂ ਨੂੰ ਵਿਰਸੇ ਨੂੰ ਕਿਵੇਂ ਭੁੱਲ ਜਾਣੀ ਜਿਹੜੀ ਤੁਸੀਂ ਗੱਲ ਕੀਤੀ ਗ੍ਰਾਹਾਂ ਨੂੰ ਜੀ ਠੀਕ ਆ ਅਸੀਂ ਸਾਨੂੰ ਦੁੱਖ ਹੈ ਵੀ ਇੱਕ ਦਫੇ ਬੰਦੇ ਅਜੇ ਵੀ ਹੈ ਜਿਹੜੀ ਮੇਰੇ ਕੋਈ ਕੋਈ ਪੱਠ ਦੇ ਵਿੱਚ ਪੁਲਿਸ ਉਹਦੇ ਹਾਲ ਦਾ ਨਾਰਾ ਵੀ ਲਾਤਾ ਤਾਂ ਪ੍ਰਧਾਨ ਨੇ ਉਹਦੀ ਬੇਇੱਜ਼ਤੀ ਕੀਤੀ ਹੈ ਮਤਲਬ ਬਹੁਤ ਤੰਗ ਦਿੰਦੇ ਆ ਉਹਨਾਂ ਨੂੰ ਧਰਮ ਘੱਟ ਗਿਣਤੀ ਦਾ ਮਸਲੇ ਨੀ ਸਮਝਦੇ ਕੋਈ ਉਹ ਤਾਂ ਕਹਿੰਦੇ ਆ ਵੀ ਸਿੱਖਾਂ ਦੀ ਬਹੁਤ ਗਿਣਤੀ ਦਾ ਪੰਜਾਬ ਚ ਹਿੰਦੂ ਘੱਟ ਗਿਣਤੀ ਚ ਹਿੰਦੂਆਂ ਤੇ ਜ਼ਬਰ ਹੋ ਰਿਹਾ ਸਿੱਖ ਜ਼ਬਰ ਕਰ ਰਹੇ ਨੇ ਇਹੋ ਜਿਹੀ ਜਿਹੜੀ ਕੋਈ ਨੱਕਰ ਸ਼ੀਰੀ ਸੋਚ ਹੈ ਇਸੇ ਕਰਕੇ ਸਾਡੇ ਕਿਹੜਾ ਰੋਲਦੇ ਨੇ ਸਾਡੇ ਜਿਹੜੇ ਰੋਲਦੇ ਨੇ ਆਉਂਦੇ ਉਹ ਵਿੱਚ ਰਾਜ ਨਾ ਜਾਣ ਹੋਰ ਵੀ ਠੀਕ ਹੈ ਕਿਸਾਨ ਮੁੱਦਿਆਂ ਤੇ ਬੋਲ ਰਹੇ ਨੇ ਪਰ ਉਹ ਆਪਦਾ ਵੱਖਰੇ ਆਪਦੀ ਚੱਲ ਰਹੇ ਆ ਵੱਖਰੇ ਉਹਨਾਂ ਦੇ ਸਟੇਜਾਂ ਹੋਣਗੇ ਸਾਡੇ ਨੂੰ ਸਟੇਜ ਨੀ ਸਾਂਝੀ ਕਰਦੇ ਉਹ ਬਿਲਕੁਲ ਇਸ ਕਰਕੇ ਜੇ ਇੱਕ ਕੋਈ ਨੱਕਰ ਸ਼ੀਰੀ ਕੋਈ ਇਹੋ ਜਿਹੀ ਹੈਗੀ ਹੈ ਘੱਟੋ ਘੱਟ ਉਹਦੀ ਕੀ ਧੰਨਵਾਦ ਫੂਲ ਸਾਹਿਬ ਬਹੁਤ ਬਹੁਤ ਭਾਈ ਸਾਹਿਬ ਤੇ ਨਵਕਿਰਨ ਪੱਤੀ ਦਾ ਧੰਨਵਾਦ ਫਿਰ ਤੁਹਾਡੇ ਨਾਲ ਗੱਲਬਾਤ ਹੋ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਗੁਰੂ ਨਾਨਕ ਪਾਤਸ਼ਾਹ ਦੇ ਇਸ ਪੁਰਬ ਤੇ ਜਿਨ੍ਹਾਂ ਨੇ ਬਾਬਰ ਨੂੰ ਜਾਵਰ ਕਿਹਾ ਬਾਹਰ ਵੱਸਦੇ ਅਸੀਂ ਸਾਹ ਸਾਹ ਨਾਲ ਤੁਹਾਨੂੰ ਵੇਖਦੇ ਹਾਂ ਇੱਕੋ ਹੀ ਬੇਨਤੀ ਆ ਕਿ ਰਲ ਕੇ ਰਹੋ ਅੰਦਰ ਬੈਠ ਕੇ ਗੱਲ ਕਰ ਲਿਓ ਬਾਹਰ ਸੁਨੇਹਾ ਨਾ ਚਲ ਜਾਵੇ ਦੁਸ਼ਮਣ ਬਾਤ ਕਰੇ ਅਣਹੋਣੀ ਕਿਤੇ ਸਾਡੇ 'ਤੇ ਉਹ ਚੜ੍ਹ ਕੇ ਆਵੇ ਅਤੇ ਅਸੀਂ ਅਲੱਗ ਹੋਏ ਬੈਠੀਏ ਇੱਕੋ ਹੀ ਬੇਨਤੀ ਹੈ ਅਤੇ ਗੁਰੂ ਪਾਤਸ਼ਾਹ ਅੰਗ ਸੰਗ ਰਹਿਣਗੇ ਤੁਸੀਂ ਫੂਲ ਮਹਾਰਾਜ ਦੀ ਧਰਤੀ ਤੋਂ ਆਏ ਹੋ ਜਿੱਥੇ ਛੇਵੇਂ ਪਾਤਸ਼ਾਹ ਨੇ ਜਿੱਤਾਂ ਦਰਜ ਕੀਤੀਆਂ ਦਸਵੇਂ ਪਾਤਸ਼ਾਹ ਨੇ ਅਤੇ ਤੁਹਾਡਾ ਸੰਘਰਸ਼ ਦਾ ਜਿਹੜਾ ਉਹ ਇਲਾਕਾ ਰਿਹਾ ਪੂਲਾ ਪੂਲੀ ਦੇ ਯੋਧੇ ਪਿਛਲੇ ਸੰਘਰਸ਼ ਦੇ ਵਿੱਚ ਗੁਰਜੀਤ ਸਿੰਘ ਕਾਕਾ ਗੁਰਮੀਤ ਸਿੰਘ ਮੀਤਾ ਹੋਣੀ ਚੜ੍ਹਦੀ ਕਲਾ ਦੇ ਵਿੱਚ ਆਪਣਾ ਆਪ ਵਾਰ ਕੇ ਗਏ ਨੇ ਅਸੀਂ ਉਸ ਦੇ ਚਸ਼ਮਦੀਦ ਗਵਾਹ ਅਤੇ ਗੁਰੂ ਪਾਤਸ਼ਾਹ ਕਿਰਪਾ ਰੱਖੇ ਆਉਣ ਵਾਲੇ ਦਿਨਾਂ 'ਚ ਫਿਰ ਗੱਲ ਹੋਊ ਸ਼ੁਭ ਸ਼ਾਮਾਂ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਸਰ ਸੁਰਜੀਤ ਸਿੰਘ ਫੂਲ ਕ੍ਰਾਂਤੀਕਾਰੀ ਯੂਨੀਅਨ ਦੇ ਪ੍ਰਧਾਨ ਨੇ ਗੱਲਾਂ ਬਾਤਾਂ ਤੁਸੀਂ ਸੁਣ ਲਈਆਂ ਫਰਕ ਨਹੀਂ ਕਈ ਵਾਰ ਵੱਧ ਫਰਕ ਲੱਗਣ ਲੱਗਦਾ ਆਪਾਂ ਫਰਕ ਪਾਉਣ ਦਾ ਕੋਸ਼ਿਸ਼ ਕਰਦੇ ਹਾਂ ਸੋਚ ਸਰਦਾਰ ਸੁਰਜੀਤ ਸਿੰਘ ਫੂਲ ਦੀ ਸਿੱਧੀ ਹੈ ਆਪਣਾ ਆਪਣੀ ਸੋਚਣੀ ਹੁੰਦੀ ਹੈ ਕਈਆਂ ਨੂੰ 2022 ਦਿਖਦਾ ਕਈਆਂ ਨੂੰ ਹੁਣ ਦਾ ਸਮਾਂ ਦਿਖਦਾ ਪਰ ਉਹ ਜੇ ਸਿੱਖ ਸੰਘਰਸ਼ ਸਿੱਖ ਕਦਰਾਂ ਕੀਮਤਾਂ ਤੋਂ ਪਰਾਂ ਹਟ ਕੇ ਬੈਠੇ ਆ ਇਹ ਨਹੀਂ ਗੱਲ ਨਿਕਲੀ ਉਹਦੇ ਵਿੱਚੋਂ ਬਿਲਕੁਲ ਆਪਣੀ ਆਪਣੀ ਸੋਚਣੀ ਹੈ ਦੋ ਸਕੇ ਭਾਈ ਇੱਕ ਮਾਂ ਦੇ ਪੇਟੋਂ ਜਨਮ ਲੈ ਕੇ ਉਹਨਾਂ ਦੀ ਸੋਚਣੀ ਜਿਹੜੀ ਆ ਅਲੱਗ ਹੁੰਦੀ ਹੈ ਸੋ ਆਪਾਂ ਪੋਜ਼ਿਟਿਵ ਰਹਿ ਕੇ ਸਾਰਿਆਂ ਦਾ ਸਤਿਕਾਰ ਕਰੀਏ ਆਪਣੇ ਵੱਲੋਂ ਸੁਨੇਹਾ ਹੀ ਦਈਏ ਵੀ ਭਾਈ ਰਲ ਕੇ ਰਹੋ ਰਲ ਕੇ ਰਹੋ ਵਪਾਰਕ ਸੰਦੇਸ਼ਾਂ ਤੋਂ ਪਹਿਲਾਂ ਦੋ ਕਾਲਰ ਵੇਟ ਕਰ ਰਹੇ ਨੇ ਉਹਨਾਂ ਨਾਲ ਗੱਲ ਕਰਕੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਅਤੇ ਅੱਜ ਦੀਆਂ ਚੁਣੌਤੀਆਂ ਇਹਦੇ 'ਤੇ ਆਖਰੀ 20 ਮਿੰਟ ਗੱਲ ਕਰਾਂਗਾ ਸਰ ਅਮਰਜੀਤ ਸਿੰਘ ਸੰਧੂ ਜੀ ਲਾਈਨ ਨੰਬਰ 1 ਸਰਦਾਰ ਹਰਜੀਤ ਸਿੰਘ ਜੀ ਤੁਹਾਨੂੰ ਤੇ ਸਾਰੇ ਦੁਨੀਆਂ ਵਿੱਚ ਵੱਸਦੇ ਸਿੱਖ ਤੇ ਦੂਸਰੇ ਭਾਈਚਾਰੇ ਨੂੰ ਗੁਰੂ ਨਾਨਕ ਦੇਵ ਜੀ ਦੇ ਸਮਾਗਮ ਤੇ ਲੱਖ ਲੱਖ ਵਧਾਈ ਹੋਵੇ ਤੁਹਾਨੂੰ ਵੀ ਬਾਈ ਜੀ ਤੇ ਦੂਸਰੀ ਗੱਲ ਮੈਂ ਕਹਾਂਗਾ ਤੁਹਾਡਾ ਧੰਨਵਾਦ ਤੁਸੀਂ ਬੜੇ ਵਧੀਆ ਬੈਲੈਂਸ ਰੱਖ ਕੇ ਗੱਲ ਕੀਤੀ ਆ ਜਿਹੜੀ ਉਹਨਾਂ ਦੇ ਵਿੱਚ ਦਿਮਾਗ ਵਿੱਚ ਕੋਈ ਮਾੜੀ ਥੋੜੀ ਵੀ ਹੋਵੇਗੀ
ਉਹ ਵੀ ਨਿਕਲ ਜਾਏਗੀ। ਸੋ ਬਹੁਤ ਵਧੀਆ ਗੱਲ ਕੀਤੀ ਆ, ਮੇਰੀ ਬੇਨਤੀ ਆ ਤੁਹਾਨੂੰ ਇਹ ਕਿ ਕੱਲ ਮੈਂ ਗਾਣਾ ਇੱਕ ਸੁਣਿਆ ਸੀ ਆਪਣੇ ਸਰਦਾਰ ਕੁਲਦੀਪ ਸਿੰਘ ਹੋਣਾ ਦੇ ਪ੍ਰੋਗਰਾਮ ਤੇ ਮੋਦੀ ਨੂੰ ਫਟਕਾਰ, ਤੇ ਜੇ ਉਹ ਵੀ ਵਿੱਚ ਕਿਤੇ ਲਾ ਦਿਓ ਤੇ ਬੜੀ ਤੁਹਾਡੀ ਮਿਹਰਬਾਨੀ। ਬਹੁਤ ਵਧੀਆ ਗੱਲ ਕੀਤੀ ਆ ਤੁਸੀਂ, ਤੇ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਚੜ੍ਹਦੀ ਕਲਾ ਰਹੋ, ਤੇ ਇਸ ਤਰ੍ਹਾਂ ਹੀ ਆਪਾਂ ਇੱਥੇ ਇਕਮੁੱਠ ਹੋ ਕੇ ਉਹਨਾਂ ਲੋਕਾਂ ਵੀਰਾਂ ਨੂੰ ਸਾਥ ਦਈਏ, ਤੇ ਜੋ ਵੀ ਅਗਾਂਹ ਆਉਣ ਵਾਲਾ ਪ੍ਰੋਗਰਾਮ ਸਿੱਖਾਂ ਵੱਲੋਂ, ਕਿਸਾਨਾਂ ਵੱਲੋਂ, ਹਿੰਦੁਸਤਾਨ ਦੇ ਲੋਕਾਂ ਵੱਲੋਂ, ਭਾਰਤ ਦੇ ਲੋਕਾਂ ਵੱਲੋਂ ਆਏਗਾ, ਉਹਨਾਂ ਤੇ ਜੋ ਤੁਸੀਂ ਦੱਸੋਗੇ ਉਹਦੇ ਨਾਲ ਨਾਲ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ। ਮਿਹਰਬਾਨੀ, ਥੈਂਕ ਯੂ, ਧੰਨਵਾਦ ਜੀ ਸਰਾਜ ਜੀ ਸੰਧੂ ਸਾਹਿਬ। ਸਰਾਬ ਬੰਤ ਸਿੰਘ ਤੂਰ ਜੀ, ਲਾਈਨ ਨੰਬਰ 3। ਗੱਲ ਸਾਹਿਬ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤੂਰ ਸਾਹਿਬ। ਗੱਲ ਸਾਹਿਬ, ਇਹਨਾਂ ਨੇ ਕਿਹਾ ਸੀਗਾ ਵੀ ਕੱਲ ਮੋਦੀ ਨੂੰ ਇਹਨਾਂ ਨੇ ਫਟਕਾਰ ਪਾਈ, ਤੇ ਮੈਨੂੰ ਵੀ ਕੱਲ ਬੈਠੇ ਬੈਠੇ ਨੂੰ ਫੇਰ ਇੱਕ ਚੇਤਾ ਆ ਗਿਆ ਜੀ, ਕਿਸਾਨੀ ਜੜਾ ਪੱਟੂ ਨੂੰ ਤੁਰ ਪਈ ਮੋਦੀ ਦੀ ਜਨਮੀ ਰਾਏ ਦੀਆਂ। ਮੈਂ ਇੱਕ ਫੇਰ ਲਿਖ ਲਈ ਸੀ ਕਵਿਤਾ, ਮੈਂ ਲਿਖਾ ਦੀ ਨੀ ਪੈਸੇ ਜੀ, ਜੇ ਆਖੋ ਤਾਂ ਮੈਂ ਬੋਲ ਦਿੰਦਾ। ਹਾਂਜੀ ਸੁਣਾ ਦਿਓ ਜੀ, ਪਰ ਥੋੜੀ ਜੀ ਸੁਣਾ ਦਿਓ, ਫਿਰ ਮੇਰੇ ਕੋਲ ਸਮਾਂ ਘੱਟ ਗਿਆ। ਠੀਕ ਆ ਜੀ। ਕਿਸਾਨੀ ਜੜਾ ਪੱਟੂ ਨੂੰ ਤੁਰ ਪਈ ਮੋਦੀ ਦੇ ਜ਼ੁਲਮੀ ਰਾਜ ਦੀਆਂ, ਮਾੜੀ ਨਾਲ ਸਾਰਿਆਂ ਦੇ ਕੀਤੀ ਇਹਨੇ ਰੱਤ ਗਰੀਬਾਂ ਦੀ ਪੀਤੀ, ਦੁਨੀਆਂ ਬੈਠੀ ਸੀ ਮੂੰਹ ਸੀਤੀ, ਢਿੱਲੀਆਂ ਸੁਰਾਂ ਸੀ ਸਾਜਦੀਆਂ, ਜਵਾਨੀ ਜੜਾ ਪੱਟੂ ਨੂੰ ਤੁਰ ਪਈ ਇਸ ਜ਼ੁਲਮੀ ਰਾਜ ਦੀਆਂ, ਬੇੜੀ ਨਾਲ ਪਾਪਾਂ ਦੇ ਭਰਤੀ ਪਾਣੀ, ਮਾੜੀ ਨਾਲ ਗਰੀਬਾਂ ਕਰਤੀ, ਦਿੱਲੀ ਦੀ ਛੋਟੀ ਪੈ ਗਈ ਧਰਤੀ, ਗੱਲਾਂ ਹੁਣ ਹੋਣਗੀਆਂ ਕਾਜ ਦੀਆਂ, ਮੁੜ ਕੇ ਨਵੰਬਰ ਯਾਦ ਕਰਾ ਤਾ, ਪਾਣੀ ਨਾਲ ਪਛਾੜਾ ਪਾਤਾ, ਤੁਸੀਂ ਕਿਹੜਾ ਨਵਾਂ ਖੋਲਿਆ ਖਾਤਾ, ਗੱਲਾਂ ਹੁਣ ਹੋਣਗੀਆਂ ਬਾਜ ਦੀਆਂ, ਆਹ ਹੁੰਦੀਆਂ ਗਰੀਬਾਂ ਦੀਆਂ ਬੁਰੀਆਂ ਗੱਲਾਂ ਵਿੱਚ ਵਿਦੇਸ਼ਾਂ ਦੇ ਤੁਰੀਆਂ, ਸਾਡੇ ਵੱਜਣ ਕਾਲਜੇ ਛੁਰੀਆਂ, ਸਿੰਘਾਂ ਦੀ ਰਾਜ ਦੀਆਂ, ਕਿਸਾਨੀ ਜੜਾਂ ਪੱਟੂ ਨੂੰ ਤੁਰ ਪਈ ਮੋਦੀ ਦੇ ਜ਼ੁਲਮੀ ਰਾਜ ਦੀਆਂ। ਧੰਨਵਾਦ ਜੀ। ਧੰਨਵਾਦ ਤੂਰ ਸਾਹਿਬ। ਕਾਲਰ ਹੋਰ ਲੈ ਲਵਾਂ, ਅਤੇ ਉਸ ਤੋਂ ਬਾਅਦ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲਬਾਤ ਕਰਨੀ ਹੈ। ਬਾਕੀ ਕਾਲਰਸ ਮੈਂ ਬੇਨਤੀ ਕਰੂੰ ਥੋੜ੍ਹਾ ਜਿਹਾ ਹੋਲਡ ਕਰ ਲਿਓ। ਸਾਹ ਗੁਰਮੁਖ ਸਿੰਘ ਦਿਓਲ ਜੀ, ਲਾਈਨ ਨੰਬਰ 2। ਹਾਂਜੀ, ਸਤਿ ਸ਼੍ਰੀ ਅਕਾਲ ਸਾਹਿਬ। ਸਤਿ ਸ਼੍ਰੀ ਅਕਾਲ ਵੀਰ ਜੀ। ਸਾਹਿਬ ਦੇਖੋ, ਜਿਹੜਾ ਹੁਣ ਨੋ ਡਾਊਟ ਕਿਸਾਨ ਜਥੇਬੰਦੀਆਂ ਨੇ ਕੰਮ ਸ਼ੁਰੂ ਕੀਤਾ ਗਾ, ਪਰ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਜਿਹੜਾ ਸਮੁੱਚਾ ਸੰਘਰਸ਼ ਆ, ਹੁਣ ਇਹ ਕਿਸਾਨ ਯੂਨੀਅਨਾਂ ਕਰਕੇ ਨਹੀਂ ਚੱਲ ਰਿਹਾ, ਇਹ ਸਮੁੱਚੇ ਪੰਜਾਬ ਦੀ ਮੰਨ ਲਓ ਜਿਹੜੀ ਮਾਨਸਿਕਤਾ, ਆਪਣੇ ਸੱਭਿਆਚਾਰ, ਇਤਿਹਾਸ, ਕੁਦਰਤੀ ਬਾਤਾਂ ਜੁੜੀ ਹੋ ਆ ਸੰਸਾਰ ਵਿੱਚ, ਉਹਨਾਂ ਸਾਰਿਆਂ ਦੀ ਸਪੋਰਟ ਹੈ ਇਹਦੇ। ਮਗਰ ਹੁਣ ਖਾਸ ਕਰਕੇ ਦੁਆਬੇ ਦੇ ਵਿੱਚ ਜਾਂ ਮਾਝੇ 'ਚ, ਦੁਆਬੇ 'ਚ ਕੋਈ ਯੂਨੀਅਨ ਨਹੀਂ ਹੈਗੀ, ਪਰ ਸਾਡੇ ਲਗਭਗ ਹਰ ਪਿੰਡ 'ਚੋਂ ਲਾਗੇ ਛਾਗੇ 'ਚੋਂ ਦੋ ਇੱਕ ਦੋ ਟਰਾਲੀਆਂ ਗਈਆਂ, ਗੱਡੀਆਂ 'ਚ ਬੰਦੇ ਗਏ ਆ, ਤੇ ਉਹਨਾਂ ਨੂੰ ਇਹਨਾਂ ਨੂੰ ਪਤਾ ਹੋਣਾ ਚਾਹੀਦਾ, ਇਹ ਇੱਕ ਵਿਚਾਰਧਾਰਕ ਲਈ ਆਪਣੀ ਸਮੱਸਿਆ ਛੱਡ ਕੇ ਨਹੀਂ ਅੱਗੇ ਚੱਲ ਰਿਹਾ, ਕਿਉਂਕਿ ਇਹਨਾਂ ਦੀਆਂ ਇਹ ਹੁਣ ਕਾਂਗਰਸਾਂ ਵਾਲੇ ਹੁਣ ਜਾਂ ਹੁਣ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਲੋਕ ਇਹਨਾਂ ਕਰਕੇ ਨਹੀਂ ਗਏ ਹੈਗੇ, ਇਹਨਾਂ ਦੀਆਂ ਜਥੇਬੰਦੀਆਂ ਸ਼ਾਇਦ ਸ਼ੰਭੂ ਹੋਣਾ ਟੱਪਦੀਆਂ, ਇਹ ਮੰਨ ਲਓ ਇਹਨਾਂ ਨੂੰ ਪੱਕੇ ਹੁਣ, ਕਿਉਂਕਿ ਜਿਹੜੀ ਹੁਣ ਇਹਨੀ ਗੱਲ ਕੀਤੀ ਆ ਵੀ ਅਸੀਂ ਪੁਰਾਣੇ ਇਤਿਹਾਸ ਨੂੰ ਲੈ ਕੇ, ਹੁਣ ਪ੍ਰੈਜੈਂਟ ਜਿਹੜਾ ਸਾਡਾ ਪਹਿਲਾਂ 84 ਵਾਲਾ ਸੰਘਰਸ਼ ਆ, ਉਹ ਵੀ ਸਾਡਾ ਮਾਣ ਮੱਤਾ ਇਤਿਹਾਸ, ਉਹਦੀ ਗੱਲ ਤੱਕ ਨਹੀਂ ਕਰਕੇ ਰਾਜੀ ਹੁੰਦੇ, ਪਰ ਮੈਨੂੰ ਕੋਈ ਚਲੋ ਅਫਸੋਸ ਨਹੀਂ, ਕਿਉਂਕਿ ਆਪਾਂ ਇਸ ਸਮੇਂ ਇੱਦਾਂ ਦੀਆਂ ਗੱਲਾਂ ਕਰਦੇ ਨਹੀਂ ਚੰਗੇ ਲੱਗਦੇ, ਤੇ ਅਸੀਂ ਚਾਹੁੰਦੇ ਵੀ ਨਹੀਂ ਹੈਗੇ ਹੁਣ ਉੱਥੇ ਬਿਸ਼ਕ ਦੀਪ ਹੋਵੇ, ਲੱਖਾ ਹੋਵੇ, ਜਾਂ ਕਿਉਂਕਿ ਉਹ ਇਕੱਲੀ ਦੀਪ ਹੋਣਾ ਵੀ ਇਹੀ ਕੁਆਸਚਨੇ ਆ ਵੀ ਜੇ ਉਹ ਵੀ ਹੈ ਨਾ ਉੱਥੇ ਕੋਈ ਦੂਸ਼ਣਬਾਜੀ, ਕਿਉਂਕਿ ਦਿੱਲੀ ਦੇ ਨਾਲ ਹੁਣ ਜਿੱਥੇ ਤੁਹਾਡਾ ਸਿਧਾਂਤਕ ਤੌਰ ਤੇ ਪੇਚਾ ਪਿਆ, ਉੱਥੇ ਤੁਸੀਂ ਉਹਨੇ ਤੁਹਾਨੂੰ ਸਾਰੇ ਸਵਾਲ ਪੁੱਛਣੇ ਆ, ਇਹ ਜਿਹੜਾ ਕਹਿੰਦੇ ਆ ਵੀ ਅਸੀਂ ਸਮਾਜ ਬਦਲਣਾ, ਇਹਨਾਂ ਨੂੰ ਵੀ ਉੱਦਾਂ ਦੇ ਕੁਆਸਚਨ ਪੁੱਛਣੇ ਜੇ ਉਹਨਾਂ ਨੂੰ ਖਾਲਿਸਤਾਨ ਜਾਂ ਸੰਤ ਭਿੰਡਰਾਂ ਵਾਲੇ ਬਾਰੇ ਪੁੱਛੇ ਜਾਂਦੇ ਆ ਵੀ ਤੁਸੀਂ ਬਿਨਾਂ ਉਹ ਤਖ਼ਤ ਕਿੱਦਾਂ ਪਲਟ ਲਉਂਗੇ, ਜਾਂ ਕੋਈ ਹਿੰਦੂ ਰਾਈਟਰ ਆ, ਤੇ ਮੇਰਾ ਕਹਿਣ ਤੋਂ ਭਾਵ ਇਹ ਆਪਣੇ ਵਿਚਾਰ ਇਹ ਆਪਣੇ ਚੱਲਦੇ ਰਹਿੰਦੇ ਆ, ਮਾੜੇ ਮੋਟੇ ਵਿਰੋਧ ਇਹ ਘਰ ਛੱਡਣਾ ਚਾਹੀਦਾ, ਪਰ ਘੱਟੋ ਘੱਟ ਮੀਡੀਆ ਸਾਹਮਣੇ ਇੱਦਾਂ ਦੀਆਂ ਗੱਲਾਂ ਨਾ ਲਿਆਵੋ, ਤੇ ਜੇ ਲਿਆਉਣੀਆਂ ਉਹਦੇ ਤੌਰ ਤੇ ਫਿਰ ਹਰ ਇੱਕ ਨੂੰ ਨੇ ਹੀ ਜਵਾਬ ਦੇਣੇ ਪੈਣੇ ਆ, ਤੇ ਮੇਰੇ ਖਿਆਲ ਨਾਲ ਖਾਸ ਕਰਕੇ ਸਿੱਖ ਸਭਿਆਚਾਰ ਤੋਂ ਬਗੈਰ ਤਾਂ ਇਹ ਇੱਕ ਜਕਾਰਿਆਂ ਤੋਂ ਬਗੈਰ ਤਾਂ ਇੱਕ ਮੰਨ ਲਓ ਉੱਥੇ ਐਟ ਨਹੀਂ ਪੱਟ ਸਕਦੇ, ਸਾਰਿਆਂ ਨੂੰ ਪਤਾ ਜਿਹੜੇ ਆਪਾਂ ਨੂੰ ਕਹਿੰਦੇ ਕਹਾਉਂਦੇ ਉੱਥੇ ਨਾਸਤਕ ਜਾਂ ਕਾਮਰੇਡ ਕਹਾਉਂਦੇ ਕਿ ਜਿਹੜੇ ਇਕੱਲੇ ਸਿੱਖੀ ਵੱਲ ਦੌੜਦੇ ਆ, ਉਹ ਵੀ ਜਕਾਰੇ ਲਾ ਲਾ ਕੇ ਸਾਰਾ ਕੁਛ ਕਰਦੇ ਸੀਗੇ, ਮੇਰੇ ਖਿਆਲ ਨਾਲ ਰਲ ਮਿਲ ਕੇ ਸਾਨੂੰ ਵੀ ਜੇ ਕੋਈ ਜਥੇਬੰਦੀਆਂ ਨਾਲ ਵੀ ਸੰਬੰਧ ਇੱਥੇ ਇੱਕ ਦੂਜੇ ਨੂੰ ਆਪਣੇ ਇਹਨਾਂ ਨੂੰ ਪ੍ਰੈਸ਼ਰ ਪਾਓ, ਇੱਕ ਦੂਜੇ ਦੇ ਵਿਰੋਧ ਚ ਨਹੀਂ, ਜਿਹੜਾ ਬੰਦਾ ਉੱਥੇ ਬੁਲਾ ਰਿਹਾ ਆ, ਹੁਣ ਦੀਪ ਮੇਨਸਟ੍ਰੀਮ ਮੀਡੀਆ ਨੂੰ ਦੁਨੀਆਂ ਦੇ ਨੂੰ ਹੈਂਡਲ ਕਰ ਸਕਦਾ ਆ, ਹੁਣ ਇਹ ਠੀਕ ਆ ਪੰਜਾਬੀ ਮੀਡੀਆ ਨੂੰ ਹੈਂਡਲ ਕਰ ਸਕਦੇ, ਪਰ ਹੁਣ ਜਿਹੜੀਆਂ ਉੱਥੇ ਕੱਲ ਬਾਕਾ ਦਾ ਅੰਗਰੇਜ਼ੀ ਸੀ ਜਾਂ ਪ੍ਰਿੰਟ ਨੂੰ ਉਹਨੇ ਕੀਤੀ ਇੰਟਰਵਿਊ, ਉਹਨਾਂ ਨੂੰ ਇਹਨਾਂ ਦੇ ਵਿੱਚੋਂ ਕੋਈ ਬੰਦਾ ਨਹੀਂ ਉੱਦਾਂ ਦੀਆਂ ਗੱਲਾਂ ਤੇ ਕਰ ਸਕਦਾ, ਇਹਨਾਂ ਨੂੰ ਵੀ ਪਤਾ ਆ, ਤੇ ਇਹਨਾਂ ਨੂੰ ਚਾਹੀਦਾ ਉੱਦਾਂ ਦੇ ਮੁੰਡੇ ਬਿਸ਼ਕ ਜਿਹੜੇ ਵੀ ਮਰਜ਼ੀ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਮੀਡੀਆ ਨੂੰ ਹੈਂਡਲ ਕਰਨ ਲਈ, ਕਿਉਂਕਿ ਇਹ ਇਸ਼ੂ ਇਕੱਲਾ ਕਿਸਾਨੀ ਨਾਲ ਨਹੀਂ, ਸਟੇਟ ਨੇ ਪੂਰੀ ਰੰਗਤ ਦੇਣੀ ਹੁੰਦੀ ਆ, ਅੱਗੇ ਵੀ ਜਿਹੜੇ ਸੰਘਰਸ਼ ਇੱਦਾਂ ਹੀ ਲੜੇ ਜਾਂਦੇ ਹੁੰਦੇ ਗੇ, ਉਹ ਆਪਾਂ ਨੂੰ ਲੱਗਦੇ ਖੜੇ ਉਹ ਫਿਰ ਪੂ ਸੀਗੇ, ਉਦੋਂ ਵੀ ਇੱਦਾਂ ਹੀ ਸੀਗੇ ਸਾਡੇ ਪੰਜਾਬ ਦੇ ਮਸਲਿਆਂ ਨਾਲ ਸੰਬੰਧ ਸੀਗੇ ਜਿੱਦਾਂ ਸਾਨੂੰ ਅੱਜ ਲੱਗਦੇ ਆ, ਮੇਰੇ ਖਿਆਲ ਨਾਲ ਇਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੀਦੀ। ਧੰਨਵਾਦ ਜੀ ਦਿਓਲ ਸਾਹਿਬ।
ਲਾਈਨ ਨੰਬਰ 1 ਟਾਂਡੀ ਜੀ ਤੁਸੀਂ ਏਅਰ ਤੇ ਹੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਜੀ ਤੁਹਾਡੀ ਜਿੱਦਾਂ ਕਹਿ ਲਓ ਵੀ ਸਿਹਤ ਠੀਕ ਠਾਕ ਆ ਜੀ ਹੁਣ ਵਧੀਆ ਜੀ ਠੀਕ ਹੈ ਗੁਰੂ ਕਿਰਪਾ ਧੰਨਵਾਦ ਹਾਂਜੀ ਹਾਂਜੀ ਤੇ ਬਾਕੀ ਜੀ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੀ ਸਾਰਿਆਂ ਨੂੰ ਵਧਾਈ ਹੋਵੇ ਜੀ ਵਧਾਈ ਉਹਨੇ ਹੀ ਸਲਸਫਾ ਚਲਾਇਆ ਸੀ ਇਹ ਤੇ ਉੱਥੇ ਜਿਹੜਾ ਇਹ ਕਿਸਾਨੀ ਦਾ ਅੰਦੋਲਨ ਆ ਨਾ ਉਹਦੇ ਵਿੱਚ ਵੀ ਜਿੱਦਾਂ ਗੁਰੂ ਨਾਨਕ ਦੇਵ ਜੀ ਦਾ ਸਲਸਫਾ ਚੱਲ ਰਿਹਾ ਜਿੱਦਾਂ ਲੰਗਰ ਤੇ ਉਤਸ਼ਾਹ ਕਿਸਾਨਾਂ ਦਾ ਬਹੁਤ ਆ ਤੇ ਮੈਂ ਗੱਲ ਕਰਨੀ ਸੀ ਸਾਡੇ ਲੀਡਰ ਇੱਕ ਵਾਰੀ ਫਿਰ ਸਾਨੂੰ ਧੋਖਾ ਦੇ ਗਏ ਮਾਸਟਰ ਤਾਰਾ ਸਿੰਘ ਵਾਂਗ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਇਹ ਬਿੱਲ ਪਾਸ ਹੋ ਰਿਹਾ ਸੀਗਾ ਇਹਨੇ ਸੈਨ ਹੱਥ ਵੱਢ ਕੇ ਦੇਤੇ ਉਹਨਾਂ ਤੇ ਸੈਨ ਕਰ ਦਿੱਤੇ ਏਦਾਂ ਹੀ ਬਾਦਲ ਹੋਣੀ ਕੀਤੀ ਹੈ ਸਿਮਰਨ ਕੌਰ ਬਾਦਲ ਆ ਇਹ ਵਿਰੋਧ ਉੱਥੇ ਜਦੋਂ ਬਿੱਲ ਪਾਸ ਹੋ ਰਿਹਾ ਸੀ ਇਹ ਵਿਰੋਧ ਕਰ ਸਕਦੇ ਸੀਗੇ ਏਦਾਂ ਹੀ ਭਗਵੰਤ ਮਾਨ ਵਿਰੋਧ ਕਰ ਸਕਦਾ ਸੀ ਜਿੱਦਾਂ ਪਹਿਲਾਂ ਤਾਂ ਬੜੇ ਉਹ ਮੇਜ਼ਾਂ ਦੇ ਉੱਤੇ ਚੜ ਜਾਂਦੇ ਜਾਂ ਵਿਰੋਧ ਤਾਂ ਕਰਦੇ ਹੁਣ ਸਾਰੀ ਗੱਲਬਾਤ ਤਾਂ ਇਹ ਸੈਂਟਰ ਦੇ ਹੱਥ 'ਚ ਦੇਤੀ ਆ ਉਹ ਜੋ ਮਰਜ਼ੀ ਕਰਦੇ ਹੁਣ ਮੋਦੀ ਦਾ ਕੱਲ੍ਹ ਭਾਸ਼ਣ ਸੀ ਅੱਧਾ ਘੰਟੇ ਦਾ ਉਹਦੇ ਵਿੱਚ ਉਹੀ ਗੱਲ ਸਲਸਫਾ ਸਮਝਾ ਰਿਹਾ ਸੀ ਉਹ ਪੁਰਾਣੀ ਜਿੱਦਾਂ ਜਵਾਹਰ ਲਾਲ ਨਹਿਰੂ ਸਮਝਾਉਂਦਾ ਸੀਗਾ ਏਦਾਂ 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 ਮਾਸਟਰ ਤਾਰਾ ਸਿੰਘ ਹੁਣਾਂ ਨੂੰ ਉਹੋ ਹੀ ਮੋਦੀ ਹੁਣ ਕਰ ਰਿਹਾ ਅਰੀਅਲ ਬੰਦਾ ਆ ਉਹ ਉਹਨੇ ਨਹੀਂ ਦਸ ਤੋਂ ਮਤ ਸੋਣਾ ਪਰ ਛੇਤੀ ਫੈਸਲਾ ਹੋ ਜਾਣਾ ਦਿੱਲੀ ਦੇ ਵਿੱਚ ਜਿੱਦਾਂ ਦਾ ਦਿੱਲੀ ਸਾਰੀ ਕਿਸਾਨਾਂ ਨੇ ਘੇਰ ਲੈਣੀ ਆ ਸੰਘ ਤਿੱਕਰ ਆ ਜਾਣਾ ਕੰਮ ਉਹਨਾਂ ਦੇ ਤੇ ਮੁਸ਼ਕਲ ਹੋ ਜਾਣੀ ਆ ਜੇ ਫੈਸਲਾ ਹੋਊਗਾ ਤਾਂ ਛੇਤੀ ਹੋਊਗਾ ਨਹੀਂ ਤਾਂ ਫਿਰ ਜਿੱਦਾਂ ਉਹਨਾਂ ਨੂੰ ਭਰਮਾਉਂਦੇ ਆ ਨਾ ਸ਼ਾਹੀਨ ਬਾਗ ਵਾਂਗ ਇੱਕ ਪਾਸੇ ਬਹਿ ਜਾਣ ਉਹ ਸਮਝਦੇ ਅਜੇ ਵੀ ਉਹ ਇਹ ਲੀਡਰਸ਼ਿਪ ਕਰਦੇ ਵੀ ਅਜੇ ਵੀ ਲੋਕ ਬੁੱਧੂ ਆ ਤੇ ਉਹ ਲੋਕ ਸਾਡੇ ਨਾਲ ਹੀ ਖੜੇ ਹੋ ਜਾਣਾ ਕਦੀ ਕੁਛ ਕਹਿੰਦੇ ਕਦੀ ਕੁਛ ਕਹਿੰਦੇ ਪਰ ਮੈਨੂੰ ਤਾਂ ਇਹ ਬਿੱਲ ਇਸ ਗੱਲ ਦੇ ਵਧਾਈ ਦੇ ਪਾਤਰ ਆ ਪੰਜਾਬ ਵੀ ਇੱਥੇ ਵੀ ਵੀ ਇੰਨੀ ਐਜੂਕੇਸ਼ਨ ਹੋ ਗਈ ਆ ਇੱਕ ਬੱਚੇ ਬੱਚੇ ਦੀ ਜਵਾਨ ਤੇ ਇਹ ਬਿੱਲ ਆ ਗਿਆ ਨਹੀਂ ਤਾਂ ਪਤਾ ਨੀ ਹੁੰਦਾ ਲੀਡਰ ਪਹਿਲਾਂ ਸਾਨੂੰ ਬਹੁਤ ਧੋਖੇ ਦੇ ਗਏ ਹੁਣ ਵੀ ਦਿੱਤਾ ਆ ਵੈਸੇ ਤੇ ਇਹ ਤਾਂ ਲੀਡਰਾਂ ਦੀ ਸੀਗੀ ਇਹ ਨੀ ਮੋਹਰੇ ਹੋ ਕੇ ਜਾਣਾ ਸੀਗਾ ਹੁਣ ਆਹ ਗੱਲ ਜ਼ਰੂਰ ਕਹਿਣ ਵੀ ਤੁਸੀਂ ਕੀ ਕੀਤਾ ਲੀਡਰ ਹੁਣ ਆਪ ਘਰ ਬੈਠੇ ਹੋ ਆ ਤੇ ਹੁਣ ਬੱਚੇ ਬੱਚੇ ਵਿਚਾਰੇ 12 ਸਾਲ ਦਾ ਬੱਚਾ ਬੁੱਢੀ ਮਾਈ ਦੇਖ ਲਓ 90 ਸਾਲ ਦੀ ਉੱਥੇ ਗਈ ਉਹ ਆ ਜਿੱਦਾਂ ਕਹਿ ਲਓ ਬਈ ਬੱਚੇ ਬੱਚੇ ਦੇ ਬਿੱਲ ਉਹ ਹੁਣ ਸਾਨੂੰ ਬੁੱਧੂ ਨਹੀਂ ਬਣਾ ਸਕਦੇ ਜਿੱਦਾਂ ਹੁਣ ਅਜੇ ਵੀ ਮੋਦੀ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਆਪਾਂ ਨਹੀਂ ਅੱਜ ਇਹੀ ਬਿੱਲ ਹੋਊਗਾ ਜੀ ਇਹ ਤਾਂ ਬਿੱਲ ਪਹਿਲਾਂ ਹੀ ਸੀਗੇ ਫਸਲ ਤਾਂ ਪਹਿਲਾਂ ਹੀ ਬੰਦਾ ਬਾਹਰ ਜਾ ਕੇ ਵੇਚ ਸਕਦੇ ਆਲੂ ਰੋਲਦੇ ਹੀ ਆ ਦਿੱਲੀ ਜਾ ਕੇ ਵੇਚਦੇ ਹੀ ਲੋਕ ਕਦੀ ਬੰਬੇ ਜਾ ਕੇ ਵੇਚਦੇ ਹੀ ਲੋਕ ਇਹ ਤਾਂ ਮਤਲਬ ਕਹਿਣ ਦਾ ਕਿ ਇਹ ਹੁਣ ਉਹਨਾਂ ਨੂੰ ਗੱਲ ਮੰਨਣੀ ਚਾਹੀਦੀ ਆ ਤੇ ਬਾਕੀ ਰੌਲਾ ਬੌਲਾ ਨੀ ਸਾਡਾ ਇੱਕ ਮੁੱਦਾ ਹੈਗਾ ਖਾਲਿਸਤਾਨ ਦਾ ਉਹ ਵੱਖਰਾ ਮੁੱਦਾ ਆ ਵਿੱਚ ਇਹ ਨਾ ਵੀ ਉਹਦਾ ਹਿੰਦੀ ਮੀਡੀਆ ਇਹੀ ਗੱਲ ਕਹਿ ਰਿਹਾ ਵੀ ਜਿੱਦਾਂ ਕਹਿ ਲਓ ਖਾਲਿਸਤਾਨੀ ਆ ਗਿਆ ਇੱਥੇ ਆ ਗਿਆ ਉਹ ਇਹ ਵੀ ਕਰਨਾ ਚਾਹੁੰਦੇ ਆ ਕਿ 2-4 ਝੰਡੇ ਵੀ ਸਾਨੂੰ ਦਿਸ ਪੈਣ ਕਿਤੇ ਨਾ ਕਿਤੇ ਖਾਲਿਸਤਾਨ ਦੇ ਵੀ ਇੱਦਾਂ ਸ਼ਰਾਰਤੀ ਆਂਸਰ ਜ਼ਰੂਰ ਵਿੱਚ ਬਾਂਡ ਗਾ ਜਿਹੜਾ ਮੀਡੀਏ ਤੇ ਨਾ ਜਿਹੜਾ ਹਿੰਦੀ ਮੀਡੀਆ ਇੱਥੇ ਦੇ ਹਿੰਦੂ ਜਾਂ ਬਾਹਰਲਾ ਹਿੰਦੂ ਜਿਹੜਾ ਆ ਉਹ ਮਤਲਬ ਭੜਕ ਜਾਂਦਾ ਜਿੱਦਾਂ ਕਹਿ ਲਓ ਉਹਦੇ ਤੋਂ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਗਲਤ ਸੰਦੇਸ਼ ਦਿੱਤਾ ਉਹਨੇ ਮਤਲਬ ਹਿੰਦੀ ਮੀਡੀਆ ਵਾਲੇ ਨੇ ਉਹ ਕੀ ਮੰਗਾ ਇਹੀ ਸੀ ਆਨੰਦਪੁਰ ਦਾ ਮਜ਼ਾ ਤਾਂ ਹਾਈ ਕੁਛ ਸੀਗਾ ਸਾਰਾ ਕੁਛ ਤਾਂ ਇਸ ਕਰਕੇ ਉਹਨੂੰ ਗਲਤ ਸੰਦੇਸ਼ ਦਿੱਤਾ ਸੰਤ ਜਰਨੈਲ ਸਿੰਘ ਜਦੋਂ ਉਹਨਾਂ ਨੂੰ ਸਮਝਾਓ ਹਿੰਦੂਆਂ ਨੂੰ ਉਹ ਬੜੇ ਸੋਹਣੇ ਫੇਰ ਕਹਿੰਦੇ ਇਹ ਤਾਂ ਬੰਦਾ ਹੀ ਬਹੁਤ ਵਧੀਆ ਤਾਂ ਇਸ ਕਰਕੇ ਇਹਨਾਂ ਤੋਂ ਸ਼ਰਾਰਤੀ ਆਂਸਰ ਸ਼ਰਾਰਤੀ ਮੀਡੀਆ ਜਿਹੜਾ ਇੰਡੀਆ ਦਾ ਉਹ ਤੋਂ ਬਚਣਾ ਚਾਹੀਦਾ ਚੌਥਾ ਥੰਮ ਆ ਤੇ ਇਹਨਾਂ ਨੂੰ ਸੱਚ ਬੋਲਣਾ ਚਾਹੀਦਾ ਹਿੰਦੀ ਮੀਡੀਆ ਅੱਜ ਕੱਲ੍ਹ ਸਟੇਸ਼ਨ ਆ ਇੱਕ ਇੰਡੀਆ ਆ ਇਹ ਮੋਦੀ ਦੇ ਸਟੇਸ਼ਨ ਇਹਨਾਂ ਤੋਂ ਬਚ ਕੇ ਚੱਲਣਾ ਚਾਹੀਦਾ ਮੇਰਾ ਤਾਂ ਹਿਸਾਬ ਹੀ ਸਤਿ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਅੱਜ ਦੇ ਦਿਨ ਜਿਹੜੀ ਮੈਂ ਗੱਲ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਕੁਛ ਕਰਨੀ ਚਾਹੁੰਦਾ ਇੱਕ ਗੱਲ ਬੜੀ ਜ਼ੋਰ ਹੈ ਕਿ ਕਿਸੇ ਵੀ ਇਨਸਾਨ 'ਚ ਸਿੱਖ 'ਚ ਉਹਦੀ ਪੰਥਕ ਰਹਿਣੀ ਬਹਿਣੀ ਅਤੇ ਉਹਦੀ ਸਖਸ਼ੀ ਰਹਿਣੀ ਬਹਿਣੀ ਉਹ ਚਾਹੇ ਦੋ ਅਲੱਗ ਨੇ ਪਰ ਦੋਨੇ ਸੰਪੂਰਨ ਚਾਹੀਦੀਆਂ ਸਿੱਖ ਰਾਜ ਤੋਂ ਬਾਅਦ ਜਿਸ ਦਾ ਬਾਰਡਰ ਟੱਪਣ ਮਿੰਨਤਾਂ ਕਰਦੇ ਸੀ ਰਾਹਦਾਰੀਆਂ ਮੰਗ ਕੇ ਕਿ ਸਾਨੂੰ ਅਫਗਾਨਿਸਤਾਨ ਤੱਕ ਜਾਣ ਨੂੰ ਰਾਹ ਦੇ ਦਿਓ ਅਤੇ ਸੰਧੀਆਂ ਕਰਦੇ ਸੀ ਸਿੱਖ ਰਾਜ ਖਤਮ ਕਰਨ ਤੋਂ ਬਾਅਦ ਫਰੰਗੀ ਨੇ ਜਿਹੜੇ ਇੱਕ ਦੋ ਸਾਡੀਆਂ ਕੁਰਸੀਆਂ 'ਤੇ ਸਮਾਨ ਰੱਖਣ ਕਰਕੇ ਬਹੁਤ ਅਸੀਂ ਉਹਨਾਂ ਨੂੰ ਮਾਣ ਦਿੰਦੇ ਹਾਂ ਉਹਨਾਂ ਨੇ ਨੇਸ ਤੋਂ ਨਬੂਦ ਕਿਵੇਂ ਟਰੰਪ ਵਰਗਿਆਂ ਨੇ ਕੀਤਾ ਹੈ ਉਹ ਸੁਣਿਓ ਸਾਡੀ ਇੱਕ ਪ੍ਰਚਲਿਤ 100 ਸਾਖੀ ਜਾਂ 500 ਸਾਖੀ ਬਹੁਤ ਇੱਕ ਇਤਿਹਾਸਕ ਦਸਤਾਵੇਜ਼ ਜਿਹੜਾ ਰਾਮ ਕੋਇਰ ਉਹਨਾਂ ਨੇ ਲਿਖਿਆ ਜਿਹੜਾ ਬਾਬਾ ਬੁੱਢਾ ਜੀ ਦੀ ਵੰਸ਼ ਦੇ ਵਿੱਚੋਂ 5ਵੀਂ ਜਗ੍ਹਾ ਸੀ ਅਤੇ ਸੰਤ ਜਦ 10ਵੇਂ ਪਾਤਸ਼ਾਹ ਦੀ ਗੁਰਤਾ ਗੱਦੀ ਹੋਈ ਤਾਂ ਰਾਮ ਕੋਇਰ ਉਸ ਸਮੇਂ ਸਨ ਜਿਨ੍ਹਾਂ ਨੇ ਅੰਮ੍ਰਿਤ ਛੱਕ ਕੇ ਜਿਨ੍ਹਾਂ ਦਾ ਨਾਂ ਗੁਰਬਖਸ਼ ਸਿੰਘ ਹੋਇਆ ਉਹ ਇੱਕ ਅਜਿਹੀ 100 ਸਾਖੀ ਜਿਹਦੇ ਵਿੱਚ ਕੌਮ ਦੀ
गल कौम दे इतिहास की गल बहुत वड्डी सी। उहदे विच रलगड जिहड़ा ट्रंप ने ते उहदे चेलियां बालकियां ने किया, जिहदे विच वड्डियां चीज़ां उन्होंने जिहड़ियां बदलियां वह ये बदलियां कि पंज चीज़ां तो सिखां नूं रोकता। पहली तो गल इस गल तो कि गुरु ग्रंथ साहब जी नूं गुरु ना मन्नण, दूसरा अमृत ना छकण, तीसरा गुरद्वारा साहब ना जाण, चौथा अमृत वेले ना उठन, पंजवां कड़ाह प्रसाद की देग का बदल कर दिता। गल की तोरी कि नदेड़ दे विच दसवें पातशाह ज्योति जोत नहीं समाए, वो उत्थों आ गए तो अजयपाल सिंह दे नौ दे नाल नाभे की बीड च रहन लगे। अजयपाल सिंह ने अगे गुरता गद्दी 11वीं बालक सिंह हजरों नूं दित्ती, 12वीं राम सिंह कूके नूं दित्ती। जद गुरु साहब नूं उन्होंने दस दिता कि वह इत्थे ही ने, तां गुरु ग्रंथ साहब जी की जगह खत्म हो गई। सब तो वड्डी गल दूसरी वो कहिंदे अमृत की छकना, अमृत तो तुहाडे विच ही है, अमृत छकण की लोड़ नहीं। देख लो इत्थे डेरे जड़े शुरू होए एक पूरी स्कीम के तहत ईस्ट इंडिया कंपनी तो ब्रिटिश फौज के विचों फौजी लिया के इस गल नूं प्रचलित किया। पंजाब दे विच जां डेरे शुरू होए 80% उच्च फौजी सी, देख लो कोई भी डेरेदार नूं लभ के फौज दे विचों आए हुए। वो कहिंदे अमृत की नहीं लोड़ है, अमृत तो थोड़े विच ही है, अमृत जे किसी ने भंग करता कहिंदे भंग नहीं हुंदा विच ही रहिंदा। तीसरी गल गुरद्वारा साहब, गुरद्वारा साहब दे विच गुरु ग्रंथ साहब जी का प्रकाश ते नाल निशान साहब हुंदा। गुरद्वारा साहब का बदल उन्हें डेरे ते ठाठां च देता कि निशान साहब नहीं तुसीं पर गुरु ग्रंथ साहब जी नूं उत्थे रखो। चौथा अमृत वेले की गल, वो कहिंदे अमृत वेला कोई नहीं, जद उठ खड़ो उही अमृत वेला, कोई सब सांभण की नहीं लोड़, कोई 3 बजे उठने की नहीं लोड़। हालांकि उहदी गल ये सी कि पहला घरे उठ के इशनान पानी करके पंजां बाणियां पढ़ के फिर गुरु के दरबार के विच आउणा, ते गुरु दा प्यार, गुरु दे राह, गुरु दी सेध लै के फिर कड़ाह प्रसाद दी देग जिहड़ी गुरु दी हजूरी दे विच कृपान भेट होके हुंदी आ, उह लै के अपने कम्मां ते जाणा। कड़ाह प्रसाद दा बदल उन्होंने मिश्री केले स्यो वह देता डेरियां च, वेख्यो आई कुछ हुंदा, 2 केले देते जी 2 जवाक होणगे। ये गल्लां चलियां, 5 चीज़ां वड्डे तरीके ते करतियां, ते गुरु नानक इन्हां नूं फॉलो करन वाले गल दे विच माला पा के ते गल च सिंह तवीत लमका के ते गुरु नानक साहब दी फोटो पा के, वह कहिंदे सी गुरु नानक दे सिख हां, क्योंकि गुरु गोबिंद सिंह साहिब वल नूं जांदिआं शमशीर दी गल, अमृत दी गल ओह हुंदी सी। हालांकि पहले पातशाह ने भी सिर दी गल कीती है भी इस मार्ग ते ज़्यादा आउणा है ते फेर पैर नहीं पिछे आउणा, सच दा मार्ग। इसे तरह दसवें पातशाह ने कीता, वह कहिंदे आ जाओ जिवें सिर तल धर तली गली मोरी आओ, यही गल दसवें पातशाह ने की है। पर देख लो इत्थे तुसीं हुण दे समें आले विशेषण आले जिहड़े ने वह कहिंदे असीं गुरु नानक दे सिख, पर एक कौम जिहड़ी है वह लीडर वल नूं झाकण लग गई। लीडरलैस कौम का यही हुंदा है, लीडर आवे, लीडर आउंदा नहीं, लीडर संगत पैदा करदी है। जद दवैश दे फर्क दे जोड़े ला के गुरु आसे च गुरु की बुक्कल च बहना ते गुरु की कृपा नूं सिर ते रख के बहना, तो लीडर उत्थों ही पैदा हुंदे आ, ते कौमां संघर्ष अपना लिख दिंदियां। तो जिहड़ा खालसा है वह अकाल पुरख की फौज है, वह प्रगटिया होया खालसा परमात्म की मौज है, सरबत दे भले दा उहने डंका बजाउणा है। पहले पातशाह नूं भी पंजाब छड्डण की लोड़ नहीं सी है, उन्होंने जिहड़ा सिक्का अपना मार के पहले 2 सिक्के जिहड़े चलदे सी धर्मां दे, एक अलग निर्मल पंथ चला के अपना सिक्का मार के जाके दुनिया नूं दस्सिया वे लोको आ गल है, बाबर नूं जावर कहण दी गल इस तरह है, ये जिहड़े राजे शीं मुकदम कुत्ते ने, ये थोड़ा खून थोड़ी चर्बी नौहां दे नाल खिच खिच के पी रहे ने रत थोड़ा। तो उस पातशाह दसवें पातशाह वाले पासे नाल जाके कहना गुरु नानक दे सिख हां, ये समझण दी लोड़ है कि की फरंगी ने कीता।
उस दा जिहड़ा कीता होया उसनू जिहड़ा प्रकाश पुरब अज दा जां 13 अप्रैल दा उहदे ते इही गल है कि दसां पातशाहां दी आत्म जोत है जागत जोत चवर तख्त दे मालक गुरु ग्रंथ साहिब जी ने दसे पातशाहां दी जोत है जिहड़ी उहने ट्रांसफर पहले पातशाह तो दसवें पातशाह तक संपूर्णता की। ये गल समझण दी लोड़ है सानू अज दे दिन ते। जे तुसी कलैक्टिवली जावर नू जावर नहीं कह सकते, दूर बैठे इस संघर्ष दे विच हिस्सा नहीं पा सकते, उत्थे बैठे पंजाब दी धरते हुंदे जुल्म दे खिलाफ़ नहीं बोल सकते, उहदा फायदा नहीं। फिर तुसी ना पहले ना दसवें किसे पातशाह दे वी तुसी सिख नहीं कहा सकते। नाल ही जालम दे नाल बहना, जालम दीयां गल्लां करनियां, जालम दीयां गल्लां लपेट के करनियां, ये भी बहुत वड्डी एक अज दे समें च उहनां नूं पछाणन दी लोड़ है। जिवें पहला मैं कह के हटिया सी कि जिवें बरखा उत्थे आ, इत्थे भी बरखे वथेरे ने। हुण तां नंगा ही होया होया सारा काम, हुण जांगी लाल पाउण दी लोड़ नहीं, हुण पता ही आ तुहानूं कित्थे खड़े। पर सिख संगत नूं गुरु नानक पातशाह दे इस फलसफे ते सरबत दे भले ते जां जिथे पहरा देना उत्थे जालम नूं जालम भी कहना। सब दा भला, सब दा भला तां होऊगा, पर जुल्म दे खिलाफ ना बोलना सब तो बड़ी ढीठता ही है। ए सी जी अज दा प्रोग्राम ते कल नूं 9 बजे फिर थोड़ी सेवा दे विच शामिल होना ते गल्लां बातां कल नूं फिर चलणगियां।